ਕੋਟ ਲਖ ਧਿਆਵੈ ਇਕ ਤਿਲ ਤਾਕੋ ਮਹਿਲ ਨਾ ਪਾਵੇ। ਸੁਹਾਵੀ ਕਮਨ ਸੁਵੇਲਾ ਜਿਤ ਪ੍ਰਭ ਮੇਲਾ ਰਹਾਉ। ਲਾਖ ਭਗਤ ਜਾ ਕੋ ਆਰਾਧੈ ਲਾਖ ਤਪੀਸਰ ਤਪ ਹੀ ਸਾਧੈ। ਲਾਖ ਜੋਗੀਸਰ ਕਰਤੇ ਜੋਗਾ ਲਾਖ ਭੋਗੀਸਰ ਭੋਗੈ ਭੋਗਾ। ਘਟ ਘਟ ਵਸੈ ਜਾਣੈ ਤੋਰਾ ਹੈ ਕੋਈ ਸਾਜਨ ਪਰਦਾ ਤੋਰਾ। ਕਰੋ ਜਤਨ ਜੇ ਹੋਏ ਮਿਹਰਬਾਨਾ ਤਾਕੋ ਜਿਉ ਦੇਈ ਕੁਰਬਾਨਾ। ਫਿਰਤ ਫਿਰਤ ਸੰਤਨ ਪਹਿ ਆਇਆ ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਪੂੰਝਾ ਕਹੋ ਨਾਨਕ ਪ੍ਰਭ ਮੇਰਾ ਉੱਚਾ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਪੂੰਝਾ ਕਹੋ ਨਾਨਕ ਪ੍ਰਭ ਮੇਰਾ ਉੱਚਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਖ ਟਲ ਗੁਰ ਸੇਵੀਐ ਨਿਸ ਦਰਸ਼ਨ ਪਰਸੈ ਗੁਰੂ ਕੇ। ਜਨਮ ਮਰਨ ਦੁਖ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ। ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ। ਜਿਸ ਪਾਸ ਬੈਠਿਆ ਸੋਹੀਐ ਸਭਨਾਂ ਦਾ ਵੇਸਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਤੀਜਾ। ਘਰ ਪਹਿਲਾ ਤੇ ਤੁਕੀ ਇਕ ਓੰਕਾਰ। ਸਤਿਗੁਰ ਪ੍ਰਸਾਦ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ। ਧੁਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਓ। ਹਰਨਾਕਸ਼ ਮਾਰ ਪਚਾਇਆ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ। ਧੁਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਓ। ਹਰਨਾਕਸ਼ ਮਾਰ ਪਚਾਇਆ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਓ। ਮਨ ਮੁਖ ਭਰਮ ਭੁਲਾਇਆ ਹਰ ਜੀ ਇਹ ਤੇਰੀ ਵਡਿਆਈ। ਭਗਤਾਂ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਣਾਈ ਰਹਾਉ। ਭਗਤਾਂ ਨੂੰ ਜਮ ਜੋ ਨ ਸਾਕੈ ਕਾਲ ਨ ਨੇੜੇ ਜਾਈ। ਕੇਵਲ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਣੀ ਲਾਗੀ ਗੁਰ ਕੈ ਸਹਿਜ ਸੁਭਾਈ। ਮਨ ਮੁਖਾਂ ਨੂੰ ਪ੍ਰਤੀਤ ਨ ਆਵੀ ਅੰਤਰ ਲੋਭ ਸੁਆਓ। ਗੁਰਮੁਖ ਹਿਰਦੈ ਸ਼ਬਦ ਨ ਭੇਦਿਓ ਹਰ ਨਾਮ ਨ ਲਾਗਾ ਭਾਉ। ਕੂੜ ਕਪਟ ਭਾਜ ਲੈ ਜਾਸੀ ਮਨ ਮੁਖ ਫੀਕਾ ਅਲਾਉ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ
ਤੂੰ ਏਕੋ ਪੁਰਖ ਵਿਧਾਤਾ। ਹਉ ਮੈਂ ਮਾਰ ਮਨਸਾ ਮਨੈ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰਿ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਉਹਨਾਂ ਕੀ ਰੀਸ ਕਰੇ ਸੋ ਵਿਗੁਚੈ, ਜਿਨ ਹਰਿ ਪ੍ਰਭ ਹੈ ਰਖਵਾਰਾ। ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ, ਮਨ ਮੁਖ ਭੌਂਕ ਮੁਏ ਬਿਲ ਲਾਈ। ਆਵੈ ਜਾਵੈ ਠੌਰ ਨ ਪਾਵੈ, ਦੁਖ ਮੈਂ ਦੁਖ ਸਮਾਈ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ, ਸਹਿਜੇ ਸਾਚ ਸਮਾਈ। ਬਿਨ ਸਤਿਗੁਰ ਸੇਵੇ ਜਨਮ ਨ ਛੋਡੈ, ਜੇ ਅਨੇਕ ਕਰਮ ਕਰੈ ਅਧਿਕਾਈ। ਵੇਦ ਪੜ੍ਹੈ ਤੈ ਵਾਦ ਵਖਾਣੈ, ਬਿਨ ਹਰਿ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੈ ਗੁਰ ਸ਼ਰਨਾਈ। ਜਿਨ ਹਰਿ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਈ ਨ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰਿ ਰਾਖਿਆ ਉਰ ਤਾਰਾ। ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਈ ਨ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰਿ ਰਾਖਿਆ ਉਰ ਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ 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 ਹੈਲੋ। ਵਾਹਿਗੁਰੂ ਵਾਹਿਗੁਰੂ। ਬੋਲੋ। हारमोनियम दोनों ओपन। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ हाँ बोलो बोलो। ਵਾਹਿਗੁਰੂ ठीक है करो। ਵਾਹਿਗੁਰੂ ਵਾਹਿਗੁਰੂ। थोड़ा रिवाव दे दो रिवाव। ਵਾਹਿਗੁਰੂ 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 ठीक है ਵਾਹਿਗੁਰੂ थोड़ा रिवाव और दे दो खोल। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਆਨੰਦ ਗੁਣ ਨਿਦਾਨ ਧਨ ਧਨ ਗੁਰੂ ਗੁਰੂ ਗਰੀਬਨ ਗੁਰੂ ਗਰੀਬਨ ਗੁਰੂ ਗਰੀਬਨ ਵਾਜ ਆਦ ਮੋਰਗਾ ਆਏ ਹੈ ਆਦ बानक बने बचित पावन पवित्र मित्र आज मोरे आए आज मोरे आज मोरे स्वप्न चरित्र चित्र बानक बने बचित्र स्वप्न चरित्र चित्र बालक बने बचित्र पावन पवित्र मित्र आज मोरे आए आज मोरे आए आज मोरे आए आज मोरे आज मोरे
ਆਜ ਮੋਰੇ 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 ਪਰਮ ਦਿਆਲ ਲਾਲ ਲੋਚਨ ਵਿਸਾਲ ਮੁਖ ਪਰਮ ਦਿਆਲ ਲਾਲ ਲੋਚਨ ਵਿਸਾਲ ਮੁਖ ਭਟ ਨਿਰਸਾਲ ਮਦ ਮਦ ਆਏ ਸੋਪਨ ਸੁਦਾਸਨ ਵਿਲਾਸਨ ਦੇ ਅੰਕ ਮਾਲ ਸੋਪਨ ਸੁਦਾਸਨ प्रेम रस विश्व में सहज समाए हैं आज भोरे आज भोरे आज भोरे मोरे आज मोरे आए सब नजर बने पितृ भावन पवित्र मित्र आज मोरे आए हैं भर मंदे आड़ लाले लोचन विकाल मुख भज कर काल मद मद सब न सुधा मिला दे कमल प्रेम रस बिसमय सहज समाय अन चवद जियो कर गई मई जल बिन कर फिर न दिखाए आज मोरे आज मोरे आज मोरे आज भोरे आज भोरे आज भोरे आज भोरे आज भोरे चार शब्द सुन अखियां कर गई चादर को शब्द सुन अखियां कर गई अखियां कर गई अखियां अखियां कर गई शब्द सुन अखियां कर भई दल मीन गत बिरगैन गाए हैं भई दल मीन गत बिरगैन गाए हैं आज भोरे आए हैं आज भोरे आए हैं आज भोरे आए आज भोरे आए आज भोरे आए हैं आज मोरे आए हैं मोरे आए हैं राजन के राजा महाराजन के महाराजा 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 ऐसो राज शो और दूजा गुण ध्याय ऐसो राज शो और दूजा गुण ध्याय राजन के राजा महाराजन के महाराजा राजन के राजा महाराजन के शत्रधारी शत्रुपद शैल रूप शीतनाथ शत्रधारी शत्रुपद शैल रूप शौरी कर छाया बार
ਕਰ ਵੇਦ ਨਾਥ ਵਾਲਾ ਕਰ ਵਿਸ਼ਵਨਾਥ ਵਿਸ਼ਵਕਰ ਵੇਦ ਨਾਥ ਵਾਲਾ ਕਰ ਬਾਰੀ ਕਰ ਬਾਣ ਤਾਰੀ ਬੰਧਨ ਬਤਾਈਏ निर्जन रूप हो के सुंदर स्वरूप हो के भूपन के भूप हो के दाता महादान प्राण के बचैया भूत भूत के दवैया रोग शोग के मडैया किंतु मानी महामान विद्या के विचार हो के दवैया अवतार हो के सिद्धता की सूरत हो के शुद्धता की शान जोबन के जाल हो के काल हो के काल हो के सत्रण के सूल हो के मित्रण के बाल हो बंग के बंगाली फिरंग के फिरंगा वाली दिल्ली के दिलवाली तेरी आज्ञा में तिलक रो के रोवेले माग देश के मंगेले वीर भंग सी गुंडेले पाप पूज को मलक गोखा गुण गावे चीन मचीन के शीस भावे तिब्बत ते आए धोख दे को जोत के जोतैया रंग भूम के पवैया पार भूम के मटैया नाथ तीनों लोक गाई बकरी गंधारी गोर ककरी गदेजा चारी पाउंड के आरी तेरो नाम ते आयत है राज के राजा राजन के राजा महाराजन के महाराजा ऐसो राज शो दूजा गुण प्यारिया ऐसो राज शो दूजा कौन त्याय राजन के राजा महाराजन के महाराजा राजन के राजा महाराजन के कर्म दूता तारी विद्या तारी ब्रह्मचारी योली कर्म दूता तारी विद्या तारी ब्रह्मचारी ध्यान को लगावे अस्कृपान खंडो खड़ग तुमवर अर्ती सैफ सरोई साथी याए हमारे तीर तीर तू ही साथी तू ही तोड़ तलवार नाम त्यारो जोड़ पै भवे सिंह पार काल तू ही काली तू ही देगा तीर तू निशानी जीत की आज तू जगबीर खंडा प्रथम ने साज के दिन सात संसार पाया ब्रह्मा विष्णु ने साज पुत्री का खेल रचाए बनाया सिंध पर्वत ने थम्मा गगन रहाया सिरजे दानो देवते तिन अंदर बांध रचाया तैं दुर्गा साज के दैतां दा नाश कराया तैथों ही बलराम लै नाल बाणा दै सरकाया तैथों ही बल कृष्ण लै कंस के सिमर बड़े बड़े मुन देवते कई जुग तिन्नी तनकाया किन्नी तेरा अंत न पाया किन्नी तेरा अंत न पाया तणर बाण तारे छक्के छैल तारे तणर बाण तारे छक्के छैल तारे लहे खग ऐसे महावीर जैसे जुरे जंग जोरंग करे युद्ध घोरंग कृपा नित दयालंग सदाए कृपालंग राकड़ी कृपालंग जटा जुड़ी जवानंग सबीर जागड़ धंग जगे लड़ाक लागड़ धंग पक्के पुरखी ढोल नगारे बाजे बांध बांध जो दारुण गाजे टाट डफ डमरू डुक डुकी खली नाय नो फिरी याद न कनी नमस्कार मोर तीरो तो फंगंग नमो खग अदंगं अभयं अपंगं गदायं गदिष्टयं नमो साथियं जिने तुले तुलियं बियो नाम बियो राजन के राजा महाराजन के महाराजा राजन के राजा महाराजन के महाराजा ऐसो राज शोभिया दूजा कौन ध्याए ऐसो राज शोभिया दूजा कौन ध्याए राजन के राजन के राजन के राजा राजन के राजा महाराजन के काहू के तनैया है न भैया जाके भैया काहू छौड़ी हो शैया छोड़ कांसो की तलाई साधना सदैया धूल काली के तजैया थोम तार के तरैया ध्यान ताको सब और के बडैया एक नाम के जपैया और काम के करैया ध्यान ताको सदा लाई है राजन के राजा
मरी जगत में तुमरी महाबली भीम कंप्यो थर हरे गदा त्याग चक्र भयो डंक्या बजे रणजीत पे जब ही नाना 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 कर शब्द प्रकट पे कंप्यो धरनी तार सारा रा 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 कर सर के जावत तीर छतियां चीर दुष्ट सबन के तड़प तड़प निकसे प्राण आगे रघुवीर महाधीर की गिरत पगरी खूब परी जगत में तुमरी नासरो मंसूर गुरु गोविंद सिंह तेज दी मंजूर गुरु गोविंद सिंह नासरो मंसूर गुरु गोविंद सिंह तेज दी मंजूर गुरु गोविंद सिंह हकरा गंजूर गुरु गोविंद सिंह हक हक अगहा गुरु गोविंद सिंह हक हक अंदेश गुरु गोविंद सिंह बादशाह दरवेश गुरु गोविंद सिंह शाह शहन शाह गुरु गोविंद सिंह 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 अखंड भिंड खलदल खंडन अदरन मंडन भरपंडन भुजदांड अखंडन तेज प्रचंडन दोट वर्णन दान सुख संता करणन धर्म दंडन कलियुग हरण आसन जय जय जगतारण सृष्टि बारण जय देव ममृत बारण जय देव राजन के राजा महाराजन के महाराजा राजन के राजा राजन के राजा महाराजन के महाराजा राजन के राजा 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 महाराजन के महाराजा राजन के राजा महाराजन के महाराजा महाराजन के महाराजा महाराजन के महाराजा ऐसो राज छोड़ दूजा कौन जाइए हर जुग जुग भगत पाया हर जुग जुग भगत पाया पैद रखता राम राजे प्रहलाद कराया हंकारी अनिंद का पिट दे रामदेव मुख लाया जन नानक ऐसा हार सेविया अंत ले दी सदाया जन नानक ऐसा हार सेविया ऐसा हार सेविया ऐसा हार सेविया पहला दुखदारू सुख रोग प्यार जहाँ सुख ना होई तू करता करना में ना ही जाऊं करी ना होई बलहारी कुद तपस्या तेरा अंत न गाई लखिया रगा जात में जोत में जाता अकल कला भरपूर तू सच्चा साहिब सिसवा लियो जिन कीती सो पार पया कहो नानक करते किया बातां जो किछ करना सो कर रहा सोदरा आसा महला पहला एक ओंकार सतगुर प्रसाद सोदर तेरा कहना सो कर केहा चित में सर्व संभाले वज तेरे नाद अनेक असंख्या कित तेरे वावण वार कित तेरे राग परी सो कहिए कित तेरे गावण वार गवन पवन पानी भय संकर गावे राजा धर्म गवार गावन चित्र गुपट लिख जानन लिख लिख धर्म विचार गावन ईश्वर ब्रह्मा देवी सोहन तेरे सदा सवार
ਇੰਦਰ ਵਿਨਾਸਨ ਬੈਠੇ ਦੇਵਤਿਆਂ ਦਰ ਨਾਲ ਗਾਵਤ ਨੂੰ ਸਿੱਧ ਸਮਾਧੀ ਅੰਦਰ ਗਾਵਤ ਨੂੰ ਸਾਧ ਵਿਚਾਰ ਗਾਵਤ ਨੂੰ ਜਤੀ ਸਤੀ ਸੰਤੋਖੀ ਗਾਵਤ ਨੂੰ ਵੀਰ ਕਰਾਰ ਗਾਵਤ ਨੂੰ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲ ਗਾਵਤ ਨੂੰ ਮੋਹਣਿਆ ਮਨ ਮੋਹਣ ਸੁਰਗ ਮੱਛ ਪਿਆਲ ਗਾਵਤ ਨੂੰ ਰਤਨ ਉਪਾਏ ਮੇਰੇ ਆਠ ਸੜ ਤੀਰਥ ਨਾਲ ਗਾਵਤ ਨੂੰ ਜੋਤ ਮਹਾਬਲ ਸੂਰਾ ਗਾਵਤ ਨੂੰ ਖਾਣੀ ਤਾਰ ਗਾਵਤ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਕਾਰ ਸੇ ਤੂੰ ਗਾਵਣ ਜੋਤ ਦਪਾਵਣ ਰੱਬੇ ਤੇਰੇ ਭਗਤ ਰਸਾਲ ਹੋਰ ਕਿਤੇ ਕਦੋਂ ਗਾਵਣ ਸਿਮਤ ਆਵਣ ਨਾਨਕ ਕਿਆ ਵਿਚਾਰ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਜਸੀ ਰਚਨਾ ਦਿਨ ਰਚਾਈ ਰੰਗੀ ਰੰਗੀ ਭਾਂਤੀ ਕਰ ਕਰ ਦਿਨ ਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਜੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਸ਼ਾਉ ਸ਼ਾਹ ਪਤ ਸਾਹਿਬ ਨਾਨਕ ਰਹਿਣ ਰਜਾਈ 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 ਵਾਹਿਗੁਰੂ ਜੀ ਕਾ ਖਾਲਸਾ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੈ ਸਭ ਕੋਇ ਕੀ ਵੱਡ ਵੱਡਾ ਡੀਠਾ ਹੋਇ ਕੀਮਤ ਪਾਏ ਨ ਕਹਿਆ ਜਾਏ ਕਹਿਣਾ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨ ਜਾਣੈ ਤੇਰਾ ਕੀਤਾ ਕੇਵੜ ਚੀਰਾ ਰਹਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿ ਨ ਜਾਈ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾ ਕੀਆਂ ਵਡਿਆਈਆਂ ਤੁਧ ਬਿਨ ਸਿੱਧੀ ਕਿਨੈ ਨ ਪਾਈਆ ਕਰਮ ਮਿਲੈ ਨਾਹੀ ਠਾਕਰ ਹਾਈਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੀ ਭੰਡਾਰ ਜਿਸ ਤੋਂ ਦੇਹ ਤਿਸੈ ਕਿਆ ਚਾਰਾ ਨਾਨਕ ਸਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੈ ਮਰ ਜਾਉ ਆਖਣ ਔਖਾ ਸਚਾ ਨਾਮ ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖੈ ਖਾਇ ਚੱਲੀਐ ਦੁਖ ਸੋ ਕਿਉ ਵਿਸਰੈ ਮੇਰੀ ਮਾਈ ਸਾਚਾ ਸਾਹਿਬ ਸਾਚਾ ਨਾਇ ਰਹਾਉ ਸਾਚੇ ਨਾਮ ਕੀ ਤਿਲ ਵਡਿਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨ ਹੋਵੈ ਘਾਟ ਨ ਜਾਏ ਨਾ ਉਹ ਮਰੈ ਨ ਹੋਵੈ ਸੋਗ ਦਿੰਦਾ ਰਹੈ ਨ ਚੁਕੈ ਭੋਗ ਗੁਣ ਇਹੋ ਹੁਰ ਨਾਹੀ ਕੋਇ ਨਾ ਕੋ ਹੋਆ ਨਾ ਕੋ ਹੋਇ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰ ਕੈ ਕੀਤੀ ਰਾਤ ਖਸਮ ਵਿਸਾਰੈ ਤੇ ਕਮ ਜਾਤ ਨਾਨਕ ਨਾਮੈ ਬਾਜ ਸੁਨਾਤ ਰਾਗ ਗੁਜਰੀ ਮਹੱਲਾ ਚੌਥਾ ਹਰਿ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ
ਮੋਕੂ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਹਰ ਕੀਰਤ ਹਮਰੀ ਰਹਿ ਰਾਸ ਰਹਾ। ਹਰ ਜਨ ਕੇ ਵਡ ਭਾਗ ਵਡੇਰੇ। ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਵਤਾਸੈ। ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ। ਤੇ ਭਾਗਹੀਨ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ। ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ। ਤਿਨ ਧੁਰ ਮਸਤਕ ਲਿਖਿਆ ਲੇਖਾਸ। ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ। ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਵਹਿ ਉਦਮ। ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ। ਤਾਕਾ ਰਿਜ ਕੇ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਸੁਕੇ ਕਾਸ਼ਟ ਹਰਿਆ ਰਹਾ। ਜਨਨ ਪਿਤਾ ਲੋਕ ਸੁਤ ਬਨਿਤਾ। ਕੋਈ ਨ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਵਾਹੇ ਠਾਕੁਰ। ਕਾਹੇ ਮਨ ਭਾਉ ਕਰਿਆ। ਊਡੇ ਉਡਿਆਵੈ ਸੈ ਕੁਸਾ। ਤਿਸ ਪਾਛੈ ਬਚਰੇ ਸ਼ਰਿਆ। ਤਿਨ ਕਵਣ ਖਿਲਾਵੈ ਕਵਣ ਚੁਗਾਵੈ। ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ। ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ। ਤੇਰਾ ਅੰਤ ਨ ਪਰਵਰਿਆ। ਰਾਗ ਆਸ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰਿ ਪੁਰਖ ਨਿਰੰਜਨ। ਹਰਿ ਅਗਮ ਅਗਮ ਅਪਾਰ। ਸਭ ਤੇ ਆਵੈ ਸਭ ਤੇ ਆਵੈ ਤੁਧ ਜੀ। ਹਰ ਸੱਚੇ ਸਿਰਜਨਹਾਰ। ਸਭ ਜੀ ਤੁਮਾਰੇ ਜੀ। ਤੂੰ ਜੀਆਂ ਕਾ ਦਾਤਾਰ। ਹਰ ਧਿਆਵੋ ਸੰਤੋ ਜੀ। ਸਭ ਦੁਖ ਵਿਸਾਰਨਹਾਰ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ। ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਹਰਿ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ। ਸਭ ਤੇਰੇ ਚੂਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ। ਹਉ ਤੁਧ ਬਿਨ ਅਵਰ ਨ ਜਾਣ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ। ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵੈ ਤੁਧ ਜੀ। ਜਨ ਨਾਨਕ ਤਿਨ ਕੁਰਬਾਨਾ। ਹਰ ਧਿਆਵੈ ਤੁਧ ਜੀ। ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਭਏ ਜਿਨ ਹਰਿ ਧਿਆਇਆ ਜੀ। ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰਿ ਨਿਰਭਉ ਧਿਆਇਆ ਜੀ। ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰਿ ਜੀ। ਤੇ ਹਰ ਹਰ ਰੂਪ ਸਮਾਸੀ। ਸੇ ਧਨ ਜਿਨ ਹਰਿ ਧਿਆਇਆ ਜੀ। ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ। ਭਰੇ ਬੇਅੰਤਾ। ਤੇਰੇ ਭਗਤ ਸਲਾਹਣ ਤੁਧ ਜੀ।
हर अनक अनेक अनंता। तेरी अनक करे हर पूजा जी। तप तप है जप है बेअंता। तेरे अनेक पढ़ै बहु सिमरत सासत जी। कर किरिया खट करम करंता। से भगत भले जन नानक जी। जो भावै मेरे हर भगवंता। तू आदि पुरख अपरंपर करता जी। तुद जे वडे अवर न कोई। तू जुग जुग एको सदा सदा तू एको जी। तू नहीं चल करता सोई। तुद आपे भावै सोई वरतै जी। तू आपे करै सो होई। तुद आपे सृष्ट सब उपाई जी। तुद आपे सिरज सब गोई। जन नानक गुण गावै करते के जी। जो सब सै का जानोई। आसा महला चौथा। तू करता सचियार मैंडा साईं। जो तू भावै सोई थीसी। जो तू देहे सोई हों पाई रहा। सब तेरी तू सबनी ते आया। जिसनों कृपा करे तिन नाम रतन पाया। गुरमुख लादा मनमुख गवाया। तुद आप विछोड़िया आप मिलाया। तू दरियाओ सब तुझ ही माहे। तुझ बिन दूजा कोई नाहे। जी जंत सब तेरा खेल। विजोग मिल विछड़िया संजोगी मेल। जिसनु तू जनाहे सोई जन जानै। हर गुण सद ही आख वखाण। जिन हर सेविया तिन सुख पाया। सहजे ही हर नाम समाया। तू आपे करता तेरा किया सब होए। तुद बिन दूजा अवर न कोय। तू कर कर विख है जान है सोए। जन नानक गुरमुख प्रगट होए। आसा महला पहला। तित सरवरड़ा भई ले निवासा। पानी पावक तिन्ह किया। पंकज मोह पग नहीं चाल। हम दिखात है डूबियले। मन एक न चेत समूढ़ मना। हर बिसरत तेरे गुण गलिया रहाऊ। ना हो जते सती नहीं पड़िया। मूरख मुगदा जन्म पया। प्रणवत नानक तिन की शरणा। जिन तू नाही विसरिया। आसा महला पंजवा। भई प्रापत मानुख दे हुरिया। गोबिंद मिलन की यह तेरी बरिया। अवर काज तेरा कितै न काम। मिल साध संगत भज केवल नाम। सरंजाम लाग भवजल तरन कै। जन्म वृथा जात रंग माया कह रहा। जप तप संजम धर्म ना कमाया। सेवा साध न जानिया हरि राया। कहो नानक हम नीच कर्मा। शरण परे की रखो शर्मा। इक ओंकार श्री वाहिगुरु जी की फतेह। पातशाही दसवीं कबियो बाच बेनती चौपाई। हमरी करो हाथ दै रक्षा। पूरन होए चित की इच्छा। तब चरणन मन रह हमारा।
अपना जान करो प्रतिपार। हमरे दुष्ट सबै तुम काबू, आप हाथ द मोहे बचाओ। सुखी बसै मोरो परवारा, सेवक सेख सबै करतारा। मोर अच्छा निज कर दै करिय, सब बैरन को आज संघरिय। पूरन होए हमारी आशा, तोर भजन की रह प्यासा। तुम है साध कोई अवर ना त्याऊं, जो बर चाहूं सो तुम ते पाऊं। सेवक सिख हमारे तारिय, चुन चुन सतर हमारी मारिय। आप हाथ द मुझे उबरिय, मरण काल का त्रास निवरिय। पूजो सदा हमारे पच्छा, सीरियस तुझ जू करियो रक्षा। राख ले हो मोए राखण हारे, साहिब संत सहाय पियारे। दीन बंद दुष्टन के हंता, तुम हो पुरी चतर दस कंता। काल पाए ब्रह्मा बप धरा, काल पाए शिव जू अवतरा। काल पाए कर विष्णु प्रकाशा, सकल काल का किया तमाशा। जवन काल जोगी शिव कियो, वेद राज ब्रह्मा जो थियो। जवन काल सब लोक सवारा, नमस्कार है ताहे हमारा। जवन काल सब जगत बनायो, देव दैत जक्षणी उपजायो। आदि अंत कै अवतारा, सोई गुरु समझियो हमारा। नमस्कार तिस ही को हमारी, सकल प्रजा जिन आप सवारी। शिव कन को शिव गुण सुख दियो, शत्रन को पल मोह बद कियो। घट घट के अंतर की जानत, भले बुरे की पीर पछानत। चीटी ते कुंचर अस्थूला, सब पर कृपा दृष्ट कर फूला। संतन दुख पाए ते दुखे, सुख पाए साधन के सुखी। एक एक की पीर पछान, घट घट के पट पट की जान। जब युद्ध करख करा करतारा, प्रजा धरत तब देह अपार। जब आ करख करत हो कब हो, तुम मैं मिलत देह धर सब हूँ। जेते बदन सृष्ट सब धारै, आप अपनी बूझी उचार। तुम सब ही ते रहत निरालम, जानत वेद भेद अर आलम। निरंकार निर्विकार निर्लंब, आदि अनील अनाद असंभ। ताका मूढ़ उचारित भेदा, जाको भेव न पावत वेदा। ताको कर पाहन अनुमानत, महामूढ़ कछ भेद न जानत। महादेव को कहत सदा शिव, निरंकार का चीनत न भेव। आप अपनी बुद्ध है जेती, बरनत भिन्न भिन्न तुहे तेती। तुमरा लखा न जाए पसारा, के विद सजा प्रथम संसारा। एक रूप अनूप स्वरूपा, रंक भयो राव कही भूपा। अंडज जैरज से तज कीनी, उत भुज खान बहुर रच दीनी। कहूँ फूल राजा होवै बैठा, कहूँ सिमट भयो शंकर एकैठा। सगरी सृष्ट दिखाए अचंभव, आदि जुगाद स्वरूप स्वयं भाव। अब रक्षा मेरी तुम करो, सिख उबारिया सिख संघरो। दुष्ट जिते उठवत उत्पाता, सकल मलेश करो रण घाता। जे अस तुझ तव सरनी परे, तिनके दुष्ट दुखत हवै मरे। पुरख जमन पग परे तिहारे,
तिनके तुम संकट सब टारे। जो कल को एक बार त्याए है, ताके काल निकट न है। रक्षा हुए ताई सब काला, दुष्ट अरिष्ट टरे तत्काला। कृपा दृष्ट तन जाय निहरहु, ताके ताप तन कमो हरहु। रिद्ध सिद्ध कर्म सब हुई, दुष्ट सास वस कै न कोई। एक बार जिन तुम्हें संभारा, काल फास्ते ताहि उबारा। जिन नर नाम तिहारो कहा, दारिद दुष्ट दुख ते रहा। खड़ग केत में शरण तिहारी, आप हाथ दले हो उबारी। सर्ब ठौर हो सहाई, दुष्ट दुख ते ले हो बचाई। सवैया पाए गहे जब ते तुमरे, तब ते को आँख तरी नी आन्यो। राम रहीम पुराण कुरान, अनेक कह मत एक न मान्यो। सिमरत शास्त्र वेद सबै, बहु भेद कह हम एक न जान्यो। सरियस पाण कृपा तुमरी कर, मैं न कहो सब तोहे बखान्यो। दोहरा सगल द्वार को छाड़ कर, गए हो तुहारो द्वार। बाहें गहे की लाज अस, गोविंद दास तुहार। सगल द्वार को छाड़ कर, गए हो तुहारो द्वार। बाहें गहे की लाज अस, गोविंद दास तुहार। राम कली महला तीजा आनंद। एक ओंकार सतगुर प्रसाद, आनंद पाया मेरी माए। सतगुरु मैं पाया, सतगुर तां पाया सहज सेती। मन वजियां वाधाइयां, राग रतन परवार परियां। शब्द गावने आईयां, शब्दों तां गावो हरि केरा। मन जिनी वसाय, कह नानक आनंद हुआ। सतगुरु मैं पाया, ए मन मेरिया तू सदा रो हर नाले। हर नाल रहो तू मन मेरे, दुख सब विसारना। अंगीकार ओह करे तेरा, कारज सब सवारना। सबना गलां समरत सुआमी, सो क्यों मनो विसारे। कह नानक मन मेरे, सदा रहो हर नाले। साचे साहिबा क्या नाही घर तेरा, घर तां तेरा सब किश है। जिस दे सो पावै, सदा सिफत सलाह तेरी। नाम मन वसावै, नाम जिनकै मन वसिया। वाजे शब्द कनेरे, कह नानक सच्चे साहिब क्या नाही घर तेरा। साचा नाम मेरा आधार, साच नाम आधार मेरा। जिन भुखा सब गवाइयां, कर शांत सुख मन आए वसिया। जिन इच्छा सब पुजाइयां, सदा कुर्बान किता गुरु विटो। जिस दियां वडियाइयां, कह नानक सुनो संत हो। शब्द तरो प्यारो, साचा नाम मेरा आधारू। वाजे पंच शब्द घर सुभागै, घर सुभागै शब्द वाजे। कला जित कर धारिया, पंच दूत तुद वस कीते। काल कंटक मारिया, तुर कर्म पाया तुद जिनको।
ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ। ਆਨੰਦ ਸਨਉ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਆਧਾਰ। ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰ। ਇਹ ਵਸਤ ਤਜੀ ਨ ਜਾਈ ਨਿਤ ਨਿਤ ਰਾਖੇ ਉਰ ਧਾਰ। ਤਮ ਸੰਸਾਰ ਚਰਨ ਲਗ ਤਰੀਆ ਸਭ ਨਾਨਕ ਬ੍ਰਹਮ ਪਸਾਰੂ। ਸ਼ਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੀਵੈ ਹਰਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ ਜਿਉ ਪਿੰਡ ਸਭ तेरी रास। तुम मात पिता हम बारक तेरे। तुमरी कृपा में सुख कनेरे। कोई न जाने तुमरा अंत। ऊंचे ते ऊंचा भगवंत। सगल समगरी तुमरै सूतर तारी। तुमरी गत मित तुम ही जानी। तुमरी गत मित तुम ही जानी। नानक दास सदा कुर्बानी। ਬੋਲੋ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਏ ਵਾਰ। ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ।
ਪ੍ਰਥਮ ਭਗਉਤੀ ਸਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸਹਾਏ। ਅਰਜਨ ਹਰ ਗੋਬਿੰਦ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਹਿਰ ਨਉ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਗਵਾਹੀ। ਵੇਖ ਕੇ ਅਣਡਿੱਠ ਕੀਤਾ ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ੀਸ਼ ਦਿੱਤੇ ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ। ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬ੍ਰਿਧ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੁੱਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋਹ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਕਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰੂ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨ੍ਹਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣੀਆਂ ਦੇ ਮਾਣ ਨਿਤਾਣੀਆਂ ਦੇ ਤਾਣ ਨਿਓਟੀਆਂ ਦੀ ਓਟ। ਦਸ਼ਮੇਸ਼ ਪਿਤਾ ਸਤਿਗੁਰੂ ਖਾਲਸੇ ਦੇ ਸਿਰਜਣਹਾਰ ਸਤਿਗੁਰੂ ਆਪ ਜੀ ਦੀ ਮਹਾਨ ਕਿਰਪਾ ਸਦਕਾ ਜੋ ਸਿੰਘਾਂ ਨੇ ਆ ਕੇ ਦਿੱਲੀ ਨੂੰ ਫਤਿਹ ਕੀਤਾ। ਦਿੱਲੀ ਫਤਿਹ ਦਿਵਸ ਧੰਨ ਧੰਨ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀਓ। ਆਪ ਜੀ ਦੀ ਅਗਵਾਈ ਵਿੱਚ ਆਪ ਜੀ ਦੀ ਹਜ਼ੂਰੀ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਬਤ ਸਾਧ ਸੰਗਤ ਵੱਲੋਂ ਫਤਿਹ ਦਿਵਸ ਮਨਾਉਂਦਿਆਂ ਹੋਇਆਂ ਦੀਵਾਨ ਸਜਾਏ ਗਏ। ਸਜੇ ਦੀਵਾਨ ਦੇ ਵਿੱਚ ਸੋਦਰ ਸਾਹਿਬ ਜੀ ਦੇ ਪਾਠ ਹੋਏ ਹਨ। ਹੋਈਆਂ ਭੁੱਲਾਂ ਬਖਸ਼ ਲੈਣਾ ਦਾਤਾ ਜੀਓ। ਆਪ ਰਹਿਮਤਾਂ ਵਰਤਾਓ। ਸਰਬਤ ਸਾਧ ਸੰਗਤ ਅਤੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਬਖਸ਼ਦਿਆਂ ਹੋਇਆਂ ਖਾਲਸਾ ਪੰਥ ਦੀ ਹਮੇਸ਼ਾ ਹੀ ਫਤਿਹ ਰਵੇ। ਖਾਲਸਾ ਪੰਥ ਦੇ ਵਿੱਚ ਆਪਸ ਵਿੱਚ ਪਿਆਰ ਇਤਫਾਕ ਸਾਂਝੀਵਾਲਤਾ ਹਮੇਸ਼ਾ ਬਣੀ ਰਵੇ। ਖਾਲਸਾ ਪੰਥ ਦੀ ਸਦਾ ਹੀ ਚੜ੍ਹਦੀ ਕਲਾ ਰਵੇ।
ਆਪ ਰਹਿਮਤਾਂ ਵਰਤਾਓ ਦਾਤਾ ਜੀਓ। ਕਰੋ ਕਿਰਪਾ ਪਾਵਨ ਹੁਕਮਨਾਮੇ ਦੀ ਬਖਸ਼ਿਸ਼ ਕਰੋ। ਹੁਕਮ ਤੇ ਚੱਲਣ ਦੀ ਬਲ ਬੁੱਧੀ ਸਮਰਥਾ ਬਖਸ਼ਿਸ਼ ਕਰਨਾ। ਜਹ ਜਾਈਐ ਤਾਹਾਂ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ। ਸੇਈ ਗੁਰਮੁਖ ਪਿਆਰੇ ਮਿਲੋ ਜਨਹ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਬੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਇ। ख्वार हुए सब मिलेंगे बचे शरण जो होय। ठीकर फोर दिलीस सिर प्रपुर किया पहचान। तेग बहादुर सी क्रिया करी न किन्हू आन। तेग बहादुर के चलत भयो जगत को शोक। है सब जग भयो जय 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 सुरलोक। है सब जग भयो जय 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 सुरलोक। बोले सो निहाल। वाहिगुरु जी का खालसा वाहिगुरु जी की फतेह। एक ओंकार सतनाम। अकाल मूरत अजूनी सैपं। वाहे गुरु वाहे गुरु वाहे गुरु वाहे वाहे गुरु। वाहिगुरु जी का खालसा वाहिगुरु जी की फतेह। सतनाम वाहिगुरु जी जो तो प्रेम खिलन का चाव। सिर धर तली गली मेरी आव। इत मारग पैर धरी जय। सिर दी जय तान न की जय। गगन दमामा बाजियो परियो निशाने कहावो। खेत जो मांडियो सूरमा अब जूझन को दावो। खेत जो मांडियो सूरमा अब जूझन को दावो।
ਸਤਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਤੀਜਾ। ਘਰ ਪਹਿਲਾ ਤੇਤੋ ਕੀ ਇਕ ਓੰਕਾਰ। ਸਤਿਗੁਰ ਪ੍ਰਸਾਦ ਭਗਤਾਂ ਦੀ ਸਦਾ ਤੂੰ ਰੱਖਦਾ। ਹਰ ਜੀਉ ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ। ਹਰ ਜੀਉ ਹਰਨਾਕਸ਼ ਮਾਰ ਪਚਾਇਆ। ਭਗਤਾਂ ਦੀ ਸਦਾ ਤੂੰ ਰੱਖਦਾ। ਹਰ ਜੀਉ ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ। ਹਰ ਜੀਉ ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ ਮਨ ਮੁਖ ਭਰਮ ਭੁਲਾਇਆ। ਹਰ ਜੀ ਇਹ ਤੇਰੀ ਵਡਿਆਈ। ਭਗਤਾਂ ਕੀ ਪੈਜ ਰੱਖਦਾ ਰੱਖ ਤੂੰ ਸੁਆਮੀ। ਭਗਤ ਤੇਰੀ ਸ਼ਰਨਾਈ। ਰਹਾਉ ਭਗਤਾਂ ਨੂੰ ਜਮ ਜੋਹ ਨਾ ਸਾਕੈ। ਕਾਲ ਨਾ ਨੇੜੇ ਜਾਈ। ਕੇਵਲ ਰਾਮ ਨਾਮ ਮਨ ਵਸਿਆ। ਨਾਮੇ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਣੀ ਲਾਗੀ। ਗੁਰ ਕੈ ਸਹਿਜ ਸੁਭਾਈ। ਮਨ ਮੁਖਾਂ ਨੂੰ ਪ੍ਰਤੀਤ ਨਾ ਆਵੀ। ਅੰਤਰ ਲੋਭ ਸੁਆਵ। ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ। ਹਰ ਨਾਮ ਨਾ ਲਾਗਾ ਭਾਵ। ਕੂੜ ਕਪਟ ਪਾਜ ਲਹਿ ਜਾਸੀ। ਮਨ ਮੁਖ ਫੀਕਾ ਅਲਾਵ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ। ਭਗਤੀ ਹੂੰ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ। ਤੂੰ ਏਕੋ ਪੁਰਖ ਵਿਧਾਤਾ। ਹਉਮੈ ਮਾਰ ਮਨਸਾ ਮਨ ਹੈ ਸਮਾਣੀ। ਗੁਰ ਕੈ ਸ਼ਬਦ ਪਛਾਤਾ। ਅਚੰਤ ਕੰਮ ਕਰਹਿ ਪ੍ਰਭ ਤਿਨ ਕੇ। ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ। ਸਭ ਕਾਜ ਸਵਾਰਨ ਹਾਰਾ। ਉਨਾ ਕੀ ਰੀਸ ਕਰੇ ਸੋ ਵਿਗਚੈ। ਜਿਨ ਹਰ ਪ੍ਰਭ ਹੈ ਰਖਵਾਰਾ। ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ। ਮਨ ਮੁਖ ਭੌਂਕ ਮੋਏ ਬਿਲ ਲਾਈ। ਆਵਹਿ ਜਾਵਹਿ ਠੌਰ ਨ ਪਾਵਹਿ। ਦੁਖ ਮਹਿ ਦੁਖ ਸਮਾਈ। ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ। ਸਹਿਜੇ ਸਾਚ ਸਮਾਈ। ਬਿਨ ਸਤਿਗੁਰ ਸੇਵੇ ਜਨਮ ਨ ਛੋੜੈ। ਜੇ ਅਨੇਕ ਕਰਮ ਕਰੈ ਅਧਿਕਾਈ। ਵੇਦ ਪੜ੍ਹੈ ਤੈ ਬਾਦ ਵਖਾਣੈ। ਬਿਨ ਹਰ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ। ਭਜ ਛੂਟੈ ਗੁਰ ਸ਼ਰਨਾਈ। ਜਿਨ ਹਰ ਮਨ ਵਸਿਆ ਸੇ ਦਰ ਸਾਚੇ। ਦਰ ਸਾਚੈ ਸਚਿਆਰਾ। ਉਨਾਂ ਦੀ ਸ਼ੋਭਾ ਜੁਗ ਜੁਗ ਹੋਈ। ਕੋਏ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ। ਜਿਨ ਹਰ ਰਾਖਿਆ ਉਰ ਤਾਰਾ। ਉਨਾਂ ਦੀ ਸ਼ੋਭਾ
जुग जुग होई कोई ना मेटन हारा। नानक तिन कै सद बलिहारै जिन हर राख्या उर तारा। वाहिगुरु जी का खालसा वाहिगुरु जी की फतेह। सन्मानयोग साध संगत जीओ, भगतां दी सदा तू रखदा हर जीओ धुर तू रखदा आया। जिन्हां जरनैलां ने दिल्ली फतेह कीती ਉਹ ਵਾਕਈ 'ਚ ਭਗਤ ਸਨ। ਉਹ ਨਾਲ ਹਰ ਵੇਲੇ ਖੰਡਾ ਤੇ ਬਾਟਾ ਘੋੜੇ ਦੇ ਨਾਲ ਰੱਖਦੇ ਹੁੰਦੇ ਸਨ। ਜਿੱਥੇ ਵੀ ਮਿਲਿਆ ਅੰਮ੍ਰਿਤ ਸੰਚਾਰ ਕਰਾ ਦਿੱਤਾ ਤੇ ਹਰ ਵੇਲੇ ਬਾਣੀ ਪੜ੍ਹਨੀ ਤੇ ਉਹਨਾਂ ਦੀ ਫਤਿਹ ਹੋਈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਬਹੁਤ ਵੱਡਾ ਮਹਾਨ ਉਪਰਾਲਾ ਦਿੱਲੀ ਫਤਿਹ ਦਿਵਸ ਮਨਾਉਣ ਦਾ ਜੋ ਕੀਤਾ ਗਿਆ ਹੈ। ਸੰਗਤਾਂ ਦਾ ਹੜ ਆ ਰਿਹਾ ਹੈ। ਫਿਰ ਵੀ ਬੇਨਤੀ ਕਰਦੇ ਹਾਂ, ਜਿੱਥੇ ਜਿੱਥੇ ਵੀ ਲਾਈਵ ਸੁਣ ਰਹੇ ਹੋ, ਕੱਲ ਛੁੱਟੀ ਦਾ ਦਿਹਾੜਾ, ਛੁੱਟੀ ਦਾ ਦਿਨ ਹੈ। ਬੱਚਿਆਂ ਪਰਿਵਾਰਾਂ ਨੂੰ ਲਓ ਘਰੋਂ। ਜਿਨ੍ਹਾਂ ਨੇ ਤਿਆਰੀ ਨਹੀਂ ਕੀਤੀ ਆ ਉਹ ਵੀ ਹੁਣੇ ਤਿਆਰੀਆਂ ਕਰੋ ਤੇ ਘਰੋਂ ਨਿਕਲੋ ਤੇ ਲਾਲ ਕਿਲ੍ਹਾ ਗਰਾਊਂਡ 'ਚ ਪਹੁੰਚੋ। ਇੱਥੇ ਦੀ ਸ਼ਾਨੋ ਸ਼ੌਕਤ ਵੇਖੋ, ਖਾਲਸੇ ਦਾ ਜਾਹੋ ਜਲਾਲ ਵੇਖੋ। ਬੱਚਿਆਂ ਨੂੰ ਪ੍ਰੇਰਣਾ ਮਿਲੇਗੀ। ਹੁਣ ਸਤਿਕਾਰਯੋਗ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ ਹਜੂਰੀ ਰਾਗੀ ਆਰਤੀ ਸ਼ਬਦ ਕੀਰਤਨ ਕਰਨਗੇ ਤੇ ਅਗਲਾ ਪ੍ਰੋਗਰਾਮ ਇਹਨਾਂ ਤੋਂ ਬਾਅਦ ਸਟੇਜ ਸਕੱਤਰ ਸਾਹਿਬ ਨੇ ਦੱਸਣਾ ਆਪ ਜੀ ਨੂੰ। ਸੋ ਵਹੀਰਾਂ ਘੱਤ ਕੇ ਘਰੋਂ ਤੁਰੋ ਤੇ ਇਸ ਮਹਾਨ ਸਮਾਗਮ ਵਿੱਚ ਹਾਜ਼ਰੀਆਂ ਭਰੋ। ਗੁਰੂ ਦੀ ਕਿਰਪਾ ਦੇ ਪਾਤਰ ਬਣੋ। ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ ਧਾਏ ਸਭ ਥਾਈ ਹੋਏ ਸਹਾਏ। ਜਿਸ ਤਰ੍ਹਾਂ ਕੱਲ ਪ੍ਰਕਾਸ਼ ਪੁਰਬ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ, ਉਸੇ ਤਰ੍ਹਾਂ ਇਸ ਲਾਲ ਕਿਲ੍ਹਾ ਗਰਾਊਂਡ ਦੇ ਵਿੱਚ ਵੀ ਉਹੀ ਕੁਝ ਨਜ਼ਰ ਆ ਰਿਹਾ ਹੈ ਤੇ ਆਉਣਾ ਚਾਹੀਦਾ ਹੈ। ਆਓ ਕੀਰਤਨ ਦਾ ਆਨੰਦ ਮਾਣੋ। ਫਤਿਹ ਦਿਵਸ ਦੀਆਂ ਸਰਬਤ ਸਾਧ ਸੰਗਤ ਨੂੰ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਅੰਤ ਬੇਅੰਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਨਾਸਰੀ ਮਹੱਲਾ ਪਹਿਲਾ। ਵਾਹਿਗੁਰੂ। ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਰਤਾ ਸ਼ਬਦ ਭਜਤ ਤੇਰੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਗਗਨ ਮੈਂ ਥਲ ਰਵ ਚੰਦ ਦੀ ਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮੜਿਆਣ ਲੋ ਪਵਨ ਜਬ ਰੋ ਸਗਲੇ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋ ਸਭ ਖੰਡਨਾ ਤੇਰੀ ਆਰਤੀ। ਕੈਸੀ ਆਰਤੀ ਹੋ ਸਭ ਖੰਡਨਾ ਤੇਰੀ ਆਰਤੀ। ਕੈਸੀ ਆਰਤੀ ਹੋਏ ਭਵ ਖੰਡਨਾ
तब नैन नन नैन है तोए को सहस मूरत नना एक तो ये सहत पद विमल नन एक पद गंध में सहत तब गंध एव चलत मोए सब में जोत जोत है सोए तिथे जानन सब में जानन होए गुरसा के जो प्रकट होए जो तेस पावे तो आरती होए हर चरण कमल मकरंद लोभित मनो अन देनो मोहे आई प्यासा कृपा जल दे नानक सारंग होए जाते तेरे नाम वासा होए जाते तेरे नाम वासा नाम तेरो आरती मजन मुरारे नाम तेरो आरती मजन मुरारे नाम बिन छूटे सगल पसारे नाम तेरो आसरो नाम तेरो सा नाम तेरो केसरो ले छिटकारे नाम तेरो अम्बला नाम तेरो चंदनो बस जपे नाम ले तुझे को चारे नाम तेरो दीवा नाम तेरो बाते नाम तेरो तेल ले माए पसारे नाम तेरे की जोत लगाई भयो जयार पवन सगलारे नाम तेरो ताका नाम मूल माला मारे 18 स्वामी सगल तुकारे तेरो किया तुझे क्या अर्पो नाम तेरा तो ही चवर डोलारे 10 68 चारे कहानी देवर तड़ है सगल संसारे कह रविदास नाम तेरो आरती सतनाम है भोग तोहारे सतनाम है भोग तोहारे तुप दे पगृत साजे आरती मारन जाऊं स्वामी कमलापति मंगला हर मंगला नित मंगल राजा राम लाए उत्तम दिया निर्मल भाति तोय निरंजन स्वामी कमलापति राम भगत रामानंद जाने पूरन परमानंद बखान मदन मूरत पैतारे गोविंद शरण पाणे भज परमानंद शरण पाणे भज परमानंद सुन संध्याज देव देवा कर पद पद आद समाई सिद्ध समाज अंत नहीं पाया लाग रहे शरणाए ले हो आरती हो पुरख निरंजन सतगुर पूजो भाए साडा ब्रह्मा निगम विचारे तिरुवलक नलक आ तत् तेल नाम की अबाती दीपक दे मुझे आरा जोत लाए जगदीश जगाया बुझे पूजन हारा पंचे शब्द अनाथ वाले कबीर दास तेरी आरती के लिए नाम कार निर्वाणी नाम
ਅਨਾਜ ਮੰਗੋ ਸਤਸੀ ਕਾ ਕੋ ਪੈਸ ਮੰਗੋ ਲਾਵੇਰੀ ਇਕ ਤਾਂ ਜਨ ਤੁਰੀ ਚੰਗੇ ਵਾਹਿਗੁਰੂ ਕਰ ਕੀ ਅਨ ਚੰਗੀ ਜਨ ਤੰਨਾ ਲੈਵੇ ਮੰਗੀ ਜਨ ਤੰਨਾ ਲੈਵੇ ਮੰਗੀ ਜਨ ਤੰਨਾ ਲੈਵੇ ਮੰਗੀ ਸੋਈਆ ਆਏ ਕਰੇ ਜਬ ਇਹ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨੇ ਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ ਸਿਮਰਤ ਸ਼ਾਸਤਰ ਵੇਦ ਸਭ ਹੈ ਉਹ ਵੇਦ ਕਹੈ ਹਮ ਏਕ ਨ ਜਾਣ ਸਿਰਿਆਤ ਭਾਣ ਕਿਰਪਾ ਤੁਮਰੀ ਕਰ ਮੈਂ ਨਾ ਕਯੋ ਸਭ ਤੋਏ ਬਖਾਨੇ ਹੋ ਮੈਂ ਨਾ ਕਯੋ ਸਭ ਤੋਏ ਬਖਾਨੇ ਹੋ ਤੋਰਾ ਸਗਲੋ ਵਾਰੇ ਕੋ ਛਾੜ ਕੇ ਸਗਲੋ ਵਾਰੇ ਕੋ ਛਾੜ ਕੇ ਗਇਓ ਤੁਹਾਰੋ द्वार पाए गए के लाल आस गोविंद दास तुम्हार ऐसे चंड पर थाप दे देवन बड्यो प्रताप इन लोक जय जय करे ररे नाम सत जाप ररे नाम सत जाप ररे नाम सत जाप चतर चक्रवर्ती चतर चक्र भुगते स्वयंवर स्वयंवर सर्वदास जुगते कालम बनासी कालम बनासी दयाल स्वरूपे सदा अंग संगे अपंग विभूते सदा अंग संगे अपंग विभूते फिर कर बैसो हर जन प्यारे सतगुर तुमरे लाग सवारे दुष्ट दूत परमेश्वर मारे जगी बैद रखी करतारे बादशाह शाह सब बस कर देने अमृत नाम महारस पीने निर्भोए भजो भगवान साध संगत मिल के नोदान शरण परे प्रभ अंतर जामे नानक ओट अपरी प्रभ स्वामी। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਤੋਸੋ ਨਾ ਨਾਥ ਅਨਾਥ ਨਾ ਮੋਸਰ, ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ, ਮੋਸੋ ਨਾ ਦੀਨ ਦਇਆਲ ਨਾ ਤੋਸਰ, ਮੋਸੋ ਅਗਿਆਨ ਨਾ ਤੋਸੋ ਵਿਚਾਰੀ, ਮੋਸੋ ਨਾ ਪਤਿਤ ਪਾਵਨ ਨਾ ਤੋਸਰ, ਮੋਸੋ ਬਿਕਾਰੀ ਨਾ ਤੋਸੋ ਉਪਕਾਰੀ। ਮੇਰੇ ਹੈ ਅਵਗੁਣ ਤੂੰ ਗੁਣ ਸਾਗਰ, ਜਾਤ ਰਸਾਤਲ ਓਟ ਤਿਹਾਰੀ। ਸੱਚੇ ਪਾਤਸ਼ਾਹ, ਸਾਡੇ ਵਰਗਾ ਕੋਈ ਦੀਨ ਨਹੀਂ, ਤੇਰੇ ਵਰਗਾ ਕੋਈ ਦਇਆਲ ਨਹੀਂ। ਵਾਜਾਂ ਵਾਲੇ ਦੀ ਸੱਚੀ ਸਰਕਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ, ਦੁਨੀਆ ਦਾ ਸਭ ਤੋਂ ਉੱਚਾ ਤਖਤ, ਜਿਸ ਤੇ ਵਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਉਹਨਾਂ ਦਾ ਸੋਹਣਾ ਸਜਿਆ ਦਰਬਾਰ। ਇਸ ਦਰਬਾਰ ਦੇ ਵਿੱਚ ਬੈਠੀ ਸਤਿਗੁਰਾਂ ਦੀ ਅਤ ਪਿਆਰੀ ਸਾਧ ਸੰਗਤ, ਆਓ ਸਤਿਗੁਰਾਂ ਨੂੰ ਸੀਸ ਝੁਕਾਈਏ ਤੇ ਗੱਜ ਵੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੀ ਕਹਾਵਤ ਹੈ ਕਿ ਗਿੱਦੜ ਕਦੇ ਸ਼ੇਰਾਂ ਦੀ ਗਾਥਾ ਨਹੀਂ ਗਾਉਂਦੇ ਤੇ ਸ਼ੇਰ ਕਦੇ ਗਿੱਦੜਾਂ ਦੀ ਗੱਲਾਂ ਨਹੀਂ ਕਰਦੇ। ਅੱਜ ਆਪਾਂ ਉਹਨਾਂ ਸੂਰਮਿਆਂ ਨੂੰ ਯਾਦ ਕਰਨ ਵਾਸਤੇ ਸਤਿਗੁਰਾਂ ਦੇ ਉੱਚੇ ਤੇ ਸੁੱਚੇ ਦਰਬਾਰ ਦੇ ਵਿੱਚ ਹਾਜ਼ਰ ਹੋਏ ਹਾਂ ਔਰ ਗੱਲਾਂ ਕਰਾਂਗੇ ਉਹਨਾਂ ਸੂਰਮਿਆਂ ਦੀਆਂ ਜਿਨ੍ਹਾਂ ਨੇ ਦਿੱਲੀ ਨੂੰ ਜਿੱਤਿਆ, ਕਈ ਵਾਰੀ ਜਿੱਤਿਆ ਤੇ ਫਿਰ ਵਾਪਸ ਦੇ ਗਏ। ਜੇ ਉਹਨਾਂ ਸੂਰਮਿਆਂ ਨੂੰ ਯਾਦ ਕਰਨਾ, ਉਹਨਾਂ ਸੂਰਮਿਆਂ ਨੂੰ ਯਾਦ ਕਰਦਿਆਂ ਜੇ ਤੁਹਾਡੀ ਰਗਾਂ ਦੇ ਵਿੱਚ ਬਲੱਡ ਪ੍ਰੈਸ਼ਰ ਤੇਜ਼ ਨਹੀਂ ਹੁੰਦਾ, ਖੂਨ ਦਾ ਦੌਰਾ ਨਹੀਂ ਵੱਧਦਾ, ਜੇ ਜੋਸ਼ ਨਹੀਂ ਆਉਂਦਾ, ਜੇ ਫਤਿਹ ਗਜਾਉਣ ਵਾਸਤੇ ਤੁਹਾਡੇ 'ਚ ਕੋਈ ਉਤਸ਼ਾਹ ਪੈਦਾ ਨਹੀਂ ਹੁੰਦਾ, ਤੇ ਫਿਰ ਆਪਾਂ ਸ਼ਾਇਦ ਉਸ ਸੂਰਮਿਆਂ ਦੀ ਕੌਮ ਦੇ ਵਾਰਸ ਨਹੀਂ। ਇੱਕੇ ਵਾਰੀ ਕਹਿਣ ਤੇ ਸਤਿਗੁਰਾਂ ਨੂੰ ਸੀਸ ਝੁਕਾ ਕੇ ਬੁਲੰਦ ਆਵਾਜ਼ ਵਿੱਚ ਫਤਿਹ ਗਜਾ ਦਿਓ ਤਾਂ ਕਿ ਲਾਲ ਕਿਲੇ ਦੀਆਂ ਕੰਧਾਂ ਵੀ ਕੰਬਣ ਲੱਗ ਜਾਣ ਕਿ ਅੱਜ ਫਿਰ 242 ਸਾਲ ਬਾਅਦ ਉਹੋ ਜਿਹਾ ਹੀ ਖਾਲਸਾ ਉਸੇ ਰੂਪ ਦੇ ਵਿੱਚ ਦਰਬਾਰ ਦੇ ਵਿੱਚ ਹਾਜ਼ਰ ਹੋਇਆ ਜਿੱਦਾਂ ਦੇ ਪਹਿਲਾਂ ਖਾਲਸੇ ਸੀ। ਆਓ ਫਿਰ ਸਤਿਗੁਰਾਂ ਨੂੰ ਇੱਕ ਵਾਰੀ ਫਿਰ ਸੀਸ ਝੁਕਾ ਕੇ ਬੁਲੰਦ ਆਵਾਜ਼ ਵਿੱਚ ਜਿੱਥੇ ਜਿੱਥੇ ਵੀ ਬੈਠੇ ਹੋ, ਜਿੰਨੀਆਂ ਵੀ ਸੰਗਤਾਂ ਇਸ ਪਾਵਨ ਪੰਡਾਲ ਦੇ ਵਿੱਚ, ਪੰਡਾਲ ਤੋਂ ਬਾਹਰ ਹਾਜ਼ਰ ਨੇ, ਸਤਿਗੁਰਾਂ ਨੂੰ ਸੀਸ ਝੁਕਾ ਕੇ ਉਸੇ ਬੁਲੰਦ ਆਵਾਜ਼ ਵਿੱਚ ਇੱਕ ਵਾਰੀ ਹਾਜ਼ਰੀ ਲਵਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜਿਉਂਦੇ ਹੋ ਤੇ ਜਿਉਂਦੇ ਜਾਗਣ ਦਾ ਸਬੂਤ ਵੀ ਦੇਣਾ ਬਣਦਾ। ਇਹ ਜੋ ਸਮਾਗਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਉਲੀਕਿਆ ਜਾਂਦਾ ਤੇ ਉਹਨਾਂ ਸੂਰਮਿਆਂ ਨੂੰ ਯਾਦ ਕੀਤਾ ਜਾਂਦਾ ਹੈ, ਇਹ ਸਮਾਗਮ ਕਰਾਉਣ ਵਾਸਤੇ ਲਗਭਗ 1 ਮਹੀਨਾ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਕੇਵਲ ਔਰ ਕੇਵਲ ਇਸੇ ਵਾਸਤੇ ਹੀ ਹੈ ਕਿ ਆਪਣੇ ਬੱਚਿਆਂ ਨੂੰ ਉਹਨਾਂ ਸੂਰਬੀਰਾਂ ਦਾ ਇਤਿਹਾਸ ਯਾਦ ਕਰਾਇਆ ਜਾ ਸਕੇ। ਇਹਨਾਂ ਦੀਵਾਨਾਂ ਨੂੰ ਸਜਾਉਣ ਵਾਸਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ 1 ਮਹੀਨਾ ਪਹਿਲਾਂ ਤੋਂ ਘਰ ਘਰ ਜਾ ਕੇ ਮਹਾਂਪੁਰਖਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਸੱਦਾ ਦਿੰਦੇ ਨੇ, ਇਸ ਪ੍ਰੋਗਰਾਮ ਦੀਆਂ ਤਿਆਰੀਆਂ ਕਰਦੇ ਨੇ। ਹਰੇਕ ਮੈਂਬਰ ਆਪਣੀ ਵੰਡ ਕੇ ਡਿਊਟੀ ਲਾਉਂਦਾ। ਮੈਂ ਇੱਕ ਵਾਰੀ ਸਤਿਗੁਰਾਂ ਦੀ ਇਸ ਹਜ਼ੂਰੀ ਦੇ ਵਿੱਚ ਉਹਨਾਂ ਮੈਂਬਰਾਂ ਦੀ ਵੀ ਹਾਜ਼ਰੀ ਲਵਾ ਦੇਵਾਂ। ਤੇ ਜੇ ਸਾਡੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 5 ਮੈਂਬਰੀ ਕਮੇਟੀ ਹੁੰਦੀ ਹੈ, ਉਹਦੇ ਮੁੱਖ ਸੇਵਾਦਾਰ ਸਰਦਾਰ ਹਰਮੀਤ ਸਿੰਘ ਜੀ ਕਾਲਕਾ, ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਹਰਵਿੰਦਰ ਸਿੰਘ ਜੀ ਕੇਪੀ ਸੀਨੀਅਰ ਮੀਤ ਪ੍ਰਧਾਨ, ਸਰਦਾਰ ਆਤਮਾ ਸਿੰਘ ਜੀ ਲੋਬਾਣਾ ਸੀਨੀਅਰ ਮੀਤ ਪ੍ਰਧਾਨ, ਜਸਮੇਨ ਸਿੰਘ ਜੀ ਨੋਨੀ, ਭੁਪਿੰਦਰ ਸਿੰਘ ਜੀ ਭੁੱਲਰ, ਸਰਦਾਰ ਸਰਬਜੀਤ ਸਿੰਘ ਜੀ ਵਿਰਕ, ਵਿਕਰਮ ਸਿੰਘ ਜੀ ਰੋਹਣੀ, ਸੁਖਬੀਰ ਸਿੰਘ ਜੀ ਕਾਲਰਾ, ਜਸਬੀਰ ਸਿੰਘ ਜੀ ਜੱਸੀ, ਮਹਿੰਦਰਪਾਲ ਸਿੰਘ ਜੀ ਚੱਡਾ, ਪ੍ਰਧਾਨ ਪ੍ਰਧਾਨ ਸ਼੍ਰੋਮਣੀ ਕਮੇਟੀ ਦਿੱਲੀ ਕਮੇਟੀ, ਸੁਰਜੀਤ ਸਿੰਘ ਜੀ ਜੀਤੀ, ਅਮਰਜੀਤ ਸਿੰਘ ਜੀ ਪਿੰਕੀ, ਗੁਰਦੇਵ ਸਿੰਘ ਜੀ, ਭੁਪਿੰਦਰ ਸਿੰਘ ਜੀ ਗਿੰਨੀ, ਸਤਿੰਦਰਪਾਲ ਸਿੰਘ ਜੀ ਨਾਗੀ, ਇੰਦਰਪ੍ਰੀਤ ਸਿੰਘ ਜੀ ਕੋਛੜ, ਅਮਰਜੀਤ ਸਿੰਘ ਜੀ ਫਤਿਹਨਗਰ, ਰਜਿੰਦਰ ਸਿੰਘ ਜੀ ਖਿਆਲਾ, ਹਰਜੀਤ ਸਿੰਘ ਪੱਪਾ ਜੀ, ਹਰਵਿੰਦਰ ਸਿੰਘ ਸੰਧੂ ਜੀ, ਗੁਰਮੀਤ ਸਿੰਘ ਜੀ ਭਾਟੀਆ ਜੀ, ਰਮਿੰਦਰ ਸਿੰਘ ਸਵੀਟਾ ਜੀ, ਰਮਨਜੋਤ ਸਿੰਘ ਮੀਤਾ ਜੀ, ਰਮਨਦੀਪ ਸਿੰਘ ਥਾਪਰ ਜੀ, ਗੁਰਪ੍ਰੀਤ ਸਿੰਘ ਜੱਸਾ ਜੀ, ਗੁਰਪ੍ਰੀਤ ਸਿੰਘ ਖੰਨਾ ਜੀ, ਤਰਵਿੰਦਰ ਸਿੰਘ ਮਾਰਵਾ ਜੀ, ਪ੍ਰਵਿੰਦਰ ਸਿੰਘ ਲੱਕੀ ਜੀ, ਬਲਵੀਰ ਸਿੰਘ ਜੀ ਵਿਵੇਕ ਵਿਹਾਰ, ਹੋਰ ਬਹੁਤ ਸਾਰੇ ਮੈਂਬਰ ਨੇ। ਮੈਂ ਹੌਲੀ ਹੌਲੀ ਸਾਰਿਆਂ ਦੀ ਹਾਜ਼ਰੀ ਲਵਾਉਂਗਾ। ਇਹਨਾਂ ਸਾਰਿਆਂ ਗੁਰਮੁਖਾਂ ਵੱਲੋਂ
ਇਹ ਸੁੰਦਰ ਦਰਬਾਰ ਸਜਾਏ ਜਾਂਦੇ ਨੇ ਸਤਿਗੁਰਾਂ ਦੀ ਓਟ ਆਸਰਾ ਲੈ ਕੇ। ਔਰ ਆਪ ਸਾਰੀਆਂ ਸੰਗਤਾਂ ਦਾ ਜਿੰਨੀਆਂ ਵੀ ਵਹੀਰਾਂ ਘੱਤ ਕੇ ਇਸ ਦਰਬਾਰ ਦੇ ਵਿੱਚ ਪਹੁੰਚੀਆਂ ਹੋ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਾਰਿਆਂ ਨੂੰ ਜੀਓ ਆਇਓ। ਜਿੰਨੇ ਵੀ ਮਹਾਂਪੁਰਖ ਨਿਹੰਗ ਸਿੰਘ ਜਥੇਬੰਦੀਆਂ ਇਸ ਦਰਬਾਰ ਦੇ ਵਿੱਚ ਹਾਜ਼ਰੀਆਂ ਲਵਾਉਣਗੀਆਂ, ਉਹਨਾਂ ਨੂੰ ਵੀ ਅਸੀਂ ਜੀਓ ਆਇਆ ਕਹਿੰਦੇ ਹਾਂ। ਉਚੇਚੇ ਤੌਰ ਤੇ ਚੱਲ ਕੇ ਆਏ ਬਾਬਾ ਸੱਜਣ ਸਿੰਘ ਜੀ USA ਤੋਂ ਆਏ ਨੇ, ਉਹਨਾਂ ਨੂੰ ਵੀ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਔਰ ਸਮੁੱਚੇ ਮੈਂਬਰ ਸਾਹਿਬਾਨਾਂ ਵੱਲੋਂ ਜੀ ਆਇਆਂ ਕਰਦਾ। ਜੋ USA ਤੋਂ ਉਚੇਚੇ ਤੌਰ ਤੇ ਇਸ ਸੂਰਮਿਆਂ ਦੀ ਗਾਥਾ ਵਾਲੇ ਦਰਬਾਰ ਵਿੱਚ ਹਾਜ਼ਰ ਹੋਏ ਨੇ ਔਰ ਸੰਗਤਾਂ ਨੂੰ ਦਰਸ਼ਨ ਦੇਣੇ ਕੀਤੇ ਆ, ਦਰਸ਼ਨ ਕਰਨੇ ਕੀਤੇ ਆ। ਬਾਬਾ ਮੋਹਨ ਸਿੰਘ ਜੀ ਬਾਰਨ ਵਾਲੇ ਉਹ ਵੀ ਉਚੇਚੇ ਤੌਰ ਤੇ ਪੰਜਾਬ ਤੋਂ ਚੱਲ ਕੇ ਆਏ ਨੇ, ਅਸੀਂ ਜੀਓ ਆਇਆ ਕਹਿੰਦੇ ਆ। ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਉਚੇਚੇ ਤੌਰ ਤੇ ਕਰਨਾਲ ਤੋਂ ਚੱਲ ਕੇ ਆਏ ਨੇ। ਬੜੀਆਂ ਸੇਵਾਵਾਂ, ਜਦੋਂ ਵੀ ਨਗਰ ਕੀਰਤਨ ਪੰਜਾਬ ਤੋਂ ਦਿੱਲੀ ਨੂੰ ਹੋਵੇ ਜਾਂ ਦਿੱਲੀ ਤੋਂ ਪੰਜਾਬ ਨੂੰ ਜਾਵੇ, ਰਾਹ ਦੇ ਵਿੱਚ ਸੰਗਤਾਂ ਨੂੰ ਜੀ ਆਇਆ ਕਹਿੰਦੇ ਨੇ, ਉਹਨਾਂ ਦੀ ਸੇਵਾਵਾਂ ਕਰਦੇ ਨੇ। ਸਾਰਿਆਂ ਗੁਰਮੁਖਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪ ਸਭ ਸੰਗਤਾਂ ਦੇ ਸਨਮੁਖ ਹਾਜ਼ਰ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਅਦਾਰੇ ਨੇ ਇਤਿਹਾਸਕ ਗੁਰਦੁਆਰੇ ਸਾਹਿਬਾਨ, ਉਹਨਾਂ ਦੇ ਵਿੱਚ ਜਿਹੜੇ ਇਸਤਰੀ ਸਤਸੰਗ ਜਥੇ ਰੋਜ਼ਾਨਾ ਕੀਰਤਨ ਕਰਦੇ ਨੇ, ਸਰਵਣ ਕਰਦੇ ਹੋ। ਇਸ ਵਾਰੀ ਉਹਨਾਂ ਬੀਬੀਆਂ, ਉਹਨਾਂ ਭੈਣਾਂ ਨੂੰ ਵੀ ਮੌਕਾ ਦਿੱਤਾ ਗਿਆ। ਤਿਆਰੀ ਹੈ ਜੀ। ਆਪਾਂ 8 ਵਜੇ ਤੱਕ ਇਹਨਾਂ ਇਸਤਰੀ ਸਤਸੰਗ ਸਭਾਵਾਂ ਦੇ ਜਿੰਨੇ ਵੀ ਜਥੇ ਨੇ ਇਕੱਤਰ ਹੋ ਕੇ ਸੰਗਤੀ ਰੂਪ ਦੇ ਵਿੱਚ ਇੱਕੋ ਜਥੇ ਦੇ ਵਿੱਚ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਆਓ ਆਪਾਂ ਇਹਨਾਂ ਸਾਰੀਆਂ ਸੰਗਤਾਂ ਤੋਂ ਕੀਰਤਨ ਸਰਵਣ ਕਰੀਏ। ਗੁਰੂ ਸਾਹਿਬ ਕਹਿੰਦੇ ਨੇ, ਆਓ ਭੈਣੇ ਗਲ ਮਿਲੈ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਆਓ ਵੱਡੇ ਦੀ ਵਡਿਆਈ ਕਰੀਏ ਇਕੱਠੇ ਹੋ ਕੇ। ਬੜਾ ਸੋਹਣਾ ਦਰਬਾਰ ਸਜਿਆ, ਇਕੱਠੇ ਹੋ ਕੇ ਆਪਾਂ ਸੰਗਤੀ ਰੂਪ ਦੇ ਵਿੱਚ ਸਤਿਗੁਰਾਂ ਦੀ ਵੱਡੇ ਦੀ ਵਡਿਆਈ ਕਰੀਏ। ਇਸਤਰੀ ਸਤਸੰਗ ਜਥੇ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
नहीं
ਬੋਲੇ ਸੋ ਨਿਹਾਲ। ਬਹੁਤ ਹੀ ਸੋਹਣਾ ਇਸਤਰੀ ਸਤਸੰਗ ਜਥੇ ਜੋ ਆਪ ਸਾਰੀਆਂ ਸੰਗਤਾਂ ਨੂੰ ਸਾਂਝੇ ਰੂਪ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉਚਾਰਨ ਕੀਤੇ 57 ਸ਼ਲੋਕ ਸਰਵਣ ਕਰਾ ਰਹੇ ਸੀ, ਕਿਉਂਕਿ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ, ਉਸ ਸਮੁੱਚੀ ਕਮੇਟੀ ਦੇ ਮੈਂਬਰਾਂ ਦਾ ਇਹ ਮਨੋਰਥ ਸੀ ਕਿ ਇਸ ਵਾਰ ਜੋ ਫਤਿਹ ਦਿਵਸ ਆਪਾਂ ਲਾਲ ਕਿਲੇ ਮੈਦਾਨ ਵਿੱਚ ਮਨਾਵਾਂਗੇ, ਇਹ ਨੌਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੋ ਉਹਨਾਂ ਦਾ ਸ਼ਹਾਦਤ ਦਾ ਦਿਹਾੜਾ 350 ਸਾਲਾ ਆ ਰਿਹਾ, ਉਹਨਾਂ ਨੂੰ ਸਮਰਪਿਤ ਕਰਾਂਗੇ। ਸੋ ਉਸ ਮਨੋਰਥ ਨੂੰ ਮੁੱਖ ਰੱਖਦਿਆਂ ਇਹਨਾਂ ਭੈਣਾਂ ਨੇ ਆਪ ਸਭ ਸੰਗਤਾਂ ਨੂੰ ਨੌਵੇਂ ਮਹੱਲੇ ਦੇ ਸਲੋਕਾਂ ਦੇ ਨਾਲ ਨਿਹਾਲ ਕੀਤਾ, ਜੋ ਕਿੰਨੇ ਦਿਨਾਂ ਤੋਂ ਸਾਰੇ ਹੀ ਇਸਤਰੀ ਸਤਸੰਗ ਜਥੇ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਮੋਤੀ ਬਾਗ ਸਾਹਿਬ, ਗੁਰਦੁਆਰਾ ਨਾਨਕ ਪਿਆਊ ਸਾਹਿਬ ਦੇ ਸਾਰੇ ਹੀ ਇਸਤਰੀ ਸਤਸੰਗ ਜਥੇ ਦੀਆਂ ਭੈਣਾਂ ਕਿੰਨੇ ਦਿਨਾਂ ਤੋਂ ਤਿਆਰੀ ਕਰ ਰਹੀਆਂ ਸੀ। ਇਹਨਾਂ ਨੂੰ ਸਾਰਿਆਂ ਨੂੰ ਤਿਆਰੀ ਕਰਾ ਰਹੇ ਸੀ ਸਾਡੇ ਸ਼੍ਰੋਮਣੀ ਰਾਗੀ, ਜੋ ਇਸ ਖਿਤਾਬ ਦੇ ਨਾਲ ਵੀ ਸਨਮਾਨਿਤ ਨੇ, ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ, ਜੋ ਕਿੰਨੇ ਦਿਨਾਂ ਤੋਂ ਇਹਨਾਂ ਭੈਣਾਂ ਨੂੰ ਕੀਰਤਨ ਦੀ ਤਿਆਰੀ ਕਰਾ ਰਹੇ ਸੀ, ਕਿਉਂਕਿ ਵੱਖਰਾ ਵੱਖਰਾ ਆਪਣਾ ਆਪਣਾ ਅਲੱਗ-ਅਲੱਗ ਕੀਰਤਨ ਤੇ ਸਾਰੇ ਕਰ ਲੈਂਦੇ ਨੇ, ਮਗਰ ਸਾਂਝੇ ਰੂਪ ਦੇ ਵਿੱਚ ਕਰਨਾ ਬੜਾ ਔਖਾ ਹੁੰਦਾ। ਸੋ ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀਆਂ ਦਾ ਵੀ ਬਹੁਤ-ਬਹੁਤ ਧੰਨਵਾਦ, ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ। ਇੱਕ ਸੋਹਣਾ ਜੱਥਾ ਨਿੱਤਰ ਕੇ ਆਇਆ। ਜਦੋਂ ਵੀ ਆਪਾਂ ਕਦੇ ਦਿੱਲੀ ਦੇ ਵਿੱਚ ਇੰਨੇ ਸਮਾਗਮ ਹੁੰਦੇ ਨੇ, ਰੋਜ਼ਾਨਾ ਲਗਭਗ 50 ਦੇ ਆਸ-ਪਾਸ ਕੀਰਤਨ ਦਰਬਾਰ ਤੇ ਇਲਾਕਿਆਂ ਦੇ ਵਿੱਚ ਹੁੰਦੇ ਨੇ, ਤੇ ਤੁਸੀਂ ਇਹਨਾਂ ਜਥਿਆਂ ਨੂੰ ਵੀ ਹਾਜ਼ਰੀ ਦਾ ਮੌਕਾ ਦੇ ਸਕਦੇ ਹੋ। ਸੋ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ। ਹੁਣ ਇਹਨਾਂ ਤੋਂ ਬਾਅਦ ਚੰਡੀਗੜ੍ਹ ਵਾਲੇ ਮੇਰੇ ਵੀਰ ਭਾਈ ਸਾਹਿਬ ਭਾਈ ਬਲਬੀਰ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸਭ ਸੰਗਤਾਂ ਨੂੰ 7:45 ਵਜੇ ਤੱਕ
ਕੇਵਲ 45 ਮਿੰਟ ਕੀਰਤਨ ਦੁਆਰਾ ਨਿਹਾਲ ਕਰਨਗੇ। ਸਾਰੀਆਂ ਸੰਗਤਾਂ ਇਸੇ ਤਰ੍ਹਾਂ ਸਜੋ। ਭੈਣਾਂ ਸ਼ਬਦ ਪੜ੍ਹ ਰਹੀਆਂ ਸੀ ਕਿਉਂਕਿ ਸਾਡੇ ਗੁਰੂ ਸ਼ਬਦ ਗੁਰੂ ਨੇ। ਸ਼ਬਦ ਗੁਰੂ ਪੌਣੇ 9 ਵਜੇ ਤੱਕ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰੇ ਸੀ, ਕਿਉਂਕਿ ਸਵੇਰ ਦੇ ਇੱਥੇ ਖੜੇ ਆ ਤੇ ਹੋ ਜਾਂਦਾ ਸਮਾਂ ਅੱਗੇ ਪਿੱਛੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮੰਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਸਾਹਿਬ ਕਹਿ ਰਹੇ ਨੇ ਜਿਹੜੀ ਗੁਰਬਾਣੀ ਹੈ, ਜੇ ਇਹਨੂੰ ਤੁਸੀਂ ਸੇਵਕ ਤੇ ਜਨ ਬਣ ਕੇ ਮੰਨੋਗੇ ਤੇ ਫਿਰ ਉਸ ਪ੍ਰਮਾਤਮਾ ਨਾਲ ਮਿਲਾਪ ਕੋਈ ਰੋਕ ਨਹੀਂ ਸਕਦਾ। ਗੁਰੂ ਸਾਹਿਬ ਦੱਸ ਰਹੇ ਨੇ ਸੇਵਕ ਤੇ ਜਨ ਦੇ ਵਿੱਚ ਫਰਕ ਹੁੰਦਾ। ਸੇਵਕ ਕੌਣ ਹੁੰਦਾ ਜੀ? ਸੇਵਕ ਹੁੰਦਾ ਜਿਹੜਾ ਸੇਵਕ ਕਰਦਿਆਂ ਥੋੜ੍ਹੀ ਇੱਛਾ ਰੱਖਦਾ ਵੀ ਮੈਂ ਸੇਵਾ ਕਰ ਰਿਹਾ ਤੇ ਮੈਨੂੰ ਇਹਦੇ ਬਦਲੇ ਵਿੱਚ ਆ ਮਿਲੇ। ਸੇਵਕ ਬਣਨਾ ਵੀ ਬਹੁਤ ਔਖਾ ਕੰਮ ਹੈ, ਸੇਵਕ ਬਣਨਾ ਸੌਖਾ ਕੰਮ ਨਹੀਂ। ਤੇ ਗੁਰੂ ਸਾਹਿਬ ਕਹਿ ਰਹੇ ਜਨ, ਸੇਵਕ ਜਨ ਮਨ ਹੈ। ਤੇ ਜਨ ਕੌਣ ਹੁੰਦਾ ਜੀ? ਜਿਹੜਾ ਸੇਵਾ ਕਰੀ ਜਾਂਦਾ ਉਹਨੂੰ ਚਾਹੀਦਾ ਕੁਝ ਵੀ ਨਹੀਂ, ਕੋਈ ਮੰਗ ਨਹੀਂ ਹੁੰਦੀ। ਗੁਰੂ ਸਾਹਿਬਾਂ ਤੋਂ ਕੁਝ ਵੀ ਨਹੀਂ ਚਾਹੀਦਾ। ਗੁਰਬਾਣੀ ਕਹੈ ਸੇਵਕ ਜਨ ਮੰਨੈ, ਪ੍ਰਤੱਖ ਗੁਰੂ ਨਿਸਤਾਰੇ। ਤੇ 9ਵੇਂ ਮਹੱਲੇ ਦੇ ਸ਼ਲੋਕਾਂ ਵਿੱਚ ਗੁਰੂ ਸਾਹਿਬ ਕੀ ਕਹਿ ਰਹੇ ਨੇ? ਜੋ ਪ੍ਰਾਣੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਨ। ਜਿਹੜਾ ਨਿਸ ਦਿਨ ਰਾਤ ਹਰੀ ਦਾ ਨਾਮ ਜਪਦਾ ਰਹਿੰਦਾ ਉਹ ਰੱਬ ਦਾ ਰੂਪ ਹੀ ਹੋ ਜਾਂਦਾ। ਉਦੋਂ ਗੁਰੂ ਸਾਹਿਬ ਕਹਿ ਰਹੇ ਨੇ ਹਰ ਜਨ ਹਰ ਅੰਤਰ ਨਹੀਂ। ਤੇ ਜਨ ਦੇ ਵਿੱਚ ਤੇ ਹਰੀ ਦੇ ਵਿੱਚ ਕੋਈ ਅੰਤਰ ਨਹੀਂ ਰਹਿ ਜਾਂਦਾ। ਸੇਵਕ ਤੇ ਜਨ ਦੇ ਵਿੱਚ ਇਹ ਫਰਕ ਦੱਸ ਰਹੇ ਨੇ ਗੁਰੂ ਸਾਹਿਬ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਗੁਰੂ ਸਾਹਿਬ ਕਹਿ ਰਹੇ ਇਹ ਗੱਲ ਸੱਚ ਮੰਨ ਲਓ, ਮੰਨਣ ਨੂੰ ਕਹਿ ਰਹੇ ਨੇ। ਸੋ ਉਹਨਾਂ ਸੂਰਬੀਰ ਯੋਧਿਆਂ ਨੂੰ ਯਾਦ ਕਰਨ ਵਾਸਤੇ ਹਰ ਸਾਲ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਇਹ ਫਤਿਹ ਦਿਵਸ ਦੇ ਦੀਵਾਨ ਸਜਾਏ ਜਾਂਦੇ ਨੇ। ਅੱਜ ਆਪਾਂ ਸਾਰੇ ਹੀ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਕੀਰਤਨ ਦੇ ਨਾਲ ਜੁੜਾਂਗੇ। ਕੱਲ ਸਟੇਜ ਦੇ ਪ੍ਰੋਗਰਾਮ ਹੋਣਗੇ, ਨਿਹੰਗ ਸਿੰਘ ਜਥੇਬੰਦੀਆਂ ਦੇ ਆਪਾਂ ਕਰਤੱਵ ਦੇਖਾਂਗੇ, ਜੌਹਰ ਵੇਖਾਂਗੇ, ਘੋੜਸਵਾਰੀ ਵੇਖਾਂਗੇ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਦੱਸ ਸਕੀਏ ਕਿ ਸਾਡਾ ਇਤਿਹਾਸ ਕੀ ਸੀ, ਸਾਡਾ ਵਿਰਸਾ ਕੀ ਸੀ, ਅਸੀਂ ਕਿਸ ਕੌਮ ਦੇ ਵਾਰਸ ਹਾਂ। ਅਸੀਂ ਸਰਦਾਰ ਕੌਮ ਦੇ ਵਾਰਸ ਹਾਂ, ਅਸੀਂ ਨਚਾਰ ਕੌਮ ਦੇ ਵਾਰਸ ਨਹੀਂ। ਨੱਚਣਾ ਸਾਨੂੰ ਨਹੀਂ ਬਣਦਾ ਢੋਲ ਦੇ ਅੱਗੇ। ਅਸੀਂ ਸੂਰਬੀਰਾਂ ਦੀ ਕੌਮ ਦੇ ਵਾਰਸ ਹਾਂ। ਜੇ ਅਸੀਂ ਆਪਣੇ ਬੱਚਿਆਂ ਨੂੰ ਇਹ ਗੱਲ ਅੱਜ ਸਿਖਾਉਣੋਂ ਭੁੱਲ ਗਏ, ਸਿਖਾਉਣ ਤੋਂ ਰਹਿ ਗਏ, ਤੇ ਸਾਧ ਸੰਗਤ ਜੀ ਵਿਦਵਾਨ ਕਹਿ ਰਹੇ ਨੇ ਇਹ ਨਾ ਸੋਚੋ ਮਿਟਣਾ ਨਹੀਂ। ਦੁਨੀਆ ਦੇ ਵਿੱਚ ਕਲਚਰ ਮਿਟ ਰਹੇ ਨੇ, ਧਰਮ ਮਿਟ ਰਹੇ ਨੇ, ਲੈਂਗੁਏਜ ਮਿਟ ਰਹੀਆਂ ਨੇ, ਸਿਵਲਾਈਜੇਸ਼ਨਸ ਮਿਟ ਰਹੀਆਂ ਨੇ। ਅਮਰੀਕਾ ਦੇ ਵਿੱਚ ਵੇਖ ਲਓ, ਅਮਰੀਕਾ ਦੇ ਜਿਹੜੇ ਬਸ਼ਿੰਦੇ ਸੀ ਉੱਥੇ ਦੇ ਜੰਮਪਲ ਸੀ, ਕੇਵਲ 20 ਲੱਖ ਰਹਿ ਗਏ ਅਮਰੀਕਾ ਦੇ ਵਿੱਚ। ਇਸੇ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਤੋਂ ਜਾਣੂ ਨਹੀਂ ਕਰਾ ਰਹੇ, ਆਪਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਨਹੀਂ ਸਿਖਾ ਰਹੇ ਤੇ ਆਪਣੀ ਗਿਣਤੀ ਘਟ ਰਹੀ ਹੈ। ਸੋ ਅੱਜ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ, ਦਰਸ਼ਨ ਦੇਣ ਵਾਸਤੇ ਉਚੇਚੇ ਤੌਰ ਤੇ ਸੰਤ ਮਹਾਂਪੁਰਖ ਨਿਹੰਗ ਸਿੰਘ ਜਥੇਬੰਦੀਆਂ ਸਟੇਜ ਤੇ ਸੁਸ਼ੋਭਿਤ ਨੇ। ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਆਪ ਸਭ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਬਾਬਾ ਅਵਤਾਰ ਸਿੰਘ ਜੀ ਦਲ ਬਾਬਾ ਬਿਧੀ ਚੰਦ ਸੁਰ ਸਿੰਘ ਵਾਲੇ, ਉਹਨਾਂ ਵੱਲੋਂ ਬਾਬਾ ਨਿਹਾਲ ਸਿੰਘ ਜੀ ਹਾਜ਼ਰੀ ਭਰ ਰਹੇ ਨੇ। ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਡੇਰਾ ਕਾਰਸੇਵਾ ਗੁਰਦੁਆਰਾ ਬੰਗਲਾ ਸਾਹਿਬ ਤੋਂ ਹਾਜ਼ਰੀ ਭਰ ਰਹੇ ਨੇ। ਉਹਨਾਂ ਨੂੰ ਵੀ ਮੈਂ ਜੀ ਆਇਆ ਕਹਿਣਾ। ਬਾਬਾ ਸਤਿਗੁਰੂ ਸਿੰਘ ਜੀ ਪਲਾਸੌਰ ਵਾਲੇ ਉਹ ਵੀ ਹਾਜ਼ਰੀਆਂ ਭਰ ਰਹੇ ਨੇ, ਉਹਨਾਂ ਨੂੰ ਵੀ ਅਸੀਂ ਜੀ ਆਇਆ ਕਹਿੰਦੇ ਆ। ਬਾਬਾ ਗੁਰਚਰਨ ਸਿੰਘ ਜੀ ਨਾਨਕਸਰ ਗੁਲਾਬੀ ਬਾਗ ਤੋਂ ਹਾਜ਼ਰੀ ਭਰ ਰਹੇ ਨੇ, ਅਸੀਂ ਜੀ ਆਇਆ ਕਹਿੰਦੇ ਆ। ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮੁਖੀ ਬੁੱਢਾ ਦਲ ਤੋਂ ਪਟਿਆਲੇ ਤੋਂ ਚੱਲ ਕੇ ਉਚੇਚੇ ਤੌਰ ਤੇ ਆਏ ਨੇ, ਆਪਣੇ ਦਲ ਬਲ ਦੇ ਨਾਲ, ਆਪਣੇ ਸਾਰੀ ਫੌਜ ਦੇ ਨਾਲ ਆਏ ਨੇ, ਜੋ ਹਰ ਸਾਲ ਇਸ ਜਰਨੈਲੀ ਮਾਰਚ ਦੀ ਸ਼ੋਭਾ ਵਧਾਉਂਦੇ ਨੇ, ਹਿੱਸਾ ਬਣਦੇ ਨੇ। ਉਹਨਾਂ ਨੂੰ ਵੀ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ
ਉਹਨਾਂ ਵੱਲੋਂ ਬਾਬਾ ਬਲਬੀਰ ਸਿੰਘ ਜੀ ਨੂੰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਜੀ ਆਇਆਂ ਕਹਿੰਦਾ। ਬਾਬਾ ਬਲਜੀਤ ਸਿੰਘ ਜੀ ਦਾਦੂਦਵਾਲ ਸਾਬਕਾ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ, ਅਸੀਂ ਜੀ ਆਇਆਂ ਕਹਿੰਦੇ ਆ। ਸੋ ਵਾਹਿਗੁਰੂ ਵਾਹਿਗੁਰੂ ਭਾਈ ਮਹਿੰਦਰ ਸਿੰਘ ਜੀ ਵਾਹਿਗੁਰੂ ਵਾਹਿਗੁਰੂ ਭਾਈ ਬਲਬੀਰ ਸਿੰਘ ਜੀ ਚੰਡੀਗੜ੍ਹ ਤੋਂ ਚੇਚੇ ਤੌਰ ਤੇ ਪਹੁੰਚੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ 9 ਵਜੇ ਤੱਕ ਕੀਰਤਨ ਕਰਨਗੇ। 9 ਵਜੇ ਤੱਕ 9 ਵਜੇ ਤੱਕ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਸੰਗਤਾਂ ਸਤਿਗੁਰਾਂ ਨੂੰ ਨਤਮਸਤਕ ਹੋ ਕੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਉੱਥੇ ਬੈਠਦੇ ਜਾਓ। ਆਪੋ ਆਪਣੀ ਜਗ੍ਹਾ ਲੈ ਕੇ ਆਪਾਂ ਸਮਾਧੀਆਂ ਲਾ ਕੇ ਬੈਠੋ ਤੇ 9 ਵਜੇ ਤੱਕ ਕੀਰਤਨ ਦਾ ਆਨੰਦ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਦੋ ਨੰਬਰ ਵਾਹਿਗੁਰੂ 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 6 ਨੰਬਰ बढ़ाओ। वाहिगुरु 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 इसका बढ़ाओ। वाहिगुरु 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 वाहेगुरु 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 इन्हीं की कृपा के सजे हम हैं। इन्हीं की कृपा से सजे हम हैं। इन्हीं की कृपा के सजे हम हैं। नहीं मोह से गरीब करोड़ परे, इन्हीं की कृपा के सजे हम हैं। इन्हीं की कृपा के सजे हम हैं। नहीं मोह से गरीब करोड़ परे, इन्हीं की कृपा के सजे हम हैं।
अछूत जिते इन्हीं के प्रसाद, इन्हीं के प्रसाद सुदान करे, सुदान करे। इन्हीं की कृपा सजे हम हैं, इन्हीं की कृपा सजे हम हैं, नैयों से गरीब करोड़ परे, इन्हीं की कृपा सजे हम हैं। अग औग टरे इन्हीं के प्रसाद, इन्हीं कृपा कुल काम परे। अग औग टरे इन्हीं के प्रसाद, इन्हीं कृपा कुल ताम परे, कुल ताम परे। इन्हीं की कृपा सजे हम हैं, सजे हम हैं, नैयों से गरीब करोड़ परे, इन्हीं की कृपा सजे हम हैं। इन्हीं के प्रसाद सो विद्यालय, इन्हीं की कृपा सब शत मरे। इन्हीं के प्रसाद सो विद्यालय, इन्हीं की कृपा सब शत मरे। इन्हीं की कृपा सब शत मरे, सब शत मरे। सजे हम हैं, इनकी कृपा सजे हम हैं, नैयों से गरीब करोड़ परे, इन्हीं की कृपा सजे हम हैं, सजे हम हैं, सजे हम हैं, सजे हम हैं,
सजे हम हैं कृपा की, सजे हम हैं इनकी कृपा की, सजे हम हैं इनकी कृपा की, सजे हम हैं, सजे हम हैं, सजे हम हैं। सजे हम हैं। तू ही निशानी जीत की, आज तू ही जगबीर, आज तू ही जगबीर, आज तू ही जगबीर, आज तू ही जगबीर। तू ही निशानी जीत की, आज तू ही जगबीर, आज तू ही जगबीर, आज तू ही जगबीर, आज तू ही जगबीर। तू ही निशानी जीत की। अस्किरपा खंडो खड़ग तुपक तबर अर तीर, सैफ सरोही सैथी यह है हमारे पीर। अस्किरपा खंडो खड़ग तुपक तबर अर तीर, सैफ सरोही सैथी यह है हमारे पीर, यह है हमारे पीर। तू ही निशानी जीत की, आज तू ही जगबीर, आज तू ही जगबीर, आज तू ही जगबीर, आज तू ही जगबीर। तू ही निशानी जीत की। तीर तू ही सैथी, तू ही तबर तलवार, नाम तिहारो जो जपे पए सिंध पाव पार। तीर तू ही सैथी, तू ही तबर तलवार, नाम तिहारो जो जपे पए सिंध पाव पार, पए सिंध पाव पार। तू ही निशानी जीत की, आज तू ही जगबीर, आज तू ही जगबीर, आज तू ही जगबीर, आज तू ही जगबीर। तू ही निशानी जीत की।
नेग अर तीर, तू ही निशानी जीत की, आज तू ही जगबीर, आज तू ही जगबीर, ही निशानी जीत की, आज तू ही जगबीर, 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 तू ही निशानी जीत की, तू ही निशानी जीत की, तू ही निशानी जीत की। जिन तो हित्यायो तिनै पूरन प्रताप पायो, सरब तन ताम फल फूल सो फलत है, जिन तो हित्यायो तिनै पूरन प्रताप पायो, सरब तन ताम फल फूल सो फलत है, जिन तो नित्यायो तिनै पूरन प्रताप पायो, सरब तन ताम फल फूल सो फलत है, जिन तो नित्यायो के बंगाली, फिरंग के फिरंगाली, दिल्ली के दिलवाली, तेरी आज्ञा में गलत है। बंग के बंगाली, फिरंग के फिरंगा, लिखे दिल तेरी में गलत है। बात देश के मंगले दी, पंगसी बुंदे ने तो तुझको मदद है।
कोमलता है जिन्हें लोग तो प्रताप पायो कब तक पर तो उन्हें तो मिटायो में आवे में आवे तो भी कोमलत है इसमें आवे में आवे तो भी कोमलत है पे आवे तो देखो गलत जिन्हें तो हिसायो प्रताप पायो करब टलता पल तो जिन्हें तो मिटायो प्रताप पायो पर तो प्रताप पायो सरब तन ताम फल फूल सो फलक है जिन्हें तो मिटायो बंग के बंगाली फिरंग के फिरंगा वाली दिल्ली के दिलवाली तेरी आज्ञा में चलत है बंग के बंगाली फिरंग के फिरंगा वाली दिल्ली के दिलवाली तेरी आज्ञा में चलत है जिन तो मिटायो तिन्हें तो हिटायो तिन्हें जिन्हें तो हिटायो गुरु साधो गोविंद के गुण गाओ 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 शरण ताहे तुम आओ गज
ਪਿਆਰੇ ਸਤਸੰਗੀ ਜਨੋ, ਅੰਤ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਰਚਨਾ ਦੇ ਸ਼ਿਵਾ ਬਰਮੋਏ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰਸ਼ੋਂ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਜਕਾਰਿਆਂ ਦੀ ਗੂੰਜ ਵਿੱਚ ਸਾਰਿਆਂ ਨੇ ਕਰਨੀ, ਸਾਰਿਆਂ ਨੇ ਰਸਨਾ ਰਾਈ ਹਾਜ਼ਰੀ ਲਵਾਉਣੀ, ਤਾਂ ਜੋ ਪਤਾ ਚੱਲ ਸਕੇ ਅੱਜ ਖਾਲਸਿਆਂ ਦੇ ਦੀਵਾਨ ਜੋ ਆਪਣੇ ਉਹਨਾਂ ਸੂਰਬੀਰਾਂ ਦੀ ਯਾਦ ਵਿੱਚ ਦਿੱਲੀ ਫਤਿਹ ਦਿਵਸ ਦੇ ਯਾਦ ਵਿੱਚ ਅਸੀਂ ਸਾਰੇ ਮਨਾ ਰਹੇ ਹਾਂ। ਕਰੋ ਕਿਰਪਾ ਸਾਰੇ ਰਲ ਕੇ ਜਕਾਰਿਆਂ ਦੀ ਗੂੰਜ ਵਿੱਚ ਹਾਜ਼ਰੀ ਲਵਾਉਣਾ ਜੀ। ਦੀ ਗੋਦੀ ਵਿੱਚ ਬੈਠਾ ਰਹਿੰਦਾ। ਪਿਆਰ ਤੇ ਸਾਰਿਆਂ ਨੂੰ ਕਰਦੀ ਹੁੰਦੀ ਉਹ, ਮਗਰ ਜਿਹੜਾ ਉਹਦੀ ਗੋਦੀ 'ਚ ਬੈਠਦਾ ਉਸ ਨੂੰ ਸਭ ਤੋਂ ਵੱਧ ਪਿਆਰ ਮਾਤਾ ਦਾ ਮਿਲਦਾ। ਇਸ ਕਰਕੇ ਭਾਈ ਗੁਰਦਾਸ ਜੀ ਕਹਿ ਰਹੇ ਨੇ, ਜੈਸੇ ਏਕ ਜਨਨੀ ਕੇ ਹੋਤ ਹੈ ਅਨੇਕ ਸੁਤ, ਸਭ ਹੀ ਮੈਂ ਅਧਿਕ ਪਿਆਰੋ ਸੁਤ ਗੋਦ ਕੋ। ਸਿੱਖ ਤੇ ਤੁਸੀਂ ਸਾਰੇ ਹੀ ਸਤਿਗੁਰਾਂ ਨੂੰ ਬੜੇ ਪਿਆਰੇ ਹੋ, ਮਗਰ ਜਿਹੜੇ ਇਸ ਗੋਦੀ ਵਿੱਚ ਬੈਠੇ ਨੇ ਨਾ, ਇਹਨਾਂ ਨੂੰ ਸਤਿਗੁਰਾਂ ਦੀ ਵੱਧ ਖੁਸ਼ੀ ਮਿਲਣੀ ਹੈ। ਜਿੰਨੀਆਂ ਸੰਗਤਾਂ ਬਾਹਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਇਹ ਦਿਹਾੜੇ, ਇਹ ਵੱਡੀ ਇਕੱਤਰਤਾ ਸਾਨੂੰ ਬੜੀ ਘੱਟ ਮਿਲਦੀ ਹੈ, ਬੜੀ ਔਖੀ ਮਿਲਦੀ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਬੰਧ ਕੀਤੇ ਨੇ, ਸੰਗਤਾਂ ਨੂੰ ਜੀ ਆਇਆਂ ਆਖਿਆ, ਮਹਾਂਪੁਰਖਾਂ ਨੂੰ ਜੀ ਆਇਆਂ ਆਖਿਆ, ਨਿਹੰਗ ਸਿੰਘ ਜਥੇਬੰਦੀਆਂ ਨੂੰ ਜੀ ਆਇਆਂ ਆਖਿਆ, ਤੇ ਆਪਾਂ ਸਾਰੇ ਹੀ ਇਸ ਪੰਡਾਲ ਦੇ ਵਿੱਚ ਆ ਕੇ ਬੈਠੀਏ। ਜਿੱਥੇ ਤੱਕ ਮੇਰੀ, ਕਿ ਜਿਸ ਤਰ੍ਹਾਂ ਆਪ ਅੱਜ ਇਸ ਸਟੇਜ ਤੇ ਸੁਸ਼ੋਭਿਤ ਹੋ, ਇਸ ਦਰਬਾਰ ਦੀ ਹੋਰ ਮਾਣ ਮਰਿਆਦਾ ਵਧਾ ਰਹੇ ਹੋ, ਉਸੇ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਕੱਲ ਵੀ ਆਪ ਸਾਰਿਆਂ ਨੇ ਜ਼ਰੂਰ ਹਾਜ਼ਰੀਆਂ ਭਰਨੀਆਂ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਆਪ ਦੇ ਚਰਨਾਂ 'ਚ ਬੇਨਤੀ ਕਰ ਰਹੇ ਨੇ ਕਿ ਆਪ ਸਾਰੇ ਹੀ ਜਿੱਦਾਂ ਅੱਜ ਸਜੇ ਹੋ ਸਟੇਜ ਤੇ, ਕੱਲ ਵੀ ਇਸੇ ਤਰ੍ਹਾਂ ਸਾਡੇ ਨਾਲ ਸਜੋਗੇ, ਤੇ ਕੱਲ ਦੇ ਆਪਾਂ ਜੋ ਦੀਵਾਨ ਸਜਣਗੇ ਉਹਨਾਂ ਨੂੰ ਵੀ ਹੋਰ ਚੰਨ ਲਾਵਾਂਗੇ। ਤੇ ਸਾਰਿਆਂ ਮਹਾਂਪੁਰਖਾਂ ਦਾ ਹਾਜ਼ਰੀ ਭਰ ਰਹੇ ਨੇ, ਜੀ ਆਇਆਂ ਕਹਿੰਦੇ ਆ। ਬਾਬਾ ਮੇਜਰ ਸਿੰਘ ਜੀ ਤਰਨਾ ਦਲ ਅੰਮ੍ਰਿਤਸਰ ਤੋਂ ਚੇਚੇ ਤੌਰ ਤੇ ਆਪਣੇ ਦਲ ਬਲ ਦੇ ਨਾਲ ਪਹੁੰਚੇ ਨੇ, ਘੋੜਿਆਂ ਦੇ ਨਾਲ, ਉਹਨਾਂ ਨੂੰ ਵੀ ਜੀ ਆਇਆਂ ਕਰਦੇ ਆ। ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਉਹ ਵੀ ਪਹੁੰਚੇ ਨੇ, ਜੀ ਆਇਆਂ ਕਰਦੇ ਆ। ਬਾਬਾ ਹਰੀ ਸਿੰਘ ਜੀ ਮੁਕਤਸਰ ਵਾਲੇ, ਮੁਕਤਸਰ ਸਾਹਿਬ ਤੋਂ ਪਹੁੰਚੇ ਨੇ। ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ ਵਾਲੇ ਪਹੁੰਚੇ ਨੇ, ਜੀ ਆਇਆਂ ਕਰਦੇ ਆ। ਬਾਬਾ ਸੁਖਦੇਵ ਸਿੰਘ ਜੀ ਜਗੜਾਉਂ ਵਾਲੇ ਮਿਸਲ, ਬਾਬਾ ਆਲਮ ਸਿੰਘ ਨੱਚਣਾ ਉੱਥੋਂ ਪਹੁੰਚੇ ਨੇ, ਮੈਂ ਜੀ ਆਇਆਂ ਕਰਦਾ। ਬਾਬਾ ਦਲੀਪ ਸਿੰਘ ਜੀ ਵੱਲੋਂ ਬਾਬਾ ਜਗਦੀਪ ਸਿੰਘ ਜੀ ਅਤੇ ਬਾਬਾ ਚੰਨਣ ਸਿੰਘ ਜੀ ਆਪਣੀ ਸਾਰੇ ਹੀ ਜਥੇ ਨਾਲ ਪਹੁੰਚੇ ਨੇ, ਜੀ ਆਇਆਂ ਕਰਦੇ ਆ। ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ, ਮੰਤਰੀ ਦਿੱਲੀ ਸਰਕਾਰ ਤੋਂ, ਕੈਬਨਿਟ ਮਿਨਿਸਟਰ, ਔਰ ਸਾਡੇ ਸਾਬਕਾ ਪ੍ਰਧਾਨ, ਔਰ ਸਾਡੇ ਵੱਡੇ ਵੀਰ, ਉਸ ਤੋਂ ਵੱਡਾ ਅਹੁਦਾ ਉਹਨਾਂ ਦਾ ਇਹ, ਉਹ ਵੀ ਹਾਜ਼ਰੀ ਭਰ ਰਹੇ ਨੇ, ਮੈਂ ਜੀ ਆਇਆਂ ਕਰਦਾ ਦਿੱਲੀ ਸਰਕਾਰ ਵੱਲੋਂ। ਬੀਬੀ ਕਮਲਜੀਤ ਕੌਰ ਸਹਿਰਾਵਤ ਜੀ ਮੈਂਬਰ ਪਾਰਲੀਮੈਂਟ, ਉਹ ਵੀ ਹਾਜ਼ਰੀਆਂ ਭਰ ਰਹੇ ਨੇ, ਮੈਂ ਜੀ ਆਇਆਂ ਕਰਦਾ। ਬਾਬਾ ਗੁਰਚਰਨ ਸਿੰਘ ਜੀ ਨਾਨਕਸਰ ਵਾਲੇ ਗੁਲਾਬੀ ਬਾਗ ਤੋਂ ਹਾਜ਼ਰੀ ਭਰ ਰਹੇ ਨੇ, ਮੈਂ ਸਾਰੇ ਜਥੇ ਨਾਲ ਪਹੁੰਚੇ ਨੇ, ਜੀ ਆਇਆਂ ਕਰਦਾ। ਬਾਬਾ ਵਾਹਿਗੁਰੂ ਸਿੰਘ ਜੀ ਗੁਲਾਬੀ ਬਾਗ ਤੋਂ ਬਾਬਾ ਜੀ ਨਾਲ ਆਏ ਨੇ, ਜੀ ਆਇਆਂ ਕਰਦੇ ਆ। ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਤੋਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੋ ਆਪਣੇ ਦਲ ਬਲ ਨਾਲ ਪਹੁੰਚੇ ਨੇ। ਕੱਲ ਜਰਨੈਲੀ ਮਾਰ ਦੇ ਵਿੱਚ ਆਪਣੀ ਪ੍ਰਧਾਨਗੀ ਵੀ ਦੇਣਗੇ, ਇਹਨਾਂ ਦੀ ਪ੍ਰਧਾਨਗੀ ਹੇਠ ਸਾਰਾ ਕੱਲ ਦਾ ਜਰਨੈਲੀ ਮਾਰਚ, ਫਤਿਹ ਮਾਰਚ ਸੱਜਣਾ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਰਦੇ ਹਾਂ। ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਸਾਬਕਾ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਚੇਅਰਮੈਨ ਧਰਮ ਪ੍ਰਚਾਰ ਕਮੇਟੀ ਹਰਿਆਣਾ ਕਮੇਟੀ, ਹਾਜ਼ਰੀ ਭਰ ਰਹੇ ਨੇ, ਜੀ ਆਇਆਂ ਕਰਦੇ ਹਾਂ। ਬਾਬਾ ਮੇਜਰ ਸਿੰਘ ਜੀ ਤਰਨਾ ਦਲ ਤੋਂ ਹਾਜ਼ਰੀ ਭਰ ਰਹੇ ਨੇ, ਜੀ ਆਇਆਂ ਕਰਦੇ ਹਾਂ। ਦਿੱਲੀ ਦੀ ਮੁੱਖ ਮੰਤਰੀ ਨਵੀਂ ਬਣੀ ਸਰਕਾਰ ਦੀ ਸ਼੍ਰੀਮਤੀ ਰੇਖਾ ਗੁਪਤਾ ਜੀ ਮੁੱਖ ਮੰਤਰੀ ਦਿੱਲੀ ਸਰਕਾਰ ਤੋਂ ਹਾਜ਼ਰੀ ਭਰ ਰਹੇ ਨੇ, ਮੈਂ ਉਹਨਾਂ ਨੂੰ ਦਿੱਲੀ ਦੀਆਂ ਸਾਰੀਆਂ ਸੰਗਤਾਂ ਵੱਲੋਂ ਜੀ ਆਇਆਂ ਕਰਦੇ ਹਾਂ। ਵਾਜਾਂ ਵਾਲੇ ਦੀ ਸੱਚੀ ਸਰਕਾਰ ਦੇ ਵਿੱਚ ਦਿੱਲੀ ਸਰਕਾਰ ਵੀ ਹਾਜ਼ਰੀਆਂ ਭਰ ਰਹੀ ਹੈ, ਸ਼੍ਰੀਮਤੀ ਰੇਖਾ ਗੁਪਤਾ ਜੀ ਹਾਜ਼ਰੀ ਭਰ ਰਹੇ ਨੇ, ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਹੁਣ ਮੈਂ ਬੇਨਤੀ ਕਰਦਾ, ਪ੍ਰਧਾਨ ਹਰਮੀਤ ਸਿੰਘ ਜੀ ਕਾਰਕਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪ ਸਭ ਸੰਗਤਾਂ ਦੇ ਰੂਬਰੂ ਹੋਣਗੇ, ਆਪ ਸਭ ਸੰਗਤਾਂ ਨੂੰ ਜੀ ਆਇਆਂ ਆਖਣਗੇ ਔਰ ਅੱਜ ਦੇ ਪਵਿੱਤਰ ਦਿਹਾੜੇ ਦੀ ਵਧਾਈ ਦੇਣਗੇ। ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ। ਚਵਰ ਛਤਰ ਤਖਤ ਦੇ ਮਾਲਿਕ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ
ਪਾਵਨ ਪਵਿੱਤਰ ਗੋਦ 'ਚ ਬੈਠੀ ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਫਤਿਹ ਦਿਵਸ ਇਹ ਉਹ ਸੁਨਹਿਰਾ ਇਤਿਹਾਸ ਸਿੱਖ ਪੰਥ ਦਾ ਜਿਹਨੂੰ ਕਦੀ ਕੋਈ ਭੁੱਲ ਨਹੀਂ ਸਕਦਾ, ਕੋਈ ਭੁਲਾ ਨਹੀਂ ਸਕਦਾ। ਇਸ ਇਤਿਹਾਸ ਦੇ ਪਿੱਛੇ ਕਿਹੜੀਆਂ ਘਾਲਣਾ ਹੋਈਆਂ ਔਰ ਕਿਹੜੇ ਜਬਰ ਜ਼ੁਲਮ ਸਹਿੰਦੇ ਹੋਏ ਖਾਲਸੇ ਨੇ ਇਸ ਦਿੱਲੀ ਨੂੰ ਫਤਿਹ ਕੀਤਾ। ਦਿੱਲੀ ਨੂੰ ਕਈ ਵਾਰ ਫਤਿਹ ਕੀਤਾ ਗਿਆ ਸੀ, ਮਗਰ ਲਾਲ ਕਿਲੇ ਦੀ ਇੱਟ ਦੇ ਇੱਟ ਨਾਲ ਵਜਾਈ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ, ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਬਾਬਾ ਭਗੇਲ ਸਿੰਘ ਜੀ, ਜਿਨ੍ਹਾਂ ਨੇ ਇਸ ਲਾਲ ਕਿਲੇ ਨੂੰ ਕਬਜ਼ਾ ਕੀਤਾ। ਮੁਗਲ ਸੰਤਨਤ ਨੂੰ ਇਹ ਸਿੰਧੀ ਕੀਤੀ ਉਹਨਾਂ ਦੇ ਨਾਲ ਕਿ ਅਸੀਂ ਇਹ ਰਾਜ ਭਾਗ ਤੁਹਾਡਾ ਛੱਡ ਦੇਵਾਂਗੇ, ਮਗਰ ਇਹਦੇ ਬਦਲੇ ਸਾਨੂੰ ਆਪਣੇ ਗੁਰੂ ਧਾਮਾਂ ਦੀਆਂ ਨਿਸ਼ਾਨਦੇਹੀਆਂ ਕਰੋ। ਔਰ ਉਹ ਨਿਸ਼ਾਨਦੇਹੀਆਂ ਕਰਕੇ ਇਹ ਗੁਰੂ ਘਰਾਂ ਦੀਆਂ ਕਾਰ ਸੇਵਾਵਾਂ ਸ਼ੁਰੂ ਕਰਾਈਆਂ, ਜਿੱਥੇ ਅਸੀਂ ਰੋਜ਼ ਨਕਮਸਤਕ ਹੁੰਦੇ ਆ। ਅੱਜ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਨਾਨਕ ਪਿਆਊ ਸਾਹਿਬ, ਗੁਰਦੁਆਰਾ ਮੋਤੀ ਬਾਗ ਸਾਹਿਬ, ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਨੇ, ਇਹ ਉਹਨਾਂ ਜਰਨੈਲਾਂ ਦੇ ਸਦਕੇ ਸਾਨੂੰ ਨਿਸ਼ਾਨਦੇਹੀਆਂ ਹੋਈਆਂ ਔਰ ਗੁਰੂ ਘਰ ਦੇ ਉਸਾਰੀਆਂ ਸ਼ੁਰੂ ਹੋਈਆਂ। ਇਹ ਗੌਰਵਮਈ ਇਤਿਹਾਸ ਜਿਹੜਾ ਇਹ ਹਿੰਦੁਸਤਾਨ ਦੀ ਇੱਕ ਸੁਨਹਿਰੀ ਅੱਖਰਾਂ ਦੇ ਵਿੱਚ ਰੱਖਿਆ ਗਿਆ। ਔਰ ਇੱਥੇ ਤੱਕ ਨਹੀਂ, ਮੁਗਲ ਸੰਤਨਤ ਨੂੰ ਇਹ ਵੀ ਦੱਸਤਾ ਕਿ ਜਿਹੜੇ ਸਿੰਘਾਸਨ ਤੋਂ ਬੈਠ ਕੇ ਤੁਸੀਂ ਜ਼ਾਲਿਮ ਹੁਕਮ ਕਰਦੇ ਹੋ, ਉਸ ਸਿੰਘਾਸਨ ਨੂੰ ਪੁੱਟ ਕੇ ਉਹਦੀ ਸਿੱਲ ਨੂੰ ਇੱਥੋਂ ਘਸੀੜਦੇ ਹੋਏ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਹੋਰਾਂ ਨੇ ਦਰਬਾਰ ਸਾਹਿਬ ਦੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰੱਖੀ। ਔਰ ਜਿੱਥੇ ਅੱਜ ਗੁਰਦੁਆਰਾ ਰਾਮਗੜੀਆ ਬੁੰਗਾ ਹੈ, ਦੁਨੀਆ ਨੂੰ ਇਹ ਦੱਸਤਾ ਕਿ ਇਹ ਜਿਹੜਾ ਖਾਲਸੇ ਨੇ ਜਿਹੜੀ ਦਿੱਲੀ ਜਿੱਤੀ ਸੀ, ਇਹ ਦਿੱਲੀ ਜਿਹੜੀ ਜਿੱਤਣੀ ਹੈ ਇੰਨੀ ਵਾਰ ਜਿੱਤੀ ਗਈ ਹੈ ਕਿ ਇੱਕ ਦਿੱਲੀ ਨੂੰ ਜਿੱਤਣਾ ਬਿੱਲੀ ਮਾਰਨ ਦੇ ਬਰਾਬਰ ਸਮਝਿਆ ਜਾਂਦਾ ਸੀ, ਕਿ ਇੱਕ ਜਿੱਦਾਂ ਬਿੱਲੀ ਮਾਰਦੀ ਹੈ ਉੱਦਾਂ ਦਿੱਲੀ ਨੂੰ ਅਸੀਂ ਫਤਿਹ ਕਰ ਸਕਦੇ ਹਾਂ। ਇਹ ਸਿੰਘਾਂ ਦਾ ਇਤਿਹਾਸ ਹੈ। ਔਰ ਮੈਂ ਸਮਝਦਾ ਕਿ ਇਹ ਇਤਿਹਾਸ ਤਾਂ ਬਣਿਆ, ਸਿੰਘ ਇੰਨੇ ਜੁਝਾਰੂ ਤਾਂ ਬਣੇ ਹੋਏ ਜਦ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ ਹੈ। ਔਰ ਉਸ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1699 ਦੀ ਵਿਸਾਖੀ ਤੇ ਖਾਲਸੇ ਦੀ ਸਿਰਜਣਾ ਕੀਤੀ। ਖਾਲਸੇ ਪੰਥ ਦੀ ਉਸਾਰੀ ਕਰਨ ਤੋਂ ਬਾਅਦ ਖਾਲਸੇ ਨੂੰ ਇੰਨਾ ਮਜ਼ਬੂਤ ਬਣਾਤਾ ਜਿਹੜਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਇਹ ਠਾਠਾ ਮਾਰਦਾ ਇਕੱਠ, ਇਹ ਦਿੱਲੀ ਦੀ ਸੰਗਤ, ਇਹ ਦਲ ਪੰਥ ਜਿਹੜਾ ਪੰਜਾਬ ਤੋਂ ਚੱਲ ਕੇ ਉਚੇਚੇ ਤੌਰ ਤੇ ਪਹੁੰਚਿਆ, ਇਹ ਉਸ ਗੱਲ ਦਾ ਪ੍ਰਤੀਕ ਹੈ ਕਿ ਖਾਲਸੇ ਨੇ ਕਦੀ ਹਾਰ ਨਹੀਂ ਮੰਨੀ ਔਰ ਖਾਲਸਾ ਹਮੇਸ਼ਾ ਗੁਰੂ ਦੇ ਭੈ ਦੇ ਵਿੱਚ ਰਹਿੰਦਾ ਹੋਇਆ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਮੈਂ ਅੱਜ ਇੱਥੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ, ਜਿਹੜਾ ਦਾ ਨਾਮ ਹੁਣੇ ਕਰਮਸਰ ਸਾਹਿਬ ਨੇ ਲਿਆ, ਸਮੁੱਚੇ ਦਲ ਪੰਥ ਦਾ, ਸਮੁੱਚੇ ਸੰਪਰਦਾਵਾਂ ਦਾ, ਮੁਖੀਆਂ ਦਾ, ਉਹਨਾਂ ਦੇ ਕਮੇਟੀਆਂ ਦੇ ਪ੍ਰਧਾਨਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਡੇ ਇੱਕ ਸੱਦੇ ਦੇ ਉੱਤੇ ਇੱਥੇ ਆਉਂਦੇ ਹੋ। ਔਰ ਇਹ 2 ਦਿਨ ਦਾ ਪ੍ਰੋਗਰਾਮ ਜਿਹੜਾ ਹਰ ਸਾਲ ਖਾਲਸੇ ਦੀ ਸਿਰਜਣਾ ਦਿਵਸ ਦਾ, ਖਾਲਸਾ ਦਿੱਲੀ ਫਤਿਹ ਦਾ ਜਿਹੜਾ ਅਸੀਂ ਮਨਾਉਂਦੇ ਆ, ਇਹਦੇ ਵਿੱਚ ਉਹੀ ਦ੍ਰਿਸ਼ ਬਣਾਇਆ ਜਾਂਦਾ ਹੈ ਕਿ ਪਹਿਲੇ ਦਿਨ ਕੀਰਤਨ ਦਰਬਾਰ ਕਰਕੇ ਗੁਰੂ ਸਾਹਿਬ ਦੀਆਂ ਜਿਹੜੀਆਂ ਬਖਸ਼ਿਸ਼ਾਂ ਲਈਆਂ ਜਾਂਦੀਆਂ, ਔਰ ਉਸ ਤੋਂ ਬਾਅਦ ਮਜਨੂ ਟਿੱਲਾ ਗੁਰਦੁਆਰਾ ਸਾਹਿਬ ਤੋਂ ਜਰਨੈਲੀ ਮਾਰਚ ਕੱਢ ਕੇ ਉਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਘੋੜਿਆਂ ਤੇ, ਹਾਥੀਆਂ ਤੇ, ਜੀਪਾਂ ਤੇ ਚੜ੍ਹ ਕੇ ਇਸ ਲਾਲ ਕਿਲੇ ਦੇ ਵੱਲ ਵੱਧਦੀਆਂ ਔਰ ਇਹ ਦ੍ਰਿਸ਼ ਬਣਾ ਕੇ ਇਸ ਇਤਿਹਾਸ ਨੂੰ ਆਪਣੇ ਬੱਚਿਆਂ ਤੱਕ, ਇਸ ਸੁਨਹਿਰੇ ਇਤਿਹਾਸ ਨੂੰ ਆਪਣੀ ਨੌਜਵਾਨ ਪਨੀਰੀ ਤੱਕ ਪਹੁੰਚਾਉਣ ਦਾ ਕੰਮ ਕਰਦੇ ਆ। ਇਸ ਸਾਲ ਅਸੀਂ ਇਹ ਪ੍ਰੋਗਰਾਮ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਕੀਤਾ। ਨਵੰਬਰ ਮਹੀਨੇ ਦੇ ਵਿੱਚ ਇਹ ਸ਼ਤਾਬਦੀ ਜਿਹੜੀ ਇਹ ਆ ਰਹੀ ਹੈ, ਮਗਰ ਇਹ ਸਾਲ ਜਿਹੜਾ ਸ਼ਤਾਬਦੀ ਦਾ ਸ਼ੁਰੂ ਹੋਇਆ, ਲਗਾਤਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ
ਇਹਦੇ ਵਿੱਚ ਪ੍ਰੋਗਰਾਮ ਸ਼ੁਰੂ ਕੀਤੇ। ਔਰ ਮੈਂ ਹੁਣੇ ਗੱਲ ਕਰ ਰਿਹਾ ਸੀ ਕਿ 13 ਤਰੀਕ ਤੋਂ ਲੈ ਕੇ ਅੱਜ ਕੱਲ੍ਹ 20 ਤਰੀਕ ਹੋਣੀ ਹੈ। ਇਹ 5 ਦਿਨਾਂ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਰਮ ਦੇ ਪ੍ਰਚਾਰ ਲਈ, ਜਦ ਖਾਲਸੇ ਦੀ ਵਿਸਾਖੀ ਦਾ ਦਿਨ ਸਿਰਜਣਾ ਦਾ ਅਸੀਂ ਉੱਥੋਂ ਸ਼ੁਰੂਆਤ ਕੀਤੀ ਆ। ਉਸ ਤੋਂ ਬਾਅਦ 15 ਤਰੀਕ ਨੂੰ ਸਹਿਜ ਪਾਠ ਦੀ ਲੜੀ, ਜਿੱਥੇ ਤੁਸੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਔਰ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਪ੍ਰਕਾਸ਼ ਪੁਰਬ ਅਸੀਂ ਕੱਲ੍ਹ ਬੜੀ ਧੂਮਧਾਮ ਦੇ ਨਾਲ ਗੁਰਦੁਆਰਾ ਰਸੀਸਗੰਜ ਸਾਹਿਬ ਮਨਾਇਆ। ਔਰ 2 ਦਿਨ ਦਾ ਇਹ ਪ੍ਰੋਗਰਾਮ। ਇਹਨਾਂ 5 ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੰਗਤ ਦਾ ਹੜ੍ਹ ਆਇਆ, ਮੈਨੂੰ ਪੂਰੀ ਉਮੀਦ ਹੈ ਕਿ 350 ਸਾਲਾ ਜਿਸ ਦਿਨ ਅਸੀਂ ਮਨਾਉਣਾ, ਜਿਸ ਵਕਤ ਅਸੀਂ ਲਾਲ ਕਿਲੇ ਦੇ ਮੈਦਾਨ ਦੇ ਵਿੱਚ ਅਸੀਂ ਉਹ ਸਹਿਜ ਪਾਠ ਜਿਹੜਾ ਸ਼ੁਰੂ ਕੀਤਾ, ਉਹਦੀ ਅਸੀਂ ਸੰਪੂਰਨਤਾ ਕਰਨੀ ਹੈ। ਉੱਥੇ ਜਿਸ ਤਰੀਕੇ ਦੇ ਨਾਲ ਅੱਜ ਸਾਡੀ ਬੀਬੀਆਂ ਨੇ ਨਵੇਂ ਮਹੱਲੇ ਦੇ ਸ਼ਲੋਕ ਪੜ੍ਹਿਆ, ਸਮੁੱਚੀ ਸੰਗਤ ਇੱਥੇ ਠਾਠਾਂ ਮਾਰਦੀ ਹੋਈ ਆਪ ਗੁਰੂ ਦੇ ਜਿਹੜੇ ਪਾਠ ਸ਼ੁਰੂ ਕੀਤੇ ਉਹਨਾਂ ਦੀ ਸੰਪੂਰਨਤਾ ਕਰੋਗੇ। ਇਹ ਦ੍ਰਿਸ਼ ਜਿਹੜਾ ਦੁਨੀਆ ਭਰ ਦੇ ਵਿੱਚ ਜਾਏਗਾ, ਇਹ ਮੈਸੇਜ ਦੇਗਾ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸੀ, ਉਸ ਨੇ ਇਸ ਹਿੰਦੁਸਤਾਨ ਦਾ ਨਕਸ਼ਾ ਬਦਲਿਆ, ਇਸ ਹਿੰਦੁਸਤਾਨ ਦਾ ਇਤਿਹਾਸ ਬਦਲਿਆ। ਔਰ ਉਸ ਇਤਿਹਾਸ ਤੋਂ ਬਾਅਦ, ਉਸ ਸ਼ਹਾਦਤ ਤੋਂ ਬਾਅਦ ਜਿਹੜੇ ਖਾਲਸੇ ਦਾ ਜਨਮ ਹੋਇਆ, ਉਸ ਤੋਂ ਬਾਅਦ ਅੱਜ ਦੇ ਇਹ ਦਿਹਾੜੇ ਜਿਹੜੇ ਅਸੀਂ ਸਾਰੇ ਮਨਾ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸੰਗਤਾਂ ਦੇ ਨਾਲ ਵਚਨਬੱਧ ਹੈ ਕਿ ਅਸੀਂ ਆਪਣੇ ਧਰਮ ਦੇ ਪ੍ਰਚਾਰ ਪ੍ਰਸਾਰ ਦੇ ਲਈ ਹਰ ਹੀਲਾ ਕੋਸ਼ਿਸ਼ ਕਰ ਰਹੇ ਹਾਂ। 350 ਸਾਲਾ ਸ਼ਤਾਬਦੀ ਨੂੰ ਮਨਾਉਣ ਵਾਸਤੇ ਅਸੀਂ ਪ੍ਰੋਗਰਾਮ ਰੱਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸ਼ਤਾਬਦੀ ਨੂੰ ਸਮਰਪਿਤ ਕਰਦੇ ਹੋਏ ਜਿਹੜਾ ਗੁਰੂ ਸਾਹਿਬ ਨੇ 1699 ਦੇ ਵਿਸਾਖੀ ਦੇ ਵਿੱਚ ਖਾਲਸੇ ਦੀ ਸਿਰਜਣਾ ਕੀਤੀ ਸੀ, ਅੰਮ੍ਰਿਤ ਪਾਨ ਕਰਾ ਕੇ ਜਿਹੜੇ ਅੰਮ੍ਰਿਤ ਸੰਚਾਰ ਦੇ ਪ੍ਰੋਗਰਾਮ ਨੇ ਉਹ ਹਰ ਇਲਾਕੇ ਦੇ ਵਿੱਚ ਕਰਾਏ ਜਾਣਗੇ, ਤਾਂ ਕਿ ਜਿਹੜੇ ਲੋਕਾਂ ਨੇ ਗੁਰੂ ਦਾ ਅੰਮ੍ਰਿਤ ਨਹੀਂ ਛਕਿਆ, ਖੰਡੇ ਬਾਟੇ ਦੀ ਪੌਲ ਨਹੀਂ ਛਕੀ, ਉਹ ਗੁਰੂ ਵਾਲੇ ਬਣ ਸਕਣ। ਇਹ ਮੁਹਿੰਮ ਜਿਹੜੀ ਹੈ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ੁਰੂ ਕਰਨ ਜਾ ਰਹੀ ਹੈ। ਇਸ ਪ੍ਰੋਗਰਾਮਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਫੈਸਲਾ ਲਿਆ ਕਿ ਇਸ ਸਾਲ ਦੇ ਵਿੱਚ ਜਿਹੜਾ ਸਾਡਾ ਬਾਲਾ ਸਾਹਿਬ ਹਸਪੀਟਲ ਹੈ, ਜਿਹੜਾ ਬਿਲਕੁਲ ਸ਼ੁਰੂ ਹੋਣ ਦੀ ਕਗਾਰ ਦੇ ਵਿੱਚ, ਉਹਦੇ ਵਿੱਚ ਸਾਡੇ ਬਜ਼ੁਰਗਵਾਰ, ਸਾਡੇ ਵੀਰ ਭੈਣਾਂ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਮੋਤੀਆ ਉਤਰਦਾ, ਕੈਟਰਿਕ ਦਾ ਜਿਹੜਾ ਇਲਾਜ ਅਸੀਂ ਕਰਾਉਣ ਜਾਂਦੇ ਆ, ਉਹ ਮੁਫਤ ਇਲਾਜ ਜਿਹੜਾ ਹੈ, ਮੁਫਤ ਆਪਰੇਸ਼ਨ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਨਾਲ, ਹਜ਼ਾਰਾਂ ਦੇ ਰੁਪਏ ਖਰਚ ਕੇ ਤੁਸੀਂ ਜਿਹੜੇ ਪ੍ਰਾਈਵੇਟਲੀ ਕਰਾਉਂਦੇ ਹੋ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਲਕੁਲ ਮੁਫਤ ਕਰੇਗੀ। ਇਹ ਅਸੀਂ 1 ਜੂਨ ਤੋਂ ਜਾ ਕੇ ਸ਼ੁਰੂ ਕਰਨ ਜਾ ਰਹੇ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਲੋੜਵੰਦ ਪਰਿਵਾਰਾਂ ਲਈ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਵਾਨ ਬੱਚੀਆਂ ਔਰ ਉਹਨਾਂ ਦੇ ਵਿਵਾਹ ਵਾਸਤੇ, ਉਹਨਾਂ ਦੇ ਵਿਆਹਾਂ ਵਾਸਤੇ, ਉਹਨਾਂ ਦੇ ਆਨੰਦ ਕਾਰਜ ਵਾਸਤੇ ਜਿੱਥੇ ਤਕਲੀਫਾਂ ਹੁੰਦੀਆਂ, ਸਮੂਹਿਕ ਆਨੰਦ ਕਾਰਜ ਕਰਨ ਦਾ ਇਹ ਵਿਵਾਹ ਦਾ ਪ੍ਰੋਗਰਾਮ ਵੀ ਰੱਖਿਆ ਕਿ ਉਹਨਾਂ ਪਰਿਵਾਰਾਂ ਦੇ ਅਸੀਂ ਸਮੂਹਿਕ ਵਿਵਾਹ ਜਿਹੜੀ ਹੈ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਭਾਈ ਲੱਕੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਇਕੱਠੇ ਕਰਕੇ ਉਹਨਾਂ ਪਰਿਵਾਰਾਂ ਨੂੰ ਵੀ ਇਹ ਸਹੂਲਤਾਂ ਦੇਵਾਂਗੇ, ਕਿਉਂਕਿ ਸਾਡੀਆਂ ਭੈਣਾਂ ਔਰ ਜਿਹੜੇ ਬੱਚੇ ਇਹਨਾਂ ਪੈਸਿਆਂ ਕਰਕੇ ਜਿਨ੍ਹਾਂ ਦੀ ਮਾਲੀ ਹਾਲਤ ਜਿਨ੍ਹਾਂ ਦੀ ਖਰਾਬ ਹੈ, ਅਗਰ ਉਹ ਪੂਰੇ ਨਹੀਂ ਕਰ ਸਕਦੇ, ਤੇ ਇਹ ਵੀ ਸੁਵਿਧਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ੁਰੂ ਕਰਨ ਜਾ ਰਹੀ ਹੈ। ਔਰ ਇਸ ਧਰਮ ਦੀ ਪ੍ਰਚਾਰ ਪ੍ਰਸਾਰ ਲਈ ਹਰ ਕੋਨੇ ਦੇ ਵਿੱਚ ਅਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਕਿ 350 ਰਾਗੀ ਜਿਹੜੇ ਨੇ ਉਹ ਤੁਹਾਨੂੰ ਮੁਹੱਈਆ ਕਰਾਏ ਜਾਣਗੇ, ਜਾ ਕੇ ਤੁਸੀਂ ਸੇਵਾ ਜਿਨ੍ਹਾਂ ਦੀ ਫ੍ਰੀ ਆਫ ਕਾਸਟ ਹੋਣਗੇ, ਉਹਨਾਂ ਰਾਗੀਆਂ ਨੂੰ ਤੁਸੀਂ ਬੁਲਾ ਕੇ ਆਪਣੇ ਇਲਾਕਿਆਂ ਦੇ ਵਿੱਚ ਕੀਰਤਨ ਦਰਬਾਰ ਕਰ ਸਕਦੇ ਹੋ। ਇਹ ਫੈਸਲਾ ਵੀ ਅਸੀਂ ਸਾਰਿਆਂ ਨੇ ਲਿਆ। ਸੋ ਮੈਂ ਸਮਝਦਾ ਕਿ ਜਿਹੜੀ ਸਾਡੀ ਜ਼ਿੰਮੇਵਾਰੀਆਂ ਜਿਹੜੀਆਂ ਲਗਾਤਾਰ ਪਹਿਲੇ ਮੈਡੀਕਲ ਦੇ ਰੂਪ ਦੇ ਵਿੱਚ ਚੱਲ ਰਹੀਆਂ, ਸਕੂਲਾਂ ਦੇ ਰੂਪ ਦੇ ਵਿੱਚ, ਕਾਲਜਾਂ ਦੇ ਰੂਪ ਦੇ ਵਿੱਚ ਚੱਲ ਰਹੀਆਂ, ਜੋ ਉੱਥੇ ਧਰਮ ਪ੍ਰਚਾਰ ਦੀ ਲਹਿਰ ਨੂੰ ਅਸੀਂ ਅੱਗੇ ਵਧਾ ਰਹੇ ਹਾਂ, ਇਹ ਕਾਰਜਾਂ ਦੇ ਵਿੱਚ ਵੀ ਤੁਹਾਡੀ ਸੰਗਤਾਂ ਦਾ ਹਮੇਸ਼ਾ ਸਹਿਯੋਗ ਰਿਹਾ ਔਰ ਅੱਗੇ ਵੀ ਰਹਿੰਦਾ ਰਹੇਗਾ। ਗੱਲਾਂ ਬਹੁਤ ਨੇ ਕਰਨ ਵਾਲੀਆਂ, ਮਗਰ ਸਮੇਂ ਦੀ ਵੀ ਸੰਕੋਚਨਾ ਹੈ। ਔਰ ਸਾਡੇ ਵਿੱਚ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਦਿੱਲੀ ਦੀ ਫਤਿਹ ਦਿਵਸ ਹੋਵੇ, ਉਹ ਗੌਰਵਮਈ ਦਿਨ ਹੋਵੇ, ਔਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਬਣੀ ਉਹਦੀ ਨਵੀਂ ਬੜੀ ਜਿਹੜੀ ਮੁੱਖ ਮੰਤਰੀ ਹੈ ਸ਼੍ਰੀਮਤੀ ਰੇਖਾ ਗੁਪਤਾ ਜੀ, ਉਹ ਵੀ ਸਾਡੇ ਸੱਦੇ 'ਤੇ ਇੱਥੇ ਪਹੁੰਚੇ ਨੇ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਸੀ ਕਿ ਇਸ ਸੁਨਹਿਰੇ ਮੌਕੇ ਦੇ ਵਿੱਚ ਮੈਂ ਵੀ ਸੰਗਤਾਂ ਨੂੰ ਜਾ ਕੇ ਜਿੱਥੇ ਵਧਾਈ ਦੇਵਾਂ, ਸੰਗਤਾਂ ਦੇ ਦਰਸ਼ਨ ਕਰ ਸਕਾਂ। ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਉਹਨਾਂ ਦੇ ਨਾਲ ਸਰਦਾਰ ਮਨਜਿੰਦਰ ਸਿੰਘ ਸਿਰਸਾ
ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮੌਜੂਦਾ ਕੈਬਨਿਟ ਮੰਤਰੀ ਦਿੱਲੀ ਸਰਕਾਰ, ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਦਾ ਸਦਕਾ ਇਹ ਮੰਤਰਾਲੇ ਵੀ ਮਿਲਿਆ ਤਾਂ ਕਿ ਸਿੱਖ ਕੌਮ ਦੀ ਆਵਾਜ਼ ਨੂੰ ਵੀ ਉੱਪਰ ਕਰ ਸਕਣ, ਉੱਚੀ ਚੁੱਕ ਸਕਣ। ਉਹ ਵੀ ਇੱਥੇ ਦਰਸ਼ਨ ਕਰ ਰਹੇ ਨੇ ਸੰਗਤਾਂ ਦੇ ਨਾਲ। ਮੈਂਬਰ ਪਾਰਲੀਮੈਂਟ ਕਮਲਜੀਤ ਸ਼ਰਾਵਤ ਜੀ ਉਹ ਵੀ ਇੱਥੇ ਪਹੁੰਚੇ ਨੇ। ਸ਼੍ਰੀਮਤੀ ਕਮਲ ਸ਼ਰਾਵਤ ਜੀ, ਮੈਂ ਤਿੰਨਾਂ ਨੂੰ ਇੱਥੇ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਣ, ਸੰਗਤਾਂ ਦੇ ਦਰਸ਼ਨ ਕਰਨ, ਉਹਨਾਂ ਦਾ ਸਤਿਕਾਰ ਵੀ ਕੀਤਾ ਜਾਣਾ ਹੈ। ਔਰ ਜਨਰਲ ਸੈਕਟਰੀ ਸਾਹਿਬ ਸਰਦਾਰ ਜਗਦੀਪ ਸਿੰਘ ਕਾਲੂ ਜੀ ਨੂੰ ਵੀ ਕਹਾਂਗਾ, ਨਾਲ ਜਿਹੜੇ ਲਾਤਮਾ ਸਿੰਘ ਜੀ ਲੁਬਾਣਾ ਜੀ ਔਰ ਸੀਨੀਅਰ ਮੈਂਬਰ ਸਾਹਿਬਾਨ ਜਿਹੜੇ ਨੇ ਉਹ ਨਾਲ ਆ ਜਾਣ। ਮਗਰ ਇੱਕ ਗੱਲ ਦਾ ਆਪਾਂ ਧਿਆਨ ਰੱਖੀਏ ਕਿ ਮੈਂਬਰ ਸਾਹਿਬਾਨ ਦੇ ਇਲਾਵਾ ਸਟੇਜ ਦੇ ਉੱਤੇ ਅਸੀਂ ਜਮਘਟ ਨਹੀਂ ਕਰਨਾ, ਅੱਛੇ ਤਰੀਕੇ ਦੇ ਨਾਲ ਐਸਾ ਮੈਸੇਜ ਦੇ ਸਕੀਏ ਕਿ ਦਿੱਲੀ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਉਹ ਸਿੱਖ ਪੰਥ ਦੇ ਨਾਲ ਖਲੋਤੀਆਂ। ਔਰ ਮੈਂ ਇਹਨਾਂ ਨੂੰ ਸੱਦਾ ਦਿੰਦੇ ਇੱਕ ਗੱਲ ਜ਼ਰੂਰ ਕਹਾਂਗਾ ਕਿ 350 ਸਾਲਾ ਜਿਹੜੀ ਸ਼ਤਾਬਦੀ ਆ ਰਹੀ ਹੈ, ਸ਼ਤਾਬਦੀਆਂ ਪਹਿਲੇ ਵੀ ਬਹੁਤ ਆਈਆਂ, ਸ਼ਤਾਬਦੀਆਂ ਦੇ ਮੌਕੇ ਦੇ ਉੱਤੇ ਸਰਕਾਰਾਂ ਨੇ ਹਮੇਸ਼ਾ ਪਹਿਲ ਕਦਮੀਆਂ ਕੀਤੀਆਂ। ਭਾਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸ਼ਤਾਬਦੀ ਆਈ ਹੋਏ, ਕੇਂਦਰ ਦੀ ਸਰਕਾਰਾਂ ਨੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਹੁੰਦੀ ਸੀ, ਬਹੁਤ ਵੱਡੇ ਪੈਕੇਜਸ ਦੇ ਕੇ ਇਹ ਸ਼ਤਾਬਦੀ ਮਨਾਈ। ਪਟਨਾ ਸਾਹਿਬ ਜਿਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਤਾਬਦੀ ਦਾ ਸਮਾਂ ਆਇਆ, ਉਸ ਵਕਤ ਦੀ ਸਰਕਾਰ ਉੱਤੇ ਜਿਹੜੇ ਮੁੱਖ ਮੰਤਰੀ ਸੀ ਨਿਤਿਸ਼ ਕੁਮਾਰ ਜੀ, ਉਹਨਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਇਹਦੇ ਸਹਿਯੋਗ ਦਿੱਤਾ। ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ਤਾਬਦੀਆਂ ਨੂੰ ਸਰਕਾਰੀ ਤੌਰ ਦੇ ਉੱਤੇ ਬੜੀ ਮਾਨਤਾ ਦੇ ਕੇ ਉਹਨਾਂ ਨੂੰ ਮਨਾਇਆ। ਅਸੀਂ ਵੀ ਬੇਨਤੀ ਕਰਾਂਗੇ ਕਿ ਸਾਡੀ ਮੁੱਖ ਮੰਤਰੀ ਇੱਥੇ ਆਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਸ਼ਤਾਬਦੀ ਆਉਣੀ ਹੈ ਉਹਦੇ ਵਿੱਚ ਸਰਕਾਰ ਦਾ ਵੀ ਬਹੁਤ ਵੱਡਾ ਰੋਲ ਹੋਣਾ ਚਾਹੀਦਾ। ਕੀਰਤਨ ਸਮਾਗਮ, ਧਰਮ ਦੇ ਪ੍ਰਚਾਰ ਪ੍ਰਸਾਰ, ਅਸੀਂ ਇਹਦੇ ਲਈ ਤੁਹਾਨੂੰ ਕੁਝ ਨਹੀਂ ਕਹਿੰਦੇ, ਮਗਰ ਜਿਹੜੇ ਇਖਤਿਆਰ ਸਰਕਾਰਾਂ ਦੇ ਹੱਥ 'ਚ ਹੁੰਦੇ ਆ, ਵੱਡੇ ਇੰਸਟੀਚਿਊਟ ਬਣਾਉਣੇ, ਵੱਡੀਆਂ ਜੀਵਾਵਾਂ ਦੇਣੀਆਂ, ਇਹਨਾਂ ਦੇ ਵਿੱਚ ਤੁਸੀਂ ਜ਼ਰੂਰ ਧਿਆਨ ਦੇਵੋ। ਔਰ ਆਉਣ ਵਾਲੀ ਸ਼ਤਾਬਦੀ ਦੇ ਮੌਕੇ ਦੇ ਉੱਤੇ ਸਾਰਿਆਂ ਨੂੰ ਅਸੀਂ ਜਿੱਥੇ ਸੱਦਾ ਵੀ ਦੇਵਾਂਗੇ ਔਰ ਉਮੀਦ ਵੀ ਰੱਖਦੇ ਹਾਂ ਕੇਂਦਰ ਦੀ ਸਰਕਾਰ ਤੋਂ ਔਰ ਦਿੱਲੀ ਦੀ ਸਰਕਾਰ ਤੋਂ ਕਿ ਸ਼ਤਾਬਦੀ ਦੇ ਮੌਕੇ ਬਹੁਤ ਵੱਡੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਸਿੱਖ ਕੌਮ ਵਾਸਤੇ ਜ਼ਰੂਰ ਐਲਾਨ ਕਰਨਗੇ। ਸੋ ਮੈਂ ਇੰਨੀ ਸ਼ਬਦਾਂ ਦੇ ਨਾਲ ਸੰਗਤਾਂ ਦਾ ਧੰਨਵਾਦ ਕਰਦਾ। ਔਰ ਕੱਲ੍ਹ ਦੇ ਇਸ ਜਰਨੈਲੀ ਮਾਰਚ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦਲ ਪੰਥ ਇੱਥੋਂ ਪੰਜਾਬ ਤੋਂ ਚੱਲ ਕੇ ਆਇਆ ਔਰ ਉਹ ਦ੍ਰਿਸ਼ ਅਸੀਂ ਸਾਰਿਆਂ ਨੇ ਬਣਾਉਣਾ ਹੈ। ਮਗਰ ਦਿੱਲੀ ਦੇ ਨੌਜਵਾਨ ਵੀਰ, ਦਿੱਲੀ ਦੀ ਸੰਗਤ, ਇੱਥੇ ਜਿਹੜੇ ਜੌਹਰ ਦਿਖਾਏ ਜਾਣੇ ਨੇ ਪੁਰਾਤਨ ਸ਼ਸਤਰਾਂ ਦੇ ਨਾਲ ਲੋਕਾਂ ਨੂੰ ਦਰਸ਼ਨ ਕਰਾਏ ਜਾਣੇ ਆ, ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਇੱਥੇ ਆਉਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ, ਜੋ ਆਪ ਸਭ ਸੰਗਤਾਂ ਨੂੰ ਦੱਸ ਰਹੇ ਸੀ ਕਿ ਸਾਡੀ ਹੁਣ ਅਗਲੀ ਵਿਉਂਤਬੰਦੀ ਕੀ ਹੈ ਧਰਮ ਦੇ ਪ੍ਰਚਾਰ ਵਾਸਤੇ, ਗੁਰਮਤਿ ਦੇ ਪ੍ਰਚਾਰ ਵਾਸਤੇ, ਜੋ ਸਾਰਾ ਸਾਲ ਆਪਾਂ ਸ਼ਤਾਬਦੀ ਮਨਾਉਣੀ ਹੈ ਉਹਦੇ ਵਾਸਤੇ। ਸੋ ਹੁਣ ਮੇਰੇ ਵੱਡੇ ਵੀਰ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਜੋ ਸਾਡੇ ਸਾਬਕਾ ਪ੍ਰਧਾਨ ਵੀ ਨੇ, ਬਹੁਤ ਸੋਹਣੇ ਬੁਲਾਰੇ ਵੀ ਨੇ, ਸ਼੍ਰੀਮਤੀ ਰੇਖਾ ਗੁਪਤਾ ਜੀ, ਇਹ ਦੋਵੇਂ ਹੀ ਬੜੀ ਬੁਲੰਦ ਆਵਾਜ਼ ਵਿੱਚ ਆਪਣੀ ਆਵਾਜ਼ ਨੂੰ ਚੁੱਕਦੇ ਨੇ। ਮੈਂ ਪਿਛਲੇ ਦਿਨਾਂ ਤੋਂ ਸੁਣ ਰਿਹਾ, ਇਹਨਾਂ ਦੀ ਬੁਲੰਦ ਆਵਾਜ਼ ਵੇਖ ਕੇ ਮੈਨੂੰ ਕਈ ਵਾਰੀ ਯਾਦ ਆ ਜਾਂਦਾ ਕਿ ਫਹਿਮੀ ਸਾਹਿਬ ਲਿਖਦੇ ਸੀ ਕਿ ਅਮੂਮਨ ਹਮ ਬਹੁਤ ਕਮ ਬੋਲਤੇ हैं, जब बोलते हैं तो बस हम बोलते हैं। ਸੋ ਮੈਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਬੇਨਤੀ ਕਰਾਂ ਕਿ ਆ ਕੇ ਆਪ ਸਭ ਸੰਗਤਾਂ ਦੇ ਦਰਸ਼ਨ ਕਰਨਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਸੱਜ ਬੈਠੀ ਗੁਰੂ ਪਿਆਰੀ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਨਮਾਨਯੋਗ ਮੰਚ ਅਸੀਨ ਸੰਤ ਸਮਾਜ ਦੇ ਮੁਖੀ ਸਾਹਿਬਾਨ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਜੋ ਆਪਣੇ ਦਲ ਬਲ ਨਾਲ ਪਹੁੰਚੇ ਨੇ, ਕਾਰ ਸੇਵਾ ਵਾਲੇ ਮਹਾਂਪੁਰਖ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪ੍ਰਬੰਧਕ ਸਾਹਿਬਾਨ ਔਰ ਦਿੱਲੀ ਦੇ ਅੰਦਰ ਦਿੱਲੀ ਦੇ ਲੋਕਾਂ ਨੇ ਜਿਸ ਨੂੰ ਵੱਡੇ ਅਹੁਦੇ ਦੇ ਨਾਲ ਵੋਟਾਂ ਦੇ ਇਸ ਤਾਕਤ ਨਾਲ ਚੁਣ ਕੇ ਭੇਜਿਆ ਔਰ ਗੁਰੂ ਸਾਹਿਬ ਦੀ ਰਹਿਮਤ ਔਰ ਬਖਸ਼ਿਸ਼ ਤਰਸ ਸਦਕੇ ਦਿੱਲੀ ਦੇ ਮੁੱਖ ਮੰਤਰੀ ਦੇ ਰੂਪ 'ਚ ਸੇਵਾ ਕਰਨ ਦਾ ਮੌਕਾ ਮਿਲਿਆ।
ਐਸੇ ਸਾਡੇ ਸਤਿਕਾਰਯੋਗ ਭੈਣ ਰੇਖਾ ਗੁਪਤਾ ਜੀ, ਸਾਡੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਸਾਡੀ ਬਹੁਤ ਹੀ ਸਤਿਕਾਰਯੋਗ ਵੈਸਟ ਦਿੱਲੀ ਤੋਂ ਮੈਂਬਰ ਪਾਰਲੀਮੈਂਟ ਕਮਲਜੀਤ ਸ਼ੇਰਾਵਤ ਜੀ, ਬਹੁਤ ਹੀ ਸਤਿਕਾਰਯੋਗ ਜਗਦੀਪ ਸਿੰਘ ਕਾਲੋਂ ਸਾਹਿਬ, ਸਤਿਕਾਰਯੋਗ ਜਸਪ੍ਰੀਤ ਸਿੰਘ ਜੀ ਕਰਮਸਰ ਸਾਹਿਬ ਔਰ ਸਾਰੇ ਹੀ ਮੈਂਬਰ ਸਾਹਿਬਾਨ ਔਰ ਅਹੁਦੇਦਾਰ ਸਾਹਿਬਾਨ। ਸੰਗਤ ਜੀ, ਇਹ ਸਾਡੀ ਸਾਰਿਆਂ ਦੀ ਬੜੀ ਖੁਸ਼ਕਿਸਮਤੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਾਰਿਸ ਉਸ ਮਾਲਕ ਦੇ ਤਰਸ ਸਦਕੇ ਜਦੋਂ ਉਹਨਾਂ ਨੇ ਇਸ ਦਿੱਲੀ ਨੂੰ 1783 'ਚ ਫਤਿਹ ਕੀਤਾ, ਅੱਜ ਤੇ ਲੋਕਾਂ ਦੀ ਡੈਮੋਕ੍ਰੇਸੀ ਆ, ਵੋਟਾਂ ਦੇ ਨਾਲ ਲੋਕ ਜਿੱਤ ਕੇ ਆਉਂਦੇ ਨੇ। ਪਰ ਕਲਪਨਾ ਕਰੋ, ਗੁਰੂ ਦੇ ਸੱਚੇ ਸਿੱਖ ਜਿਨ੍ਹਾਂ ਨੇ ਸ਼ਮਸ਼ੀਰ ਦੇ ਸਿਰ ਤੇ ਇਸ ਜਗ੍ਹਾ ਨੂੰ, ਜਿਸ ਨੂੰ ਕੋਈ ਫਤਿਹ ਨਹੀਂ ਕਰ ਪਾ ਰਿਹਾ ਸੀਗਾ, ਬਾਬਾ ਜੱਸਾ ਸਿੰਘ ਜੀ ਆਲੂਵਾਲੀਆ, ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਬਾਬਾ ਬਘੇਲ ਸਿੰਘ ਜੀ ਔਰ ਉਹਨਾਂ ਦੇ ਸਾਥੀ, ਉਹਨਾਂ ਨੇ ਨਾ ਕੇਵਲ ਇਸ ਲਾਲ ਕਿਲੇ ਨੂੰ ਫਤਿਹ ਕੀਤਾ, ਬਲਕਿ ਇਸ ਲਾਲ ਕਿਲੇ ਤੇ ਫਤਿਹ ਕਰਨ ਤੋਂ ਬਾਅਦ ਇਸ ਤੇ 10 ਮਹੀਨਿਆਂ ਤੱਕ ਇਸ ਦਿੱਲੀ ਤੇ ਰਾਜ ਕਰਨ ਦਾ ਕੰਮ ਕੀਤਾ। ਪਰ ਰਾਜ ਕਾਹਦੇ ਲਈ ਕੀਤਾ? ਦੇਖੋ, ਖਾਲਸੇ ਦੀ ਸੋਚ ਆਪਣੇ ਗੁਰੂ ਦੇ ਚਰਨਾਂ ਦੇ ਪ੍ਰਤੀ ਕੈਸੀ ਆ, ਇਹ ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਆਲੂਵਾਲੀਆ ਜੀ, ਬਾਬਾ ਜੱਸਾ ਸਿੰਘ ਰਾਮਗੜੀਆ ਜੀ ਤੋਂ ਪਤਾ ਲੱਗਦਾ ਹੈ। ਮੈਂ ਰੇਖਾ ਗੁਪਤਾ ਜੀ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਇਸ ਲਾਲ ਕਿਲੇ ਨੂੰ ਫਤਿਹ ਕੀਤਾ, ਸ਼ਾਹ ਆਲਮ II ਜਿਹੜਾ ਸੀਗਾ ਉਹ ਡਰਦਾ ਆਪਣੇ ਅੰਦਰ ਚਲੇ ਗਿਆ, ਜਿੱਥੇ ਦੀਵਾਨੇ ਖਾਸ ਅੰਦਰ, ਜਿੱਥੇ ਔਰਤਾਂ ਦਾ ਨਿਵਾਸ ਸੀਗਾ। ਲੇਕਿਨ ਸਿੱਖ ਦਾ ਕਿਰਦਾਰ ਦੇਖੋ, ਗੁਰੂ ਦਾ ਸੱਚਾ ਸਿੱਖ, ਉਹਨੇ ਕਿਹਾ ਦੀਵਾਨੇ ਖਾਸ ਅੰਦਰ ਨਹੀਂ ਜਾ ਸਕਦੇ, ਉੱਥੇ ਔਰਤਾਂ ਨੇ, ਇਹ ਛੁਪ ਜਾਵੇ, ਜਾ ਕੇ ਔਰਤਾਂ ਛੁਪ ਜਾਵੇ। ਪਰ ਸਿੱਖ ਐਸਾ ਗੁਨਾਹ ਨਹੀਂ ਕਰ ਸਕਦਾ ਕਿ ਉਸ ਦੀਵਾਨੇ ਖਾਸ 'ਚ ਜਾ ਕੇ ਔਰਤਾਂ ਦੇ ਵਿੱਚ ਜਾਵੇ। ਇਹ ਕਿਰਦਾਰ ਸੀਗਾ। ਆਖਰ ਸੰਧੀ ਕੀਤੀ ਔਰ ਸੰਧੀ ਕਰਨ ਤੋਂ ਬਾਅਦ ਮੁੱਖ ਮੰਤਰੀ ਜੀ, ਜੋ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਦੇਖਦੇ ਜੇ, ਪਵਿੱਤਰ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਹ ਚਰਨਛੋਹ ਸਥਾਨ, ਜਿੱਥੇ ਉਹਨਾਂ ਦੀ ਮਹਾਨ ਸ਼ਹਾਦਤ ਹੋਈ, ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਇਹਨਾਂ ਸਾਰੇ ਗੁਰੂ ਘਰਾਂ ਦੀ ਨਿਸ਼ਾਨਦੇਹੀ ਕੀਤੀ ਤੇ 10 ਮਹੀਨਿਆਂ ਦੇ ਅੰਦਰ ਇਹੀ ਸ਼ਰਤ ਰੱਖੀ ਸੀ ਸ਼ਾਹ ਆਲਮ ਦੇ ਨਾਲ ਕਿ ਇੱਥੋਂ ਦੀ ਚੁੰਗੀ ਅਸੀਂ ਵਸੂਲਾਂਗੇ, 10 ਮਹੀਨੇ ਖਾਲਸਾ ਦਿੱਲੀ 'ਚ ਰਹੇਗਾ ਔਰ 10 ਮਹੀਨਿਆਂ 'ਚ ਜਦੋਂ ਤੁਸੀਂ ਆਪਣੇ ਗੁਰੂ ਦੇ ਸਥਾਨ ਲੱਭ ਕੇ ਉਹਨਾਂ ਦੀ ਉਸਾਰੀ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਜਾਊਗਾ। ਤੁਸੀਂ ਦੇਖੋ, ਉਸ ਵੇਲੇ ਜਦੋਂ ਮੁਗਲਾਂ ਦਾ ਰਾਜ ਹੋਵੇ, ਕੇਵਲ ਲਾਲ ਕਿਲੇ ਨੂੰ ਜਿੱਤਣਾ ਨਹੀਂ ਕੀਤਾ, ਸ਼ਰਤਾਂ ਦੇ ਨਾਲ ਦੇ ਲਾਲ ਕਿਲੇ ਤੇ ਰਹੇ ਨੇ, ਸ਼ਰਤਾਂ ਦੇ ਨਾਲ। ਸ਼ਾਹ ਆਲਮ ਦੇ ਵੇਲੇ, ਮੁਗਲ ਦੇ ਰਾਜ ਦੇ ਵੇਲੇ ਇਹ ਤੈਅ ਕੀਤਾ ਕਿ ਅਸੀਂ ਤੇਰੇ ਇਸ ਰਾਜ ਦੇ ਅੰਦਰ ਵੀ ਆਪਣੇ ਗੁਰੂ ਦੇ ਸਥਾਨ ਬਣਾਵਾਂਗੇ। ਔਰ ਤੁਸੀਂ ਦੇਖੋ, ਸੀਸਗੰਜ ਸਾਹਿਬ ਦਾ ਉਹ ਸਥਾਨ ਹੋਵੇ, ਰਕਾਬਗੰਜ ਸਾਹਿਬ ਹੋਵੇ, ਬੰਗਲਾ ਸਾਹਿਬ ਹੋਵੇ, ਉਹ ਸਾਰੇ ਸਥਾਨ ਉਹਨਾਂ 10 ਮਹੀਨਿਆਂ 'ਚ ਇਹ ਮਹਾਨ ਸੇਵਾ ਨਿਭਾਉਣ ਦਾ ਕੰਮ ਮਹਾਨ ਜਰਨੈਲਾਂ ਨੇ ਕੀਤਾ। ਪਰ ਸਾਨੂੰ ਬਹੁਤ ਦੁੱਖ ਹੋਇਆ ਜਦੋਂ ਸਾਨੂੰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ 'ਚ ਆਉਣ ਦਾ ਮੌਕਾ ਮਿਲਿਆ, ਦਾਸ ਨੂੰ ਦਿੱਲੀ ਦੀ ਵਿਧਾਨ ਸਭਾ 'ਚ ਜਾਣ ਦਾ ਮੌਕਾ ਮਿਲਿਆ। ਅਸੀਂ ਦੇਖਿਆ ਕਿ ਇਸ ਮਹਾਨ ਇਤਿਹਾਸ ਨੂੰ ਜੋ ਲੋਕਾਂ ਨੂੰ ਪੁੱਛਦੇ ਸੀ 25,000 ਜਿਹੜੀ 30,000 ਹੈ, 30,000 ਕੀ ਆ? ਤੇ ਰੇਖਾ ਜੀ, ਲੋਕ ਇਹ ਸਮਝਦੇ ਸੀ ਮੁੱਖ ਮੰਤਰੀ ਜੀ ਕਿ ਪਤਾ ਨਹੀਂ 30,000 ਸ਼ਾਇਦ 30,000 ਕਮਰੇ ਹੋਣਗੇ। 30,000 ਕੀ ਆ? 30,000 ਉਹ ਥਾਂ ਹੈ ਸਬਜ਼ੀ ਮੰਡੀ ਦੇ ਕੋਲ, ਜਿੱਥੇ ਬਾਬਾ ਜੱਸਾ ਸਿੰਘ ਆਲੂਵਾਲੀਆ ਜੀ ਦੀ 30,000 ਫੌਜ ਨੇ ਆ ਕੇ ਇੱਥੇ ਆ ਕੇ ਡੇਰੇ ਲਾਉਣ ਦਾ ਕੰਮ ਕੀਤਾ। ਮੋਰੀ ਗੇਟ ਉਹ ਸਥਾਨ ਆ ਜਿਸ ਤੋਂ ਸੰਧ ਲਾ ਕੇ ਤੇ ਖਾਲਸੇ ਨੇ ਲਾਲ ਕਿਲੇ ਦੇ ਅੰਦਰ ਵਾਰਡ ਸਿਟੀ ਹੁੰਦੀ ਸੀ, ਲਾਲ ਕਿਲੇ ਦੇ ਅੰਦਰ ਵੜਨਾ ਕੀਤਾ, ਉਹ ਮੋਰੀ ਗੇਟ ਸੀ। ਮਠਿਆਈ ਪੁਲ ਦਿੱਲੀ ਦਾ ਇਤਿਹਾਸ ਆ। ਮਠਿਆਈ ਪੁਲ ਕੀ ਸੀ? ਜਦੋਂ ਖਾਲਸੇ ਨੇ ਇੱਥੇ ਜਿੱਤ ਹਾਸਲ ਕੀਤੀ ਤੇ ਫਿਰ ਲੰਗਰ ਪਾਣੀ ਔਰ ਮਠਿਆਈਆਂ ਦੇ ਖੁੱਲੇ ਲੰਗਰ ਲੱਗੇ, ਉਸ ਸਥਾਨ ਨੂੰ ਅੱਜ ਮਠਿਆਈ ਪੁਲ ਕਿਹਾ ਜਾਂਦਾ ਹੈ। ਔਰ ਗੁਪਤਾ ਜੀ, ਮੈਂ ਰੇਖਾ ਜੀ ਤੁਹਾਨੂੰ ਦੱਸਣਾ ਚਾਹੁੰਦਾ, ਮੁੱਖ ਮੰਤਰੀ ਜੀ, ਤੁਸੀਂ ਦੇਖੋ, ਜਰਨੈਲ ਹੁੰਦੇ ਸੀ। ਅੱਜ ਉਹਨਾਂ ਦਾ ਦਿਨ ਅਸੀਂ ਤਾਂ ਉਹਨਾਂ ਨੂੰ ਯਾਦ ਕਰਦੇ ਹਾਂ, ਜਦੋਂ ਦਿੱਲੀ ਛੱਡ ਕੇ ਜਾ ਰਹੇ ਸੀ, ਇੱਕ ਮਾਤਾ ਨੇ ਉਹਨਾਂ ਦੀ ਰਕਾਬ ਨੂੰ ਹੱਥ ਪਾ ਲਿਆ, ਕੋੜੇ ਨੂੰ, ਕਹਿੰਦੀ ਤੁਸੀਂ ਤੇ ਕਹਿੰਦੇ ਸੀ ਕਿ ਅਸੀਂ ਮੁਗਲ ਰਾਜ ਦਾ ਖਾਤਮਾ ਕਰਕੇ ਜਾਵਾਂਗੇ। ਉਹਨੇ ਕਿਹਾ ਮੁਗਲ ਰਾਜ ਦਾ ਖਾਤਮਾ ਹੈ, ਅੱਜ ਸ਼ਾਹ ਆਲਮ ਸਾਡੇ ਤੋਂ ਡਰਦਾ ਫਿਰਦਾ ਹੈ, ਸਾਡੇ ਨਾਲ ਸੰਧੀਆਂ ਕਰਦਾ ਹੈ। ਉਹਨੇ ਕਿਹਾ ਨਹੀਂ। ਉਹਨਾਂ ਫਿਰ ਆਵਾਜ਼ ਮਾਰ ਕੇ ਕਿਹਾ, ਉਹਨੇ ਕਿਹਾ ਜੇਕਰ ਤੁਸੀਂ ਇਸ ਮੁਗਲ ਰਾਜ ਦਾ ਖਾਤਮਾ ਕਰਨਾ ਚਾਹੁੰਦੇ ਜੇ, ਉਹ ਤਖਤੇ ਤਾਊਸ ਜੀ ਤੇ ਮਾਣਿਆ ਮੁਗਲਾਂ ਨੂੰ
ਜਿਸ ਤੇ ਬੈਠ ਕੇ ਉਹ ਮੁਗਲ ਫਰਮਾਨ ਸੁਣਾਉਂਦੇ ਨੇ, ਉਸ ਤਖਤੇ ਤਾਊਸ ਨੂੰ ਪੁੱਟ ਕੇ ਲੈ ਕੇ ਜਾਓ ਤਾਂ ਕਿ ਮੁਗਲਾਂ ਦੀ ਜੜ ਪੁੱਟੀ ਜਾ ਸਕੇ। ਬਾਬਾ ਬਗੇਲ ਸਿੰਘ ਜੀ ਹੁਣਾਂ ਦੀ ਫੌਜ ਵਾਪਸ ਆਉਂਦੀ ਹੈ, ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਵਾਪਸ ਆਉਂਦੇ ਨੇ, ਇੱਥੋਂ ਤਖਤੇ ਤਾਊਸ ਪੁੱਟਦੇ ਨੇ, ਹਾਥੀਆਂ ਦੇ ਨਾਲ ਬੰਨ੍ਹਦੇ ਨੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਚਰਨਾਂ 'ਚ ਉਸ ਰਾਮਗੜੀਏ ਬੁੰਗੇ ਦੇ ਪੈਰਾਂ 'ਚ ਲਿਆ ਕੇ ਰੱਖਦੇ ਨੇ ਕਿ ਇਹ ਤਖਤੇ ਤਾਊਸ ਸਾਡੇ ਅਕਾਲ ਤਖਤ ਦੇ ਚਰਨਾਂ 'ਚ ਪੈਣ ਦੇ ਕਾਬਲ ਆ। ਉਹ ਤਖਤੇ ਤਾਊਸ ਲੈ ਕੇ ਜਾਣ ਦਾ ਸਿੱਖ ਕੌਮ ਨੇ ਕੰਮ ਵਾਪਸ ਕੀਤਾ ਹੈ। ਇਹ ਸਾਡਾ ਇਤਿਹਾਸ ਸੀ, ਇਸ ਇਤਿਹਾਸ ਦਾ ਮਾਣ ਆ ਸਾਨੂੰ, ਪਰ ਉਸ ਦਾ ਦਿਨ ਮਨਾਉਣ ਦਾ ਤੇ ਛੱਡੋ ਕਿਸੇ ਨੇ ਇਸ ਇਤਿਹਾਸ ਨੂੰ ਚਰਚਾ ਕਰਨ ਦੀ ਗੱਲ ਨਹੀਂ ਕੀਤੀ। ਮੈਂ ਅੱਜ ਦੀ ਇਸ ਕਮੇਟੀ ਦੇ ਇਸ ਪ੍ਰਬੰਧਕ ਸਾਹਿਬਾਨਾਂ ਨੂੰ ਬਹੁਤ ਵਧਾਈ ਦਿੰਦਾ ਹੈ। ਔਰ ਮੈਂ ਖਾਲਸਾ ਜੀ ਤੁਹਾਨੂੰ ਦੱਸਣਾ ਚਾਹੁੰਦਾ, ਰੇਖਾ ਗੁਪਤਾ ਜੀ ਕਿਉਂਕਿ ਜਿਸ ਸੀਟ ਤੋਂ ਆਉਂਦੇ ਨੇ ਉੱਥੇ ਲਗਾਤਾਰ ਇਹਨਾਂ ਦਾ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੈ। ਰੇਖਾ ਗੁਪਤਾ ਜੀ ਲਗਾਤਾਰ ਸਿੱਖਾਂ ਦੇ ਵਿੱਚ ਉੱਥੇ ਸੇਵਾ ਕਰਦੇ ਰਹੇ, ਗੁਰੂ ਘਰਾਂ 'ਚ ਜਾ ਕੇ ਸੇਵਾ ਕਰਨੀ, ਇਹਨਾਂ ਦੇ ਪਰਿਵਾਰ ਨੇ ਸੇਵਾ ਕਰਨੀ। ਮੈਂ ਸਮਝਦਾ ਕਿ ਉਹ ਸੇਵਾਵਾਂ ਇਹਨਾਂ ਦੀ ਝੋਲੀ ਗੁਰੂ ਸਾਹਿਬ ਨੇ ਤਰਸ ਰੂਪ 'ਚ ਪਾਈਆਂ ਨੇ ਔਰ ਇਹਨਾਂ ਨੂੰ ਇੰਨੇ ਵੱਡੇ ਮਾਣ ਮਿਲੇ ਨੇ। ਜੋ ਰੇਖਾ ਜੀ ਮੁੱਖ ਮੰਤਰੀ ਬਣੇ ਔਰ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੈਮੋਰੀਅਲ ਦੀ ਗੱਲ ਦੱਸ ਰਿਹਾ ਸੀ ਇਹਨਾਂ ਨੂੰ ਕਿ ਬੜੀ ਸਸਤਾ ਹਾਲਤ 'ਚ ਆ। ਇਹਨਾਂ ਨੇ ਤੁਰੰਤ ਕਪਿਲ ਮਿਸ਼ਰਾ ਮੰਤਰੀ ਨੂੰ ਬੁਲਾਇਆ, ਉਹਨਾਂ ਨੇ ਕਿਹਾ ਕਿ ਤੁਸੀਂ ਤੁਰੰਤ ਪ੍ਰੋਗਰਾਮ ਬਣਾਓ ਔਰ ਕੱਲ੍ਹ 'ਚ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਸ ਪਵਿੱਤਰ ਜਿਸ ਨੇ ਇੰਨੀ ਵੱਡੀ ਮਹਾਨ ਸ਼ਹਾਦਤ ਹੋਈ ਹੋਵੇ ਉਹਨਾਂ ਦੇ ਨਾਮ ਤੇ ਇੱਕ ਮੈਮੋਰੀਅਲ ਬਣਿਆ ਹੋਵੇ ਔਰ ਉਹਦੀ ਹਾਲਤ ਖਸਤਾ ਹੋ ਚੁੱਕੀ ਹੋਵੇ। ਇਹ ਬਹੁਤ ਵੱਡਾ ਪਾਪ ਹੋਊਗਾ, ਇਹ ਬਹੁਤ ਵੱਡਾ ਬੇਇਨਸਾਫੀ ਹੋਊਗੀ। ਅਗਲੇ ਦਿਨ ਹੀ ਅਸੀਂ ਉੱਥੇ ਗਏ ਔਰ ਜਾ ਕੇ ਉਹਦੇ ਹਾਲਾਤ ਦੇਖੇ। ਅਸੀਂ ਜਿਵੇਂ ਮੁੱਖ ਮੰਤਰੀ ਨੇ ਦੱਸਿਆ, ਮੁੱਖ ਮੰਤਰੀ ਨੇ ਕਿਹਾ ਜਿੰਨਾ ਵੀ ਪੈਸਾ ਲੱਗਣਾ ਹੈ ਮੇਰੇ ਵੱਲੋਂ ਅੱਖਾਂ ਬੰਦ ਕਰਕੇ ਸਾਈਨ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੈਮੋਰੀਅਲ ਦਾ ਕੰਮ ਤੁਰੰਤ ਸ਼ੁਰੂ ਕਰਾਇਆ ਜਾਵੇ। ਇਹ ਉਸੇ ਵੇਲੇ ਮੁੱਖ ਮੰਤਰੀ ਜੀ ਨੇ ਆਦੇਸ਼ ਦੇਣ ਦਾ ਕੰਮ ਕੀਤਾ। ਔਰ ਇਹ ਪਿਆਰ ਸ਼ਰਧਾ ਤੇ ਸਤਿਕਾਰ ਆ ਗੁਰੂ ਦੇ ਚਰਨਾਂ ਦੇ ਨਾਲ, ਕਿਉਂਕਿ ਇਹ ਜੋ ਬਖਸ਼ਿਸ਼ਾਂ ਇਹਨਾਂ ਤੇ ਹੋਈਆਂ ਨੇ ਉਹ ਗੁਰੂ ਦੇ ਤਰਸ ਸਦਕੇ ਆ। ਮੈਂ ਮਾਨਨੀਆ ਮੁੱਖ ਮੰਤਰੀ ਜੀ ਨੂੰ ਦੱਸ ਰਿਹਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਪ੍ਰਕਾਸ਼ ਪੁਰਬ ਦਾ ਦਿਹਾੜਾ ਬਹੁਤ ਮਹਾਨ ਦਿਨ ਹੋਊਗਾ। ਮੈਂ ਇਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ, ਸੰਗਤ ਦੇ ਚਰਨਾਂ 'ਚ, ਕਿ ਜਦੋਂ ਕਿ ਆਪਾਂ ਪੂਰਾ 1 ਸਾਲ ਤੋਂ ਜਿਵੇਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਮਨਾ ਰਹੀ ਆ, ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਆਪਣੇ ਪ੍ਰੋਗਰਾਮ ਸ਼ੁਰੂ ਕੀਤੇ ਧਰਮ ਪ੍ਰਚਾਰ ਦੇ। ਮੈਂ ਪਰਸੋਂ ਵੀ ਦੇਖ ਲਿਆ ਸੀ ਕਾਲਕਾ ਸਾਹਿਬ, ਤੁਹਾਡੇ ਸਮਾਗਮਾਂ ਨੂੰ ਤੁਸੀਂ ਬਹੁਤ ਨੇਕ ਕੰਮ ਕਰ ਰਹੇ ਜੇ। ਮੈਂ ਮਾਨਨੀਆ ਮੁੱਖ ਮੰਤਰੀ ਜੀ ਨੂੰ ਵੀ ਕਹਿ ਰਿਹਾ ਸੀਗਾ ਕਿ ਅਸੀਂ ਇਸ ਨੂੰ ਬਹੁਤ ਸ਼ਾਨੋ ਸ਼ੌਕਤ ਨਾਲ ਮਨਾਉਣਾ ਹੈ ਤੇ ਮੈਨੂੰ ਮਾਨਨੀਆ ਮੁੱਖ ਮੰਤਰੀ ਜੀ ਕਹਿ ਰਹੇ ਸੀ ਕਿ ਤੁਰੰਤ ਟੀਮ ਦਾ ਗਠਨ ਕਰੋ ਔਰ ਜੋ ਅਸੀਂ ਕਰ ਸਕੀਏ, ਇਹ ਬਹੁਤ ਵੱਡਾ ਧਰਤੀ ਤੇ ਜੋ ਉਪਕਾਰ ਆ ਗੁਰੂ ਦਾ, ਜੇ ਅਸੀਂ ਉਹਦੇ 'ਚ ਅੰਸ਼ ਜਿੰਨਾ ਵੀ ਕੋਈ ਹਿੱਸਾ ਪਾ ਸਕੀਏ ਤੇ ਸਾਨੂੰ ਜ਼ਰੂਰ ਪਾਉਣਾ ਚਾਹੀਦਾ ਹੈ। ਸਾਡੀ ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਚੁਣੀ ਹੋਈ ਸਰਕਾਰ ਆ, ਇਹ ਸਰਕਾਰ ਖਾਲਸੇ ਦੀ ਚੁਣੀ ਹੋਈ ਸਰਕਾਰ ਆ ਔਰ ਇਹ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਵੀ ਬਹੁਤ ਵੱਡੇ ਪੱਧਰ ਤੇ ਇਸ ਦਿੱਲੀ ਦੀ ਧਰਤੀ ਤੇ ਮਨਾਉਣਾ ਕਰੂਗੀ। ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਦਿਆਂ, ਮੈਂ ਮਾਨਨੀय ਮੁੱਖ ਮੰਤਰੀ ਜੀ ਨੂੰ ਇਹ ਵੀ ਕਿਹਾ ਸੀ ਔਰ ਇਹਨਾਂ ਨੇ ਤੁਰੰਤ ਕਿਹਾ ਕਿ ਦੇਖੋ ਸਾਨੂੰ ਵੱਧ ਤੋਂ ਵੱਧ ਐਸੇ ਕਾਰਜ ਕਰਨੇ ਚਾਹੀਦੇ ਨੇ। ਮੈਂ ਵੀ ਉਪਕਾਰ ਸਮਝਦੀ ਹਾਂ ਕਿ ਜੋ ਮੇਰੇ ਤੇ ਮੇਰੇ ਮਾਲਕ ਦਾ ਹੋਇਆ ਏ ਔਰ ਸਾਨੂੰ ਅਗਰ ਕੁਝ ਕਰਕੇ ਅਸੀਂ ਕੌਮ ਲਈ ਕੁਝ ਕਰ ਸਕੀਏ ਤੇ ਸਾਡੇ ਵੱਡੇ ਭਾਗ ਹੋਣਗੇ। ਬਸੰਤ ਵਿਹਾਰ ਅੰਦਰ ਹਰਮੀਤ ਸਿੰਘ ਕਾਲਕਾ ਜੀ ਪ੍ਰਧਾਨ ਸਾਹਿਬ, ਜੋ ਤੁਹਾਡੀ ਲੰਬੇ ਸਮੇਂ ਤੋਂ ਮੰਗ ਸੀਗੀ ਕਿ ਸਾਨੂੰ ਉੱਥੇ ਕਾਲਜ ਵਾਸਤੇ ਜਗ੍ਹਾ ਮਿਲੇ ਔਰ ਉਹ ਜਿਹੜੀ ਸਾਡਾ ਬਸੰਤ ਵਿਹਾਰ ਦਾ ਸਕੂਲ ਆ ਉਹਦੇ ਅੰਦਰ ਅਸੀਂ ਲਾਅ ਕਾਲਜ ਬਣਾ ਸਕੀਏ। ਮੈਂ ਕਾਲਕਾ ਜੀ ਆਪਣੀ ਸਰਕਾਰ ਔਰ ਮੇਰੀ ਮਾਨਯੋਗ ਮੁੱਖ ਮੰਤਰੀ ਜੀ ਦੇ ਵਿਸ਼ਵਾਸ ਦੇ ਨਾਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੇਰੀ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇਹ ਤੁਹਾਨੂੰ ਆਸ਼ਵਾਸਨ ਆ, ਤੁਸੀਂ ਆਪਣੇ ਕੰਮ ਨੂੰ ਅੱਗੇ ਵਧਾਓ ਔਰ ਅਸੀਂ IP ਯੂਨੀਵਰਸਿਟੀ ਤੋਂ ਤੁਹਾਡਾ ਲਾਅ ਕਾਲਜ ਬਣਾਉਣ ਵਾਸਤੇ, ਖਾਲਸੇ ਦਾ ਪਹਿਲਾ ਲਾਅ ਕਾਲਜ ਬਣਾਉਣ ਵਾਸਤੇ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਸ਼ਹਾਦਤ ਤੇ ਇਹ ਦਿੱਲੀ ਦੀ ਸਰਕਾਰ ਦਾ ਉਹਨਾਂ ਦੇ ਚਰਨਾਂ ਦੇ ਅੰਦਰ ਇੱਕ ਛੋਟਾ ਜਿਹਾ ਸ਼ਰਧਾ ਤੇ ਸਤਿਕਾਰ ਹੋਊਗਾ। ਔਰ ਮੈਂ ਮਾਨਯੋਗ ਮੁੱਖ ਮੰਤਰੀ ਜੀ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਤੇ ਜੋ ਇਹ ਤਰਸ ਆ ਇਹ ਮੇਰੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੈ। ਮੇਰੀ ਪਹਿਚਾਣ ਕੇਵਲ ਇਹੀ ਆ ਕਿ ਮੈਂ ਇਸ ਮਾਲਕ ਦੇ ਦਰ ਦਾ ਕੁੱਕਰ, ਇਸ ਮਾਲਕ ਦੇ ਦਰ ਦੀ ਸੇਵਾ ਕੀਤੀ ਆ। ਅੱਜ ਦੁਨੀਆ 'ਚ ਜੇ ਮੇਰੀ ਇਹ ਪਹਿਚਾਣ ਆ, ਮੈਨੂੰ ਕੋਈ ਮੰਤਰੀ ਦੇ ਰੂਪ 'ਚ ਨਹੀਂ ਜਾਣਦਾ, ਉਹ ਮੈਨੂੰ ਬਣੇ ਨੂੰ 60 ਦਿਨ ਹੋਏ ਨੇ। ਅਗਰ ਮੇਰੀ ਦੁਨੀਆ 'ਚ ਕੋਈ ਪਹਿਚਾਣ ਆ ਤੇ ਉਹ ਕੇਵਲ ਇਸ ਗੱਲ ਦੀ ਪਹਿਚਾਣ ਆ
कि मैं इस दर का कुकर हाँ, मैं गुरु तेग बहादुर साहब के दर का कुकर हाँ और मेरा इन्ना अटूट विश्वास है मेरे मालिक के चरणों के अंदर। मैं हमेशा कहना, अज फिर कह देवां कि जे मेरे मालिक का हुक्म हो जाए तो मैं समुंदर पार कर सकदा है चल के, मेरे मालिक का मेरे ते हुक्म हो जाए तो कई अग दे दरिया पार कर सकदा चल के। मैं जानदा है कि जदों गुरु तेग बहादुर साहब तरस करते हैं तो फिर उहदे ते कोई औंकड़ियां दुनिया दी कोई औंकड़ा उसको रोक नहीं सकदियां। मेरा इन्ना अटूट विश्वास आ, मेरे को जो कुछ भी है मेरे चोली मालिक ने खैर पाई आ, ये मेरे मालिक ने इन्हां संगतां दे चरनां सदके खैर पाई आ, वरना ये असंभव सीगा उस सीट तो जित के आउणा जिथे कदी भी साडी पार्टी नूं मौका नहीं मिलता। जदों दी सीट बनी आ उदों दा ही कदी साडी पार्टी नूं मौका नहीं मिलिया। जदों भी मौका मिलिया गुरु तेग बहादुर साहब ने दास दी झोली उही खैर पाई आ ते दास नूं ही उत्थों बना के भेजिया है। सो मैं अपनी संगत दा बहुत बहुत कोटि कोट धन्यवाद करदा। संगत जी, जो मेरी सरकार ने मैनूं माण दिता, मेरे देश के प्रधानमंत्री नरेंद्र मोदी जी ने मैनूं माण दिता है, वो माण आप संगतां दे करके दिता है। वो खैर मेरी झोली जिहड़ी पाई है गुरु तेग बहादुर साहब ने, उहदे सच्चे उहदी सच्ची जिहड़ी आह सी जो तुसीं मेरी सेवा दे सदके पाई वो तुहाडे सदके आ। सो मैं तुहाडे सारियां संगतां दे चरनां च सीस नवा के आप जी दा कोटान कोट धन्नवाद करदा है। तो गुरु साहब मेरे ते इसे तरह तरस बनाई रखण, इसे तरह अपने चरनां दा कुकर बना के रखण। मेरी आउण वाली कुल दर कुल मैं तुहाडे लई ते अपने लिए यही अरदास करदा है कि साडी आउण वाली कुल दर कुल इस मालिक दे महान चरनां दी सेवा कर सके, कुकर बन के असीं इस मालिक दी सेवा कर सकीए। यही साडी खुशकिस्मती और यही साडे ते मालिक तरस बनाई रखे। आप संगतां दा बहुत बहुत धन्नवाद। सारियां ही मंच असीन बहुत ही सत्कारयोग सारियां सिख साहिबान संगतां दा मैं दिल दियां गहराइयां चों धन्नवाद करदा हां। वाहिगुरू जी का खालसा, वाहिगुरू जी की फतेह। खालसा जी, खालसे दा दिहाड़ा है, मुख मंत्री आई आ तो जकारे दे रूप च जवाब दिया करो। जिहड़ा जकारा हुंदा है ना, ये फतेह का जकारा, अज का फतेह दिवस आ, फतेह का दिहाड़ा है और माननीय मुख मंत्री नूं पता लगे कि साडे च किन्ना क जोश है उस फतेह वास्ते। दिल्ली भी फतेह तां ही होई आ। बहुत बहुत धन्यवाद। सत श्री अकाल। सत श्री अकाल। बहुत बहुत धन्यवाद। मैं क्या सी बहुत बहुत धन्यवाद साबका प्रधान सरदार मनजिंदर सिंह सिरसा जी का, जो उसे जोश दे नाल उसे बेबाकी दे नाल हाली भी बोलते हैं। सो मैं हुण बेनती करा प्रधान हरमीत सिंह जी कालका, जनरल सकत्तर जगदीप सिंह जी कालों, साडे आए हुए अज मुख मेहमान श्रीमती रेखा गुप्ता जी, मुख मंत्री दिल्ली सरकार भारत सरकार, जो पहली बारी मुख मंत्री बने। बोले सो निहाल। बोले सो निहाल। जो एक श्री साहब ते सिरों पाओ और एक मोमेंटो के नाल दिल्ली सिख गुरुद्वारा प्रबंधक कमेटी वालों उन्हों का सन्मान किया जाना, सरदार मनजिंदर सिंह जी सिरसा उन्होंने वालों भी। सो हुण मैं बेनती करा सरदार मनजिंदर सिंह सिरसा उन्हों का सन्मान दिल्ली सिख गुरुद्वारा प्रबंधक कमेटी वालों सरदार हरविंदर सिंह जी केपी और सरदार आत्मा सिंह जी लुबाणा उन्होंने वालों किया जाना। बोले सो निहाल। और साडी वड्डी भैन साडे इलाके तो MP बीबी कमलजीत सहरावत जी, वो भी बहुत सोहने बुलारे ने, पंजाबी भी बहुत सोहनी बोल लेंदे ने। बोले सो निहाल। सो बहुत बहुत धन्यवाद आए हुए सारे ही मेहमानों का। सो मैं हुण बेनती करा श्रीमती रेखा गुप्ता जी, मुख मंत्री दिल्ली सरकार, वो भी अपने दिल के वलवले और कुछ शब्द आप सब संगतां नाल साझे करना चाहते हैं। मैं उन्होंने बेनती करदा कि स्टेज पर आ जान। श्रीमती रेखा गुप्ता जी।
वाहेगुरु जी दा खालसा ते वाहेगुरु जी दी फतेह। आज का बहुत ही सुंदर दिन, दिल्ली फतेह दिवस, और इतना भव्य आयोजन, गुरु साहब का इतना सुंदर संकीर्तन यहाँ हुआ। मैं बहुत बहुत बधाई देना चाहती हूँ हमारे बड़े भाई सरदार हरमीत सिंह जी कालका जी को, जो प्रेसिडेंट हैं गुरुद्वारा समिति के, जिनकी अगुवाई में आज का ये भव्य कार्यक्रम लाल किले के इस प्रांगण में हो रहा है। साथ ही श्री जगदीप सिंह कालो जी, श्री जसप्रीत सिंह कर्मसार जी, हमारी बहुत ही प्यारी और लोकप्रिय सांसद बहन कमलजीत सहरावत जी, और मेरे साथ कैबिनेट में कंधे से कंधा मिला करके दिल्ली के लिए काम कर रहे भाई मनजींदर सिंह सिरसा जी, और मंच पे उपस्थित सभी संत समाज और आई हुई सभी संगत, आप सबको मेरी ओर से बहुत ढेर सारी बधाई, शुभकामनाएं। जो आज का दिन, जो हम सब के लिए बड़े गर्व का दिन है, दिल्ली फतेह दिवस, जब हमारे गुरुओं की अगुवाई में दिल्ली को फतेह किया गया। अभी भाई सिरसा जी ने बताया कैसे 30 हजारी का नाम 30 हजारी पड़ा, जब उन्होंने, पूरी सेना ने यहाँ लंगर डाला और यहीं से मोरी गेट से घुसते हुए लाल किले की दीवार तोड़ी, तो उसका नाम मोरी गेट पड़ा। मिठाई पुल पर वहाँ के लोगों के साथ फतेह के बाद जब मिठाइयाँ आपस में बांटी गई, तो उस पुल का नाम मिठाई पुल पड़ा। इतना गौरवशाली इतिहास हमारे सिख समाज का है। इतनी बड़ी फतेह आपने पूरे समाज के सिख बंधुओं ने उस समय दिल्ली में की, और उसे बार बार यहाँ याद करने का हर साल, और आने वाली पीढ़ियों को ये गौरवशाली इतिहास बताने का दिन, ये सेलिब्रेशन, मैं आप सबको, पूरी गुरुद्वारा प्रबंधक कमेटी को बहुत बहुत दिल की गहराई से बधाई देती हूँ। घोषणाएं तो मैंने करनी थी, पर सिरसा जी मेरे भाई पहले ही मेरी सारी घोषणाएं कर गए। असल में उनकी भी गलती नहीं है। कैबिनेट में मेरे साथ काम जब करते हैं तो मैं बहुत सारा काम इनके जिम्मे कर देती हूँ, और वो इतने एक्टिव हैं, हर चीज की इतनी समझ रखते हैं, और सरकार में मुख्यमंत्री के नाते जितना सपोर्ट मुझे वो करते हैं, इसलिए उनको अब हैबिट पड़ गई सारे काम फटाफट करने की। तो उन्होंने सोचा कि जब तक रेखा दीदी बोलेगी मैं पहले बता देता हूं। पर सच में हमने ये सारी बातें जो आदरणीय मेरे भाई सिरसा जी ने कही, मैं मन से ये सोचती हूँ कि दिल्ली के अपने सिख समाज के लिए मैं जितना कर लूँ उतना कम है। तो जो सेवा भी समाज मेरे जिम्मे, हमारी सरकार के जिम्मे लगाएगा, उसमें कभी हम अपने आप को पीछे नहीं होने देंगे, हर काम को आगे बढ़ के करेंगे। क्योंकि सिख समाज का बड़ा आशीर्वाद हमेशा भारतीय जनता पार्टी को मिला है। पहले दिल्ली में 7 सांसद जिताए, जिसमें हमारी बहन कमलजीत सहरावत जी को वेस्ट दिल्ली से इतनी बड़ी जीत हासिल कराई, और उसके बाद दिल्ली में सरकार बनाते हुए सिरसा जी को, मुझको, हम जैसे सभी विधायकों को जिता करके आपने विधानसभा में भेजा है। और आपका ये आशीर्वाद दिल्ली के लिए एक नया अध्याय लिखने वाला है। दिल्ली की डेवलपमेंट के लिए, दिल्ली में हर प्रकार से जनता के हित के कामों को शुरू करने के लिए आपकी ये सारी ब्लेसिंग हमारे काम आने वाली है। और उससे भी ज्यादा खुशी की बात है कि सिरसा जी जैसा
एक प्रतिनिधित्व आपने हमें दिया है, जो ना केवल समाज की आवाज वहां उठाते हैं, बल्कि पूरी दिल्ली के लिए, पूरे देश के लिए हमेशा हित के लिए काम करते हैं, आगे बढ़ चढ़ के दिन रात मेहनत करते हैं। मैं आज दिल्ली सरकार की ओर से और हमारे देश के प्रधानमंत्री आदरणीय मोदी जी, जिनके नेतृत्व में दिल्ली सरकार काम कर रही है, आप सभी को दिल्ली फतेह दिवस की बहुत ढेर सारी बधाई देते हुए यही कहना चाहूंगी कि गुरु साहब की कृपा हम सब पे यूं ही बनी रहे और दिल्ली प्रगति के रास्ते पे आगे बढ़ती रहे। आप सबका बहुत बहुत धन्यवाद। आदरणीय कालका जी का बहुत बहुत धन्यवाद, जिन्होंने मुझे यहाँ बुला करके आज के इस भव्य आयोजन का हिस्सा बनाया। मैं आपकी बहन के नाते हमेशा सिख समाज के साथ उनके सुख दुख में हमेशा खड़ी मिलूंगी। मैं आज गुरु साहब के चरणों में ये फिर से संकल्प लेती हूँ। मिल करके बोलेंगे, वाहिगुरु जी दा खालसा। बहुत बहुत धन्यवाद। बहुत बहुत धन्यवाद ਮੁੱਖ ਮੰਤਰੀ ਰੇਖਾ ਗੁਪਤਾ ਜੀ, ਜੋ ਉਚੇਚੇ ਤੌਰ ਤੇ ਆਪਣੇ ਸਕੇਡਿਊਲ ਚੋਂ ਸਮਾਂ ਕੱਢ ਕੇ ਸਮਾਂ ਕੀਮਤੀ ਬਣਾਉਣ ਵਾਸਤੇ ਜਿਹੜੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਆ ਜਾਂਦਾ, ਉਹ ਸਮਾਂ ਵੀ ਕੀਮਤੀ ਬਣ ਜਾਂਦਾ। ਜੀ ਆਇਆਂ ਦਿੱਲੀ ਦੀ ਸਾਰੀ ਸੰਗਤਾਂ ਵੱਲੋਂ ਜੀ ਆਇਆਂ ਕਰਦੇ ਆ, ਦਿੱਲੀ ਕਮੇਟੀ ਵੱਲੋਂ ਜੀ ਆਇਆਂ ਕਰਦੇ ਆ। ਸੋ ਹੁਣ ਮੈਂ ਬੇਨਤੀ ਕਰਾਂ, ਬਾਬਾ ਸੱਜਣ ਸਿੰਘ ਜੀ ਜੋ USA ਤੋਂ ਆਏ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਸੂਰਮਾ ਸਿੰਘ ਨੇ, ਸਿੱਖ ਕੌਮ ਦੇ ਬਹੁਤ ਹੀ ਵਿਦਵਾਨ ਪ੍ਰਚਾਰਕ ਨੇ। मैं उन्होंने बेनती करदा कि सतगुरां की हजूरी में आ जान। बाबा सज्जन सिंह जी USA वाले। भाई अमरीक सिंह जी ते भाई ज्ञान सिंह जी, ਇਹ ਵੀਰ ਵੀ ਅਮਰੀਕਾ ਤੋਂ ਆਏ ਨੇ। ਉਚੇਚੇ ਤੌਰ ਤੇ ਜੋ ਸਿੱਖ ਕੌਮ ਦੇ ਪ੍ਰਚਾਰਕ ਨੇ, ਇਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਸਰਦਾਰ ਅਮਰੀਕ ਸਿੰਘ ਜੀ, ਸਰਦਾਰ ਗਿਆਨ ਸਿੰਘ ਜੀ, ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਸਰਦਾਰ ਪਰਮਵੀਰ ਸਿੰਘ ਜੀ USA ਅਮਰੀਕਾ ਤੋਂ ਆਏ ਨੇ ਵੀਰ। ਉਚੇਚੇ ਤੌਰ ਤੇ ਇਹਨਾਂ ਦਾ ਸਨਮਾਨ ਬਣਦਾ, ਦਿੱਲੀ ਕਮੇਟੀ ਵੱਲੋਂ ਕੀਤਾ ਜਾਣਾ। सरदार अमरीक सिंह जी ते ज्ञान सिंह जी स्टेज ते आ जान। सो बाबा सज्जन सिंह जी, उन्होंने मैं बेनती करदा कि ਉਹ ਕੁਝ ਮਿੰਟ ਆਪ ਸਭ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਮਾਈਕ ਦੇ ਦਿੰਦੇ। ਹਲੋ, ਮਾਈਕ ਆਪਣੇ ਹੱਥ 'ਚ ਫੜ ਲਓ ਜੀ। जुगो जुगो टल चबर शरत तख्त के मालक धन गुरु ग्रंथ साहिब जी की हजूरी विच गुरु का खास रूप गुरु खालसा गुरु की साजी नवाजी साध संगत जी, गुरु कर की धरती बख्शिश बख्शी हुई फतेह अर्ज करदा। फतेह बगज के बुलावे जी। वाहिगुरु जी का खालसा, वाहिगुरु जी की फतेह। मैं मेरे को इन्ने चंगे शब्द नहीं जिन्हां शब्दां द्वारा मैं सिख गुरुद्वारा प्रबंधक कमेटी दिल्ली का धन्नवाद कर सकां। जदों मैनू सरदार गुरदीप सिंह जी कालम का फोन गया भी तुसीं फतेह दिवस से आना, मैं बहुत हैरान होया भी मेरे वर्गे भी कोई फोन आ सकता है। तो इन्होंने बड़ी गरीब नवाजी की है। मैनू साध संगत जी धोड़े में बैठ के ये अज पवित्र समा आनंद मानने का समा मिलिया। ये उद्यम है सरदार नरेंद्र सिंह जी हुंदल साहब का, उन्होंने सारा ये प्रोग्राम बनाया। मैं बहुता समा नहीं लेना क्योंकि एक एक मिनट कीमती है। जो कि सरदार जस्सा सिंह जी आलूवालिया,
ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਸਰਦਾਰ ਬਘੇਲ ਸਿੰਘ ਜੀ ਪਿੰਡ ਬੰਡਾਲਾ ਤੋਂ ਅਰਦਾਸ ਕਰਕੇ ਦਿੱਲੀ ਫਤਿਹ ਕਰਨ ਵਾਸਤੇ ਇੱਥੇ ਪਹੁੰਚੇ। ਉਹਨਾਂ ਨੇ ਦਿੱਲੀ ਫਤਿਹ ਕੀਤੀ। ਅਸੀਂ ਉਹਨਾਂ ਦੀ ਯਾਦ ਵਿੱਚ ਪਿੰਡ ਬੰਡਾਲਾ ਵਿੱਚ ਉਹਨਾਂ ਦੇ ਨਾਂ 'ਤੇ ਅਕੈਡਮੀ ਬਣਾ ਰਹੇ ਹਾਂ। ਤੇ ਦੂਸਰੀ ਮੇਰੀ ਬੇਨਤੀ ਹੈ, ਉਹਨਾਂ ਦੇ ਨਾਂ 'ਤੇ ਅਸੀਂ ਚੇਅਰਪਰਸਨ ਯੂਨੀਵਰਸਿਟੀ ਵਿੱਚ ਉਦਮ ਕੀਤਾ ਬਣਾਉਣ ਦਾ। ਇਹ ਤੁਹਾਡੀ ਕਿਰਪਾ ਕਰਕੇ ਸਭ ਕੁਝ ਹੋਏਗਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਨਾਲ ਹੀ ਮੈਂ ਇਹ ਵੀ ਬੇਨਤੀ ਕਰ ਦੇਵਾਂ, ਮੈਨੂੰ ਅੱਜ ਸ਼ਾਮੀ ਅੰਮ੍ਰਿਤਸਰ ਤੋਂ ਫੋਨ ਆਇਆ ਵੀ ਤੁਸੀਂ ਪਹੁੰਚੋ ਜਲਦੀ, ਕੋਈ ਜ਼ਰੂਰੀ ਕੰਮ ਹੈ। ਮੈਂ ਤੁਹਾਡੇ ਕੋਲ, ਮੇਰਾ ਚਿੱਤ ਨਹੀਂ ਕਰਦਾ ਜਾਣ ਨੂੰ, ਜਿੰਨਾ ਤੁਸੀਂ ਸੋਹਣਾ ਪ੍ਰੋਗਰਾਮ ਹੈ। ਮੈਂ ਹਰ ਸਾਲ ਹੀ ਆਇਆ ਕਰਾਂਗਾ ਜਿੰਨਾ ਚਿਰ ਮੇਰੀ ਜ਼ਿੰਦਗੀ ਰਹੀ। ਮੈਂ ਗੁਰਦੁਆਰਾ ਸਿੱਖ ਕਮੇਟੀ ਦਾ ਬਹੁਤ ਫੇਰ ਧੰਨਵਾਦ ਕਰਦਾ, ਬਹੁਤ ਬਹੁਤ ਵਧਾਈ ਦਿੰਦਾ। ਫਤਿਹ ਗੱਜ ਕੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਸੱਜਣ ਸਿੰਘ ਜੀ ਜੋ USA ਤੋਂ ਆਏ ਨੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੀ ਜਗ੍ਹਾ 'ਤੇ ਜਲਦੀ ਤੋਂ ਜਲਦੀ ਸੱਜ ਜਾਓ, ਕਿਉਂਕਿ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਵਿਦਵਾਨ ਕੀਰਤਨੀਏ ਜੋ ਗੁਰੂ ਰਾਮਦਾਸ ਜੀ ਦੀ ਨਗਰੀ ਤੋਂ ਚੱਲ ਕੇ ਆਏ ਨੇ, ਆਪ ਸਭ ਸੰਗਤਾਂ 'ਤੇ ਸਨਮੁਖ ਨੇ, ਸਟੇਜ 'ਤੇ ਸੱਜ ਗਏ ਨੇ। ਆਪਾਂ ਉਹਨਾਂ ਦਾ ਕੀਰਤਨ ਸਰਵਣ ਕਰਾਂਗੇ, ਕਿਉਂਕਿ ਹੁਣ ਇਸ ਤੋਂ ਬਾਅਦ ਸਾਰੇ ਕੀਰਤਨੀ ਜਥੇ ਹੀ ਨੇ। ਜਦੋਂ ਤੱਕ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਆਪਣੇ ਸਾਜ਼ ਸੈੱਟ ਕਰ ਰਹੇ ਨੇ, ਮੈਂ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਉਹਨਾਂ ਨੂੰ ਬੇਨਤੀ ਕਰਾਂ ਕਿ ਕੁਝ ਮਿੰਟਾਂ ਵਾਸਤੇ, ਸਮੇਂ ਦਾ ਧਿਆਨ ਰੱਖਦਿਆਂ ਕੁਝ ਮਿੰਟਾਂ ਵਾਸਤੇ ਆਪ ਸਭ ਸੰਗਤਾਂ ਦੇ ਦਰਸ਼ਨ ਕਰਨਗੇ। ਉਸ ਤੋਂ ਉਹਨਾਂ ਤੋਂ ਉਪਰੰਤ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਸਰਦਾਰ ਅਨੂਪ ਸਿੰਘ ਜੀ ਘੁੰਮਣ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਸਰਦਾਰ ਅਨੂਪ ਸਿੰਘ ਜੀ ਘੁੰਮਣ। ਬੋਲੇ ਸੋ ਨਿਹਾਲ। ਸੋ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਗੁਰਦਾ ਗੱਦੀ ਉੱਪਰ ਸੁਭਾਇਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ ਦਿੱਲੀ ਦੀ ਧਰਤੀ ਲਾਲ ਕਿਲੇ ਤੇ ਦਿੱਲੀ ਫਤਿਹ ਦਿਵਸ ਮਨਾ ਰਹੀਆਂ ਸਿੱਖ ਸੰਗਤਾਂ, ਆਓ ਸਾਰੇ ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਪਾਵਨ ਪਵਿੱਤਰ ਗੁਰ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੀਆਂ ਸੰਗਤਾਂ ਗੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਵੱਲੋਂ ਜੋ ਦਿੱਲੀ ਨੂੰ ਫਤਿਹ ਕੀਤਾ ਗਿਆ, ਅੱਜ ਉਸ ਦਿੱਲੀ ਫਤਿਹ ਦਿਵਸ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਗੁਰਮੁਖ ਪਿਆਰੇ ਭਾਈ ਰਵਿੰਦਰ ਸਿੰਘ, ਜਿਨ੍ਹਾਂ ਪਾਸੋਂ ਆਪ ਜੀ ਨੇ ਰਸ ਭੈਨਾ ਕੀਰਤਨ ਸਰਵਣ ਕਰਨਾ। ਗੁਰੂ ਪਿਆਰਿਓ, ਇਹ ਖਾਲਸਾ ਪੰਥ ਵੱਲੋਂ ਜਿਹੜਾ ਇਤਿਹਾਸ ਸਿਰਜਿਆ ਗਿਆ, ਜਿਸ ਤਰੀਕੇ ਦੇ ਨਾਲ ਇਸ ਦਿੱਲੀ ਨੂੰ ਫਤਿਹ ਕੀਤਾ, ਕੱਲ੍ਹ ਨੂੰ ਜੋ ਖਾਲਸਾ ਜਰਨੈਲੀ ਮਾਰਚ ਹੈ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਤਸਮੇਸ ਤਰਨਾ ਦਲ, ਔਰ ਇਸੇ ਤਰ੍ਹਾਂ ਦਲ ਬਾਬਾ ਬਿਧੀ ਚੰਦ ਔਰ ਤਰਨਾ ਦਲ ਬਾਬਾ ਬਕਾਲਾ ਤੇ ਹੋਰ ਨਿਹੰਗ ਸਿੰਘ ਜਥੇਬੰਦੀਆਂ, ਸਮੁੱਚੇ ਦਲ ਪੰਥ ਘੋੜਿਆਂ ਹਾਥੀਆਂ ਸਮੇਤ ਦਿੱਲੀ ਦੀ ਧਰਤੀ ਤੇ ਪੁੱਜ ਚੁੱਕੇ ਹੈ, ਜਿਨ੍ਹਾਂ ਨੇ ਕੱਲ੍ਹ ਨੂੰ ਇਹ ਜਰਨੈਲੀ ਮਾਰਚ ਦੀ ਅਗਵਾਈ ਕਰਨੀ ਹੈ ਤੇ ਉਸ ਇਤਿਹਾਸ ਨੂੰ ਰੂਪਮਾਨ ਕਰਨਾ ਕਿ ਕਿਸ ਤਰ੍ਹਾਂ ਜਥੇਦਾਰ ਬਾਬਾ ਬਘੇਲ ਸਿੰਘ ਜੀ, ਜਥੇਦਾਰ ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਜਥੇਦਾਰ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਤੇ ਬਾਕੀ ਸਿੱਖ ਜਰਨੈਲਾਂ ਨੇ, ਸਿੱਖ ਫੌਜਾਂ ਨੇ ਇਸ ਦਿੱਲੀ ਨੂੰ ਫਤਿਹ ਕੀਤਾ ਸੀ। ਇਹ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਦਿੱਲੀ ਫਤਿਹ ਦਿਵਸ ਦੀਆਂ ਮੈਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਵਧਾਈਆਂ ਦਿੰਦਾ ਹਾਂ। ਔਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਵਧਾਈ ਦੀ ਪਾਤਰ ਹੈ ਕਿ ਜਿਨ੍ਹਾਂ ਦੇ ਵੱਲੋਂ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ, ਜਿੱਥੇ ਹਜ਼ਾਰਾਂ ਲੱਖਾਂ ਸੰਗਤਾਂ ਦਿੱਲੀ ਅਤੇ ਦੇਸ਼ ਵਿਦੇਸ਼ ਤੋਂ ਵੱਖ-ਵੱਖ ਥਾਵਾਂ ਤੋਂ ਪੁੱਜ ਕੇ ਇਹਨਾਂ ਸਮਾਗਮਾਂ 'ਚ ਹਾਜ਼ਰੀ ਭਰ ਕੇ ਆਪਣੇ ਉਸ ਇਤਿਹਾਸ ਨੂੰ ਯਾਦ ਕਰਦੀਆਂ ਨੇ। ਆਓ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਰਹਿਮਤ ਦੇ ਨਾਲ ਜੁੜਨ ਲਈ, ਆਪਣੀ ਉਸ ਵਿਰਾਸਤ ਦੇ ਨਾਲ ਜੁੜਨ ਵਾਸਤੇ ਨਸ਼ਿਆਂ ਤੋਂ ਰਹਿਤ, ਪਤਤ ਪੁਣੇ ਤੋਂ ਰਹਿਤ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋ ਕੇ ਸਾਬਤ ਸੂਰਤ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗੀਏ। ਤੇ ਫਿਰ ਮੈਂ ਸਮਝਦਾ ਕਿ ਦਿੱਲੀ ਫਤਿਹ ਦਿਵਸ ਮਨਾਇਆ ਸਾਡਾ ਸਫਲਾ ਹੋਵੇਗਾ। ਮੈਂ ਆਪਣੇ ਵੱਲੋਂ ਸਮੁੱਚੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਰਬੱਤ ਸੰਗਤਾਂ ਨੂੰ, ਦਿੱਲੀ ਕਮੇਟੀ ਨੂੰ ਦਿੱਲੀ ਫਤਿਹ ਦਿਵਸ ਦੀਆਂ ਲੱਖ ਲੱਖ ਵਧਾਈਆਂ ਮੁਬਾਰਕਾਂ ਦਿੰਦਾ ਹੋਇਆ ਆਪਣੇ ਸ਼ਬਦਾਂ ਨੂੰ ਸੰਕੋਚਦਾ ਆਪ ਜੀ ਨਾਲ ਫਤਿਹ ਦੀ ਸਾਂਝ ਕਰਦਾ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਆਓ ਸਾਰੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਸੀਸ ਝੁਕਾ ਕੇ ਬੁਲੰਦ ਆਵਾਜ਼ ਵਿੱਚ ਫਤਿਹ ਦੀ ਸਾਂਝ ਕਰੋ। ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਸਾਬਕਾ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਮੈਂ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫਿਰ ਬੇਨਤੀ ਕਰਦਾ ਕਿ ਆ ਕੇ ਪੰਡਾਲ ਵਿੱਚ ਸੱਜ ਜਾਓ। ਗੁਰੂ ਘਰ ਦੇ ਵਿਦਵਾਨ ਕੀਰਤਨੀਏ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਆਪ ਸਭ ਸੰਗਤਾਂ ਨੂੰ 45 ਮਿੰਟਾਂ ਵਾਸਤੇ ਕੀਰਤਨ ਦੁਆਰਾ ਨਿਹਾਲ ਕਰਨਗੇ। ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰਾਂ ਨੂੰ ਭਾਵੇ ਨਿਹਾਲ ਹੋ ਜਾਵੇ। ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ ਬਾਬਾ ਜੱਸਾ ਸਿੰਘ ਆਲੂਵਾਲੀਆ ਜੀ ਨੂੰ ਭਾਵੇ ਸਤਿ ਸ੍ਰੀ ਅਕਾਲ। ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ ਬਾਬਾ ਜੱਸਾ ਸਿੰਘ ਰਾਮਗੜੀਆ ਜੀ ਨੂੰ ਭਾਵੇ। ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ ਬਾਬਾ ਬਘੇਲ ਸਿੰਘ ਜੀ ਨੂੰ ਭਾਵੇ। ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਵੇ। ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ ਸਤਿ ਸ੍ਰੀ ਅਕਾਲ। ਗੁਰ ਭਰਿਆ ਅਕਾਲ ਦੇਖ ਤੇਗ ਫਤਿਹ। ਗੁਰਪੰਥ ਖਾਲਸੇ ਜੀ ਕੀ ਹਰ ਮੈਦਾਨ ਹਰ ਦੀਵਾਨ ਫਤਿਹ ਰੱਖਣੀ ਜੀ ਮਹਾਰਾਜ। ਹਾਂਜੀ, ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ ਜੀ। ਸਰਦਾਰ ਮਨਜੀਤ ਸਿੰਘ ਜੀ ਭੋਮਾ ਹਰਿਆਣਾ ਸਿੱਖ ਪੰਜਾਬ ਤੋਂ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਆਏ ਨੇ, ਉਹ ਵੀ ਹਾਜ਼ਰੀ ਭਰ ਰਹੇ ਨੇ। ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਸਾਧ ਸੰਗਤ ਜੀ ਆਓ ਸਾਰੇ ਜੁੜੀਏ ਕੀਰਤਨ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ। ਜਿਸ ਗੁਰੂ ਦੀ ਬਾਣੀ ਦਾ ਸਦਕਾ ਸਾਡਾ ਇਹ ਜੀਵਨ ਸਫਲ ਤੇ ਪ੍ਰਵਾਨ ਹੋਣਾ ਹੈ, ਇਸ ਗੁਰੂ ਦੇ ਸ਼ਬਦ ਦਾ ਓਟ ਆਸਰਾ ਲੈ ਕੇ ਸਾਡੇ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੇ ਗੁਰੂ ਦੇ ਸ਼ਬਦ ਦੇ ਆਸਰੇ ਦਾ ਸਦਕਾ ਇਸ ਦਿੱਲੀ ਨੂੰ ਫਤਿਹ ਕੀਤਾ। ਅੱਜ ਇਸ ਮਹਾਨ ਦਿਹਾੜੇ ਨੂੰ ਤੁਸੀਂ ਬਹੁਤ ਹੀ ਪਿਆਰ, ਸ਼ਰਧਾ, ਭਾਵਨਾ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਮਨਾ ਰਹੇ ਹੋ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਸਾਰੇ ਰਲ ਕੇ ਕੀਰਤਨ ਕਰਾਂਗੇ।
ਭਾਵੇਂ ਤੁਸੀਂ ਥੋੜਾ ਦੂਰ ਬੈਠੇ ਹੋ, ਪਰ ਤੁਹਾਡੀ ਆਵਾਜ਼, ਤੁਹਾਡੀ ਜੋ ਰਸਨਾ ਰਾਹੀਂ ਗੁਰੂ ਦਾ ਸ਼ਬਦ ਤੁਸੀਂ ਗਾਇਨ ਕਰੋਗੇ, ਉਹ ਨਾਲ ਨਾਲ ਸਾਨੂੰ ਵੀ ਸੁਣਨਾ ਚਾਹੀਦਾ ਹੈ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ, ਸਾਰੇ ਰਲ ਕੇ ਕੀਰਤਨ ਕਰੀਏ। ਆਓ ਕੁਝ ਮਿੰਟਾਂ ਲਈ ਪਹਿਲਾਂ ਵਾਹਿਗੁਰੂ ਦਾ ਸਿਮਰਨ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਕਰੋ ਕਿਰਪਾ ਸਾਰੇ ਜੀ। ਸਤਿਨਾਮ ਵਾਹਿਗੁਰੂ, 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 ਸਤਿਨਾਮ। ਸਾਰੇ ਕਰੋ ਕਿਰਪਾ ਜੀ। ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਹਉ ਵਾਰ ਵਾਰ, ਹਉ ਵਾਰ ਵਾਰ ਜਾਉ ਗੁਰ ਗੋਪਾਲ, ਹਉ ਵਾਰ ਵਾਰ, ਹਉ ਵਾਰ ਵਾਰ ਜਾਉ ਗੁਰ ਗੋਪਾਲ, ਹਉ ਵਾਰ ਵਾਰ। ਮੋਗ ਨਿਰਗੁਣ ਤੁਮ ਪੂਰਨ ਦਾਤੇ, ਹਉ ਵਾਰ ਵਾਰ, ਊਟਤ ਬੈਠਤ ਸੋਵਨ ਤਨ ਮਾਰ, ਜੀ ਪ੍ਰਾਣ ਤਨ ਮਾਰ, ਹਉ ਵਾਰ ਵਾਰ, ਹਉ ਵਾਰ ਵਾਰ ਜਾਉ ਗੁਰ ਗੋਪਾਲ, ਹਉ ਵਾਰ ਵਾਰ, ਹਉ ਵਾਰ ਵਾਰ ਜਾਉ ਗੁਰ ਗੋਪਾਲ, ਹਉ ਵਾਰ ਵਾਰ, ਵਾਰ ਜਾਉ ਗੁਰ ਗੋਪਾਲ, ਹਉ ਵਾਰ ਵਾਰ, ਹਉ ਵਾਰ ਵਾਰ ਜਾਉ ਗੁਰ ਗੋਪਾਲ, ਹਉ ਵਾਰ ਵਾਰ,
मोह निर्गुण तुम पूरन दाते, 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 मोह निर्गुण तुम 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 पूरन दाते, दीनानाथ दयाल, दीनानाथ दयाल, हो वार वार, हो वार वार जाओ गुरु गोपाल, हो वार वार, हो वार वार जाओ गुरु गोपाल, हो वार वार, हो वार वार, हो वार वार, वाहिगुरू। तू मेरा पिता, तू है मेरा माता, तू मेरा पिता, तू है मेरा माता, तू मेरा बंधप, तू मेरा प्राता, तू मेरा बंधप, तू मेरा प्राता, तू मेरा पिता, तू है मेरा माता, तू मेरा पिता, तू है मेरा माता, तू मेरा बंधप, तू मेरा प्राता, तू मेरा बंधप, तू मेरा प्राता, तू मेरा राखा सबनी थाई, तू मेरा राखा सबनी थाई, तापो के काड़ा जियो, तापो के काड़ा जियो, तू मेरा पिता, तू है मेरा माता, तू मेरा पिता, तू है मेरा माता, तू मेरा बंधप, तू मेरा प्राता, तू मेरा बंधप, तू मेरा प्राता, तुमरी कृपा तूत पछाना, तू मेरी ओट, तू है मेरा माना, तुमरी कृपा तूत पछाना, तू मेरी ओट, तू है मेरा माना, तुझ बिन दूजा अवर न कोई, तुझ बिन दूजा अवर न कोई, सब तेरा खेल अखाड़ा जियो,
सब तेरा खेल अखाड़ा जियो। तू मेरा पिता, तू है मेरा माता, तू मेरा पिता, तू है मेरा माता, तू मेरा बंधक, तू मेरा प्राता, तू मेरा बंधक, तू मेरा प्राता। जी जंत सब तुध पाए, जित जित पाड़ा तित तित लाए। जी जंत सब तुध पाए, जित जित पाड़ा तित तित लाए। सब किश कीता तेरा होवे, सब किश कीता तेरा होवे। नागी किछ असाड़ा जियो, नागी किछ असाड़ा जियो। तू मेरा पिता, तू है मेरा माता, तू मेरा पिता, तू है मेरा माता, तू मेरा बंधक, तू मेरा प्राता, तू मेरा बंधक, तू मेरा प्राता। नाम ते आए महासुख पाया, हर गुण गाए मेरा मन शीतलाया। नाम ते आए महासुख पाया, हर गुण गाए मेरा मन शीतलाया। गुरपूरे वजी वधाई, गुरपूरे वजी वधाई। नानक जिंदा बिखाड़ा जियो, नानक जिंदा बिखाड़ा जियो। तू मेरा पिता, तू है मेरा माता, तू मेरा पिता, तू है मेरा माता, तू मेरा बंधक, तू मेरा प्राता, तू मेरा बंधक, तू मेरा प्राता। तू मेरा राखा सबनी थाई, तू मेरा राखा, तू मेरा राखा सबनी थाई। तांपो के काड़ा जियो, तांपो के काड़ा जियो। तू मेरा पिता, तू है मेरा माता, तू मेरा पिता, तू है
मेरा माता, तू मेरा बंधक, तू मेरा प्राता, तू मेरा बंधक, तू मेरा प्राता, तू मेरा बंधक, तू मेरा प्राता। वाहिगुरु। मन क्यों बैरा करेगा, सतगुर मेरा पूरा, सतगुर मेरा पूरा, सतगुर मेरा पूरा, सतगुर मेरा पूरा। मन क्यों बैरा करेगा, सतगुर मेरा पूरा, सतगुर मेरा पूरा, सतगुर मेरा पूरा, सतगुर मेरा पूरा। मनसा का दाता सब सुख निदान, मनसा का दाता सब सुख निदान, अमृत सार सद ही भरपूरा, अमृत सार सद ही भरपूरा। मन क्यों बैरा करेगा, सतगुर मेरा पूरा, सतगुर मेरा पूरा, सतगुर मेरा पूरा, सतगुर मेरा पूरा। मन क्यों बैरा करेगा, सतगुर मेरा पूरा, सतगुर मेरा पूरा, सतगुर मेरा पूरा, सतगुर मेरा पूरा। वाहिगुरु। प्रभ होए कृपाल ता एहो मान लाई, सतगुर सेव सबे फल पाई। प्रभ होए कृपाल ता एहो मान लाई, सतगुर सेव सबे फल पाई। चरण कमल हृद अंतर तारे, प्रगति जोत मिले राम प्यारे। चरण कमल हृद अंतर तारे, प्रगति जोत मिले राम प्यार। मनसा का दाता सब सुख निदान, मनसा का दाता सब सुख निदान, अमृत सार सद ही भरपूरा, अमृत सार सद ही भरपूरा। मन क्यों बैरा करेगा, सतगुर मेरा पूरा, सतगुर मेरा पूरा, सतगुर मेरा पूरा, सतगुर मेरा पूरा। मन क्यों बैरा करेगा, सतगुर मेरा पूरा,
सतगुर मेरा पूरा, सतगुर मेरा पूरा, सतगुर मेरा पूरा। पंच सखी मिल मंगल गाया, अनहद बाणी नाद बजाया। पंच सखी मिल मंगल गाया, अनहद बाणी नाद बजाया। गुरु नानक तुठा मिले आहार राय, सुख रैण विहाणी सहज सुभाए। गुरु नानक तुठा मिले आहार राय, सुख रैण विहाणी सहज सुभाए। मनसा का दाता सब सुख निदान, मनसा का दाता सब सुख निदान। अमृत सार सद ही भरपूरा, अमृत सार सद ही भरपूरा। मन क्यों बैरा करेगा, सतगुर मेरा पूरा, सतगुर मेरा पूरा, सतगुर मेरा पूरा, सतगुर मेरा पूरा। मन क्यों बैरा करेगा, सतगुर मेरा पूरा, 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 सतगुर मेरा पूरा। सतगुर मेरा पूरा, सतगुर मेरा पूरा, सतगुर सतगुर मेरा पूरा, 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 सतगुर मेरा पूरा। मन क्यों बैरा करेगा, सतगुर मेरा पूरा, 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 सतगुर मेरा पूरा। राज करेगा खालसा, आकी रगे ना कोई। राज करेगा खालसा, आकी रगे ना कोई।
कोई, राज करेगा खालसा आकी रहे ना कोई, आकी रहे ना कोई। ख्वार होए सब मिलेंगे, ख्वार होए सब मिलेंगे, बचे शरण जो होए, बचे शरण जो होए। राज करेगा खालसा आती रहे ना कोई, आती रहे ना कोई। राज करेगा खालसा आती रहे ना कोई, जी आती रहे ना कोई। आगे अपई अकाल की, आगे अपई अकाल की, तभी चलायो पंथ, तभी चलायो पंथ। सब सिखन को हुक्म है, सब सिखन को हुक्म है, गुरु माने ओ ग्रंथ, गुरु माने ओ ग्रंथ। राज करेगा खालसा आकी रहे ना कोई, आकी रहे ना कोई। राज करेगा खालसा आकी रहे ना कोई, आकी रहे ना कोई। गुरु ग्रंथ जी मान्यो, गुरु ग्रंथ जी मान्यो, प्रगट गुरा की देह, प्रगट गुरा की देह। जो प्रभ को मिल वो है, जो प्रभ को मिल वो है, खोज शब्द में ले, खोज शब्द में ले। राज करेगा खालसा आकी रहे ना कोई, आकी रहे ना कोई। राज करेगा खालसा आकी रहे ना कोई, आकी रहे
ना को। राज करेगा खालसा जी, राज करेगा खालसा, राज करेगा खालसा, राज करेगा खालसा, आपकी रहे ना कोई, आपकी रहे ना कोई। ख्वार होए सब मिलेंगे, ख्वार होए सब मिलेंगे, बच्चे शरण जो होए, बच्चे शरण जो होए। राज करेगा खालसा, आकी रहे ना कोई, आकी रहे ना कोई। राज करेगा खालसा, आकी रहे ना कोई, आकी रहे ना कोई, आकी रहे ना कोई। आज्ञा पई अकाल की, तबे चलायो पंथ, सब सिखन को हुक्म है गुरु मानियो ग्रंथ। इन्हां पंक्तियां नूं अपने मन विच वसा लईए कि साडा गुरु है सिर्फ ते सिर्फ श्री गुरु ग्रंथ साहिब पातशाह जी। इस दर तो बिना मेरा सीस किते होर नहीं चुकना चाहिए। जो मंगना है इस दर तो मंगना है, जो मिलना है वो भी इस दर तो ही मिलना है। गुरु बख्शिश करे, कृपा करे। अजना महान सूरबीर योद्धियां नूं तुसीं याद कर रहे हो, शहीदां नूं याद कर रहे हो। जिवें दास ने आरंभ विच बेनती कीती सी, उन्हां कोल किहड़ी शक्ति सी, किहड़ी पावर सी, किहड़ी ताकत सी? सिर्फ ते सिर्फ गुरु दा शब्द, श्री गुरु ग्रंथ साहिब पातशाह, जिसका ओट आसरा लैके वो जूझते सन, अगे वधदे सन, ते फतेह जित उन्हां दे पैर चुमदी सी। गुरु प्यारिओ, उन्हां नूं पुछो जिन्हां ने ये दिल्ली फतेह कीती है। अज इतिहास गवाह है। तुसी ये समागम वो भी इस लाल किले की फसील तो एवें नहीं मना रहे। पता नहीं किड्डी को वड्डी उन्हां दी देन है पूरी कौम नूं, पूरे देश नूं, पूरे पंथ नूं, खालसे नूं, जिसका सदका अज तुसीं उन्हां नूं इन्ना प्यार बख्शिश कर रहे हो, उन्हां नूं याद कर रहे हो। ते धन गुरु रामदास पातशाह बख्शिश करन, कृपा करन, साडे ते ये अपना मेहर भरिया हथ रखन, सानू ये बल बख्शिश करन, अपने इन्हां महान सूरबीर योद्धियां नूं, अपने महान शहीदां नूं इसी तरह ही आने वाले समय होर चढ़दी कला दे नाल याद करते हुए उन्हां दे ऐसे महान दिहाड़े आपां शान शौकत दे नाल मनाते रहिए। गुरु बख्शिश करे, कृपा करे। दिल्ली सिख गुरुद्वारा प्रबंधक कमेटी का मैं बहुत बहुत धन्यवाद करता हाँ, जिहड़े ये बड़ा सुंदर उपराला करते हैं। कोई भी ऐसे समागम होण, ये बड़ी चढ़दी कला दे नाल आप संगतां दे सहयोग दे नाल मनाउंदे हन। धन गुरु तेग बहादुर पातशाह साहिब श्री गुरु हरकृष्ण साहिब जी इन्हां ते अपना मेहर भरिया हथ रखन। इसी तरह आने वाले समय होर चढ़दी कला दे नाल ऐसे महान
ਗੁਰਮਤਿ ਸਮਾਗਮ ਕਰਾਉਂਦੇ ਹੋਏ ਗੁਰਬਾਣੀ ਦੇ ਪ੍ਰਚਾਰ, ਸਿੱਖੀ ਦੇ ਪ੍ਰਚਾਰ 'ਚ ਆਪਣਾ ਯੋਗਦਾਨ ਪਾ ਕੇ ਸਤਿਗੁਰੂ ਸਾਹਿਬ ਦੀਆਂ ਬਖਸ਼ਾਂ ਦੇ ਨਾਲ ਆਪਣੀਆਂ ਝੋਲੀਆਂ ਭਰਦੇ ਰਹਿਣ ਜੀ। ਆਪ ਸਾਰੀਆਂ ਸੰਗਤਾਂ ਦੇ ਪਿਆਰ ਸਤਿਕਾਰ ਦਾ ਬਹੁਤ ਬਹੁਤ ਧੰਨਵਾਦ। ਦਿੱਲੀ ਫਤਿਹ ਦਿਵਸ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਆਓ ਹੁਣ ਆਪ ਜੀ ਅਗਲਾ ਪ੍ਰੋਗਰਾਮ ਬੜੇ ਪਿਆਰ ਦੇ ਨਾਲ ਬੈਠ ਕੇ ਸਰਵਣ ਕਰੋ। ਅਸੀਸ ਦੇ ਗੁਰੂ ਦੀ ਬਖਸ਼ਿਸ਼, ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਤਖਤ ਤੇ ਬਿਰਾਜਮਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਸੱਜੇ ਹੋਏ ਦੀਵਾਨ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਸਾਹਿਬ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦਿੱਲੀ ਫਤਿਹ ਦਿਵਸ ਮਨਾ ਰਹੇ ਹਾਂ ਤੇ ਫਤਿਹ ਦੀ ਸਾਂਝ ਪਾਈ ਤੇ ਸੰਗਤ ਦੇ ਵਿੱਚੋਂ ਫਤਿਹ ਦੀ ਜਵਾਬ ਫਤਿਹ ਦੇ ਵਿੱਚ ਆਵਾਜ਼ ਹੀ ਨਹੀਂ ਸੁਣੀ। ਸੋ ਮੈਂ ਬੇਨਤੀ ਕਰਾਂਗਾ, ਦਿੱਲੀ ਫਤਿਹ ਦਿਵਸ ਮਨਾ ਰਹੇ ਹੋ, ਉਹਨਾਂ ਮਹਾਨ ਜਰਨੈਲਾਂ ਦਾ ਖੁਸ਼ੀ ਦਾ ਦਿਨ ਮਨਾ ਰਹੇ ਹੋ ਤੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਪ ਸੰਗਤਾਂ ਨੂੰ ਬੜਾ ਹੀ ਨਿੱਘਾ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਾ ਰਹੇ ਸਨ। ਧੰਨਵਾਦ ਭਾਈ ਸਾਹਿਬ ਜੀ ਦਾ। ਖਾਲਸਾ ਜੀ, ਜਰਾ ਕਲਪਨਾ ਕਰੋ ਕਿ ਉਸ ਸਮਾਂ ਜਦੋਂ 1783 ਈਸਵੀ ਨੂੰ ਉਹ ਜਰਨੈਲ ਬਾਬਾ ਬਘੇਲ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਸਰਦਾਰ ਚੜ੍ਹਤ ਸਿੰਘ ਜੀ ਸ਼ੁਕਰ ਚੱਕੀਆ, ਸਰਦਾਰ ਤਾਰਾ ਸਿੰਘ ਜੀ ਘੇਬਾ, ਉਹਨਾਂ ਜਰਨੈਲਾਂ ਦੀ ਅਗਵਾਈ ਦੇ ਵਿੱਚ ਜਿਸ ਵੇਲੇ ਖਾਲਸੇ ਦੀ ਫੌਜ ਨੇ, ਤੁਸੀਂ ਉਹ ਮੁਗਲਿਆ ਰਾਜ ਦੇਖੋ ਕਿ ਜਦੋਂ ਖਾਲਸੇ ਨੇ ਚੜ੍ਹਾਈ ਕੀਤੀ 30 ਹਜ਼ਾਰੀ ਦੇ ਸਥਾਨ ਤੇ ਜਿੱਥੇ 30,000 ਖਾਲਸੇ ਦੀਆਂ ਫੌਜਾਂ ਨੇ ਡੇਰਾ ਲਾਇਆ ਸੀ, ਤੇ ਉੱਥੋਂ ਜਦੋਂ ਲਾਲ ਕਿਲੇ ਦੇ ਉੱਤੇ ਜਿੱਤ ਪ੍ਰਾਪਤ ਕਰਨ ਲਈ ਖਾਲਸੇ ਦੀਆਂ ਫੌਜਾਂ ਨੇ ਆਪਣਾ ਮਕਸਦ ਦੇ ਲਈ ਚਾਲੇ ਪਾਏ ਤੇ ਮੁਗਲਿਆ ਹਕੂਮਤ ਨੇ ਜਿਹੜੇ ਇਹ ਪੁਰਾਣੀ ਦਿੱਲੀ ਦੇ ਦਰਵਾਜ਼ੇ ਸੀ, ਦਰਵਾਜ਼ੇ ਬੰਦ ਕਰਾ ਦਿੱਤੇ ਤੇ ਖਾਲਸਾ ਜੀ, ਖਾਲਸਾਈ ਫੌਜਾਂ ਨੇ ਫਿਰ ਜਿਹੜਾ ਗੇਟ ਹੈ ਮੋਰੀ ਗੇਟ, ਉਸ ਗੇਟ ਦੇ ਵਿੱਚ ਮੋਰੀ ਕੀਤੀ ਤੇ ਉੱਥੋਂ ਖਾਲਸਾ ਫੌਜਾਂ ਅੰਦਰ ਪ੍ਰਵੇਸ਼ ਕੀਤਾ। ਔਰ ਉਹ ਤੁਸੀਂ ਅੱਜ ਸੋਚ ਕੇ ਦੇਖੋ ਖਾਲਸਾ ਜੀ, ਤੁਹਾਨੂੰ ਕਿੰਨਾ ਫਖਰ ਮਹਿਸੂਸ ਹੋਏਗਾ। ਆਪਣੇ ਮਨ ਦੇ ਵਿੱਚ ਉਹ ਸੀਨ ਲੈ ਕੇ ਆਓ ਕਿ ਜਦੋਂ ਖਾਲਸੇ ਦੇ ਉਹ ਦੁਮਾਲੇ ਸੱਜੇ ਹੋਏ, ਚੋਲੇ ਪਾਏ ਹੋਏ, ਕਮਰ ਕੱਸੇ ਕਸ਼ਹਿਰੇ ਪਾਏ ਹੋਏ, ਹੱਥ ਦੇ ਵਿੱਚ ਸ਼ਮਸ਼ੀਰਾਂ ਤੇ ਘੋੜਿਆਂ ਦੇ ਉੱਤੇ ਸਵਾਰ ਉਹ ਖਾਲਸਾ ਦੇ ਜਰਨੈਲ ਤੇ ਖਾਲਸਾਈ ਫੌਜਾਂ, ਜਦੋਂ ਔਰ ਘੋੜਿਆਂ ਦੀ ਟੱਪ ਟੱਪ ਕਰਦੀ ਉਹਨਾਂ ਦੇ ਪੈਰਾਂ ਦੀ ਆਵਾਜ਼ ਜਿਸ ਵੇਲੇ ਆਈ ਹੋਏਗੀ ਲਾਲ ਕਿਲੇ ਦੇ ਉੱਤੇ, ਤੇ ਉਸ ਵੇਲੇ ਅੰਦਰ ਉਸ ਹਾਕਮ ਦਾ ਕੀ ਹਾਲ ਹੋਏਗਾ। ਤੇ ਤੁਸੀਂ ਸੁਣਿਆ ਹੀ ਆ ਇਤਿਹਾਸ ਦੇ ਵਿੱਚ, ਜਦੋਂ ਖਾਲਸਾਈ ਫੌਜਾਂ ਅੰਦਰ ਪਹੁੰਚੀਆਂ ਤੇ ਉਹ ਆਪਣਾ ਸਥਾਨ ਛੱਡ ਕੇ, ਦੀਵਾਨੇ ਆਮ ਛੱਡ ਕੇ ਦੀਵਾਨੇ ਖਾਸ ਚਲਾ ਗਿਆ, ਉਹ ਜਗ੍ਹਾ ਜਿੱਥੇ ਉਹਨਾਂ ਦੀਆਂ ਬੇਗਮਾਂ ਦਾ ਨਿਵਾਸ ਸੀ। ਅੱਜ ਕਿੰਨੇ ਫਖਰ ਦੀ ਗੱਲ ਹੈ ਕਿ ਇਹ ਉਹ ਲਾਲ ਕਿਲਾ ਜਿਹਦੇ ਹੁਕਮ ਦੇ ਨਾਲ ਸੂਰਜ ਚੜ੍ਹਦਾ ਸੀ ਤੇ ਜਿਹਦੇ ਹੁਕਮ ਦੇ ਨਾਲ ਸੂਰਜ ਰੁਕਦਾ ਸੀ, ਉਹ ਲਾਲ ਕਿਲਾ ਜਿੱਥੋਂ ਫਰਮਾਨ ਜਾਰੀ ਕੀਤੇ ਜਾਂਦੇ ਸਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ। ਸਿੱਖਾਂ ਦੇ ਮਨਾਂ ਦੇ ਵਿੱਚ ਰੋਸ਼ ਸੀ ਕਿ ਖਾਲਸੇ ਦੇ ਨਾਲ, ਸਿੱਖ ਕੌਮ ਦੇ ਨਾਲ, ਸਿੱਖ ਪੰਥ ਦੇ ਨਾਲ, ਸਾਡੇ ਗੁਰੂ ਸਾਹਿਬਾਂ ਦੇ ਨਾਲ ਇੰਨਾ ਧੱਕਾ ਕੀਤਾ ਇਸ ਸਰਕਾਰ ਨੇ। ਤੇ ਖਾਲਸਾ ਜੀ, ਉਹ ਜਰਨੈਲਾਂ ਨੇ ਪਰਨ ਕੀਤਾ ਸੀ ਕਿ ਦਿੱਲੀ ਫਤਿਹ ਕਰਕੇ ਆਵਾਂਗੇ, ਤੇ ਦਿੱਲੀ ਫਤਿਹ ਕੀਤੀ। ਔਰ ਉਹ ਸ਼ਾਹ ਆਲਮ ਜਿਹੜਾ ਉਸ ਤਖਤ ਤੇ ਬੈਠਦਾ ਸੀ ਜਿੱਥੇ ਔਰੰਗਜ਼ੇਬ ਬੈਠਦਾ ਸੀ, ਜਿੱਥੇ ਬਾਬਰ, ਹਮਾਯੂ, ਯਾਗੀਰ ਬੈਠਦਾ ਸੀ, ਜਿੱਥੇ ਸ਼ਾਹਜਹਾਨ ਬੈਠਦਾ ਸੀ, ਉਸ ਤਖਤ ਦਾ ਮਾਲਕ ਜਰਨੈਲਾਂ ਦੇ ਪੈਰਾਂ 'ਚ ਆ ਪਿਆ। ਭੱਜਣ ਦੀ ਰਾਹ ਨਹੀਂ ਲੱਭੀ ਉਹਨੂੰ। ਇਹ ਕਿੰਨੇ ਫਖਰ ਦੀ, ਕਿੰਨੇ ਮਾਣ ਵਾਲੀ ਗੱਲ ਹੈ। ਤੇ ਖਾਲਸਾ ਜੀ, ਉਹਨਾਂ ਜਰਨੈਲਾਂ ਦਾ ਮਕਸਦ ਕੋਈ ਰਾਜ ਕਰਨਾ ਨਹੀਂ ਸੀ,
ਰਾਜ ਭਾਗ ਨੂੰ ਤੇ ਸਿੱਖਾਂ ਨੇ ਬੜੀ ਵਾਰੀ ਠੇਡੇ ਮਾਰੇ ਆ। ਸਿੱਖਾਂ ਦਾ ਕੰਮ ਹੈ ਮਾਨਵਤਾ, ਮਾਨਵਤਾ ਦੇ ਉੱਤੇ ਪਹਿਰਾ ਦੇਣਾ ਔਰ ਜ਼ੁਲਮ ਔਰ ਜ਼ਬਰ ਦੇ ਖਿਲਾਫ ਲੜਨਾ। ਖਾਲਸਾ ਜੀ ਜਰਨੈਲਾਂ ਨੇ ਜਦੋਂ ਦਿੱਲੀ ਫਤਿਹ ਕੀਤੀ, ਉਸ ਖੁਸ਼ੀ ਦੇ ਵਿੱਚ ਜਿਹੜੇ 700 ਸਾਲਾਂ ਤੋਂ ਇਸ ਦਿੱਲੀ ਦੇ ਬਸ਼ਿੰਦੇ ਡਰੇ ਹੋਏ, ਸਹਿਮੇ ਹੋਏ, ਪੀੜ੍ਹੀ ਦਰ ਪੀੜ੍ਹੀ ਜੋ ਆਪਣਾ ਜੀਵਨ ਗੁਜ਼ਾਰ ਰਹੇ ਸਨ, ਸੁੱਖ ਦਾ ਸਾਹ ਲਿਆ ਉਹਨਾਂ ਨੇ ਕਿ ਖਾਲਸਾ ਫੌਜ ਆਈ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੌਜ ਆਈ ਆ ਜਿਨ੍ਹਾਂ ਦੇ ਹੱਥ ਰਾਜ ਭਾਗ ਲੱਗਾ ਹੈ। ਤੇ ਖਾਲਸਾ ਜੀ ਜਰਾ ਪਿੱਛੇ ਧਿਆਨ ਮਾਰੋ, ਮੈਂ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਕਹਾਂਗਾ ਕਿ ਆ ਜਰਾ ਪਿੱਛੇ ਧਿਆਨ ਦਿਓ। ਆਹ ਲਾਲ ਕਿਲਾ ਤੇ ਉਹ ਸਥਾਨ, ਇਸ ਜਗ੍ਹਾ ਦੇ ਉੱਤੇ ਤੁਹਾਡਾ ਕੇਸਰੀ ਨਿਸ਼ਾਨ ਝੁੱਲਿਆ ਸੀ। ਇਹ ਜਗ੍ਹਾ, ਆ ਜਿਹੜਾ ਪਿੱਛੇ ਜਗ੍ਹਾ ਤੁਸੀਂ ਦੇਖ ਰਹੇ ਹੋ, ਤੇ ਇੱਥੇ ਸਟੇਜ ਲਗਾਉਣ ਦਾ ਮਕਸਦ ਵੀ ਇਹ ਹੁੰਦਾ ਹੈ ਕਿ ਖਾਲਸਾ ਜੀ ਸਾਰੀ ਦੁਨੀਆ ਦੇਖੇ, ਕਿਉਂਕਿ ਇਹ ਮੀਡੀਆ ਪੂਰੀ ਦੁਨੀਆ ਦੇ ਵਿੱਚ ਜਾ ਰਿਹਾ ਹੈ, ਤੇ ਸਾਰੀ ਦੁਨੀਆ ਦੇਖੇ ਕਿ ਇੱਥੇ ਸਾਡਾ ਵੀ ਰਾਜ ਸੀ। ਸਤਿ ਸ੍ਰੀ ਅਕਾਲ। ਸੋ ਇੱਥੇ ਇਸ ਕਿਲੇ ਦੇ ਉੱਤੇ ਤੁਹਾਡੀ ਕੌਮ ਨੇ ਵੀ ਰਾਜ ਕੀਤਾ ਹੈ, ਤੇ ਇਸ ਕਿਲੇ ਦੇ ਉੱਤੇ ਜਿਹਨੂੰ ਫਖਰ ਸੀ ਕਿ ਜਿਸ ਤਾਜੋ ਤੌਸ ਦੇ ਉੱਤੇ ਬੈਠ ਕੇ ਉਹ ਹੁਕਮਰਾਨ ਹੁਕਮ ਸੁਣਾਉਂਦੇ ਸੀ, ਉਹ ਤੁਹਾਡੇ ਜਰਨੈਲਾਂ ਨੇ ਹਾਥੀਆਂ ਦੇ ਪਿੱਛੇ ਬੰਨ੍ਹ ਕੇ 500 ਮੀਲ ਦੂਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅਕਾਲ ਤਖਤ ਸਾਹਿਬ ਦੇ ਚਰਨਾਂ ਦੇ ਵਿੱਚ, ਜਿੱਥੇ ਬੁੰਗਾ ਰਾਮਗੜੀਆ, ਉੱਥੇ ਅੱਜ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਉਹ ਜਿਹੜੇ ਮੁਗਲਿਆ ਹਕੂਮਤ ਨੂੰ ਬੜਾ ਮਾਣ ਸੀ, ਉਹ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪਿਆ ਹੈ। ਇਹ ਤੁਹਾਡੀ ਕੌਮ ਦੇ ਉੱਤੇ ਤੁਹਾਨੂੰ ਮਾਣ ਹੋਣਾ ਚਾਹੀਦਾ, ਤੁਹਾਡੇ ਇਤਿਹਾਸ ਦੇ ਉੱਤੇ ਤੁਹਾਨੂੰ ਫਖਰ ਹੋਣਾ ਚਾਹੀਦਾ, ਤੁਹਾਡੇ ਉਹਨਾਂ ਜਰਨੈਲਾਂ ਦੇ ਉੱਤੇ ਤੁਹਾਨੂੰ ਫਖਰ ਹੋਣਾ ਚਾਹੀਦਾ। ਜੇ ਅੱਜ ਉਹ ਜਰਨੈਲ ਇਹ ਫਤਿਹ ਨਾ ਕਰਦੇ ਤੇ ਅੱਜ ਨਾ ਤੁਸੀਂ ਗੁਰਦੁਆਰਾ ਸੀਸਗੰਜ ਸਾਹਿਬ ਜਾਂਦੇ, ਨਾ ਤੁਸੀਂ ਗੁਰਦੁਆਰਾ ਬੰਗਲਾ ਸਾਹਿਬ ਤੁਹਾਨੂੰ ਮਿਲਦਾ। ਉਹਨਾਂ ਜਰਨੈਲਾਂ ਨੇ ਜਦੋਂ ਫਤਿਹ ਕੀਤਾ ਤੇ ਫਿਰ ਉਹਨਾਂ ਨੇ ਸਭ ਤੋਂ ਪਹਿਲਾ ਕੰਮ ਕੀ ਕੀਤਾ, ਬਾਬਾ ਬਘੇਲ ਸਿੰਘ ਜੀ ਨੇ ਉਹ ਜੋ ਗੁਰੂ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਸਨ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਔਰ ਗੁਰਧਾਮਾਂ ਦੀ ਸੇਵਾ ਕਰਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ। ਖਾਲਸਾ ਜੀ, ਅੱਜ ਮੈਂ ਸਮਝਦਾ ਹਰ ਇੱਕ ਬੱਚੇ ਨੂੰ ਇਤਿਹਾਸ ਪੜ੍ਹਨਾ ਚਾਹੀਦਾ, ਸੁਣਨਾ ਚਾਹੀਦਾ ਔਰ ਇਸ ਦੇ ਉੱਤੇ ਫਖਰ ਕਰਨਾ ਚਾਹੀਦਾ। ਮੈਨੂੰ ਕਿਸੇ ਨੇ ਕਿਹਾ, ਜਦੋਂ ਅਸੀਂ ਅੱਜ ਇਸ ਸਾਲ ਦਾ ਮਨਾਉਣ ਲੱਗੇ ਸੀ, ਤੇ ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਨਹੀਂ ਜੀ ਤੁਸੀਂ ਐਵੇਂ ਖਰਚ ਕਰਦੇ ਹੋ ਇੱਥੇ, ਤੇ ਇਹ ਕੀ ਫਾਇਦਾ। ਮੈਂ ਕਿਹਾ ਜੀ ਫਾਇਦਾ ਉਹਨਾਂ ਨੂੰ ਪੁੱਛੋ ਜਿਹੜੇ ਆਪਣੇ ਇਤਿਹਾਸ ਨੂੰ ਪਿਆਰ ਕਰਦੇ ਆ, ਫਾਇਦਾ ਉਹਨਾਂ ਨੂੰ ਪੁੱਛੋ ਜਿਹੜੇ ਆਪਣੇ ਗੁਰਦੁਆਰਾ ਸਾਹਿਬਾਂ ਨੂੰ ਪਿਆਰ ਕਰਦੇ ਆ, ਫਾਇਦਾ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਅੱਜ ਇਸ ਦੇ ਉੱਤੇ ਫਖਰ ਮਹਿਸੂਸ ਕਰਨਾ ਹੈ। ਉਹ ਲੱਖਾਂ ਦੀ, ਕਰੋੜਾਂ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੂੰ ਪੁੱਛੋ। ਸੋ ਖਾਲਸਾ ਜੀ, ਇਹ ਦਿਨ ਦਿਹਾੜੇ, ਇਹ ਇਤਿਹਾਸ ਦੇ ਪੰਨੇ, ਇਹ ਸਾਨੂੰ ਹਰ ਸਾਲ ਮਨਾਉਣੇ ਚਾਹੀਦੇ ਆ। ਮੈਂ ਖਾਲਸਾ ਜੀ ਤੁਹਾਡੇ ਤੋਂ ਇਹ ਪ੍ਰਵਾਨਗੀ ਲਵਾਂਗਾ ਕਿ ਇਹ ਮਨਾਉਣੇ ਚਾਹੀਦੇ ਕਿ ਨਹੀਂ। ਹੱਥ ਖੜੇ ਕਰਕੇ ਦੱਸਿਓ ਜੇ। ਬੋਲੇ ਸੋ ਨਿਹਾਲ। ਸੋ ਖਾਲਸਾ ਜੀ, ਤੁਹਾਡੇ, ਮੈਂ ਤੇ ਜਦੋਂ ਆਪਣਾ ਇਤਿਹਾਸ ਪੜ੍ਹਦਾ ਬੜਾ ਮੈਨੂੰ ਮੌਕਾ ਮਿਲਦਾ ਹੈ, ਪਰ ਮੈਂ ਜਦੋਂ ਵੀ ਇਤਿਹਾਸ ਪੜ੍ਹਦਾ ਤੇ ਮੈਂ ਬੜਾ ਫਖਰ ਮਹਿਸੂਸ ਕਰਦਾ ਕਿ ਜੇ ਅਸੀਂ ਕੁਝ ਕਰਨ ਜੋਗੇ ਨਹੀਂ ਤੇ ਘੱਟ ਤੋਂ ਘੱਟ ਜੋ ਸਾਡੇ ਪੁਰਖਿਆਂ ਨੇ, ਜੋ ਸਾਡੇ ਜਰਨੈਲਾਂ ਨੇ, ਜੋ ਸਾਡੇ ਗੁਰੂਆਂ ਨੇ ਕੀਤਾ ਹੈ, ਘੱਟ ਤੋਂ ਘੱਟ ਅਸੀਂ ਉਸ ਨੂੰ ਸੰਭਾਲ ਲਈਏ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਘੱਟ ਤੋਂ ਘੱਟ ਇਹ ਤੇ ਦੱਸ ਦਈਏ ਕਿ ਸਾਡਾ ਇਤਿਹਾਸ ਕੀ ਆ। ਇਸ ਕਰਕੇ ਜਦੋਂ ਵੀ ਇਹ ਪ੍ਰੋਗਰਾਮ ਉਲੀਕੀਏ ਇਸ ਤਰ੍ਹਾਂ ਦੇ ਇਤਿਹਾਸ ਦੇ, ਖਾਲਸਾ ਜੀ ਸਾਰੇ ਹੀ ਵੱਧ ਚੜ ਕੇ ਹਾਜ਼ਰੀਆਂ ਭਰਿਆ ਕਰੋ, ਕਿਉਂਕਿ ਸਾਡੀ ਕੌਮ ਦੀ ਸ਼ਾਨ ਤਾਂ ਹੀ ਬਣਦੀ ਆ। ਅੱਜ ਤੁਸੀਂ ਇੱਥੇ ਹਜ਼ਾਰਾਂ ਦੇ ਵਿੱਚ ਇੰਨੇ ਇਕੱਠ ਦੇ ਵਿੱਚ ਆਏ ਹੋ, ਅੱਜ ਪੂਰੀ ਦਿੱਲੀ ਨੂੰ, ਪੂਰੇ ਹਿੰਦੁਸਤਾਨ ਨੂੰ ਪਤਾ ਚੱਲ ਰਿਹਾ ਕਿ ਅੱਜ ਸਿੱਖਾਂ ਦਾ ਇਕੱਠ ਲਾਲ ਕਿਲੇ ਦੇ ਉੱਤੇ ਆ। ਅੱਜ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ 'ਚ ਸਿੱਖ ਲਾਲ ਕਿਲੇ ਦੇ ਉੱਤੇ ਇਕੱਠੇ ਹੋਏ ਆ। ਸੋ ਇਸ ਕਰਕੇ ਜਦੋਂ ਪ੍ਰੋਗਰਾਮ ਹੋਣ ਉਦੋਂ ਘਰ 'ਚ ਨਾ ਬੈਠਿਆ ਕਰੋ, ਸਾਰੇ ਹੀ ਹਾਜ਼ਰੀਆਂ ਭਰਿਆ ਕਰੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਕੀਰਤਨੀਏ ਭਾਈ ਤਰਨਵੀਰ ਸਿੰਘ ਜੀ ਰੱਬੀ, ਉਹ ਬਿਲਕੁਲ ਤਿਆਰ ਬੈਠੇ ਹਨ ਆਪ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨ ਲਈ। ਉਸ ਤੋਂ ਪਹਿਲਾਂ ਇੱਕ ਦੋ ਬੇਨਤੀਆਂ, ਜਿੱਥੇ ਅੱਜ ਬਹੁਤ ਸੰਤ ਸਮਾਜ ਤੋਂ ਮਹਾਪੁਰਸ਼ ਅੱਜ ਸਾਰੇ ਹਾਜ਼ਰੀ ਭਰ ਕੇ ਗਏ ਆ। ਨਿਹੰਗ ਸਿੰਘ ਜਥੇਬੰਦੀਆਂ ਤੋਂ ਸਾਰੇ ਹੀ ਨਿਹੰਗ ਸਿੰਘ ਮੁਖੀ, ਉਹ ਵੀ ਹਾਜ਼ਰੀਆਂ ਭਰ ਕੇ ਗਏ ਆ ਔਰ ਕੱਲ ਵੀ ਉਹਨਾਂ ਨੇ ਇਸੇ ਤਰ੍ਹਾਂ ਹੀ ਇੱਥੇ ਸੁਸ਼ੋਭਿਤ ਹੋਣਾ ਹੈ।
ਉੱਥੇ ਹੀ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾ ਤਰਨਾ ਦਲ ਬਾਬਾ ਬਕਾਲਾ ਸਾਹਿਬ ਘੋੜਿਆਂ ਸਮੇਤ ਪਹੁੰਚੇ ਆ। ਔਰ ਖਾਲਸਾ ਜੀ ਇਸ ਪ੍ਰੋਗਰਾਮ ਸਮਾਗਮ ਦੇ ਵਿੱਚ ਜਿੱਥੇ ਦਿੱਲੀ ਦੀਆਂ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਹੈ, ਉੱਥੇ ਅਮਰੀਕਾ ਤੋਂ ਵੀ ਗੁਰਦੁਆਰਾ ਸ਼ਹੀਦਾਂ ਨਿਊਯਾਰਕ ਅਮਰੀਕਾ ਭਾਈ ਭੁਪਿੰਦਰ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਭਾਈ ਡਾਕਟਰ ਗੁਰਪ੍ਰੀਤ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਜਗਦੀਪ ਸਿੰਘ ਜੀ ਜੱਜ, ਇਹਨਾਂ ਮਹਾਨ ਹਸਤੀਆਂ ਨੇ ਵੀ ਬਹੁਤ ਵੱਡਾ ਯੋਗਦਾਨ ਇਸ ਸਮਾਗਮ ਦੇ ਵਿੱਚ ਪਾਇਆ ਹੈ। ਸੋ ਇਸੇ ਤਰ੍ਹਾਂ ਹੀ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਇੰਦਰ ਸਿੰਘ ਬੱਬਲੂ ਜੀ, ਉਹਨਾਂ ਦਾ ਵੀ ਅਮਰੀਕਾ ਤੋਂ ਉਹਨਾਂ ਨੇ ਵੀ ਆਪਣਾ ਸਹਿਯੋਗ ਦਿੱਤਾ ਹੈ। ਸੋ ਖਾਲਸਾ ਜੀ, ਦੇਸ਼ ਵਿਦੇਸ਼ ਦੀ ਸਮੂਹ ਸੰਗਤ ਨੂੰ ਮੈਂ ਵਧਾਈ ਦੇਣਾ ਅੱਜ ਦੇ ਇਸ ਦਿਨ ਦੀ। ਨਾਲ ਹੀ ਮੈਂ ਬੇਨਤੀ ਕਰਦਾ ਕਿ ਕੱਲ੍ਹ ਦੇ ਜੋ ਸਮਾਗਮ ਹਨ ਉਹ 6 ਵਜੇ ਆਰੰਭ ਹੋਣਗੇ। ਗੁਰਦੁਆਰਾ ਮਜਨੂ ਕੇ ਟਿੱਲੇ ਤੋਂ ਆਰੰਭ ਹੋ ਕੇ ਨਿਹੰਗ ਸਿੰਘ ਜਥੇਬੰਦੀਆਂ ਘੋੜਿਆਂ ਹਾਥੀਆਂ ਤੇ ਸਵਾਰ ਹੋ ਕੇ ਜੋ ਜਰਨੈਲੀ ਮਾਰਚ ਕੱਢਿਆ ਜਾਣਾ ਹੈ ਉਹ ਛੱਤਾ ਪੁਲ ਦੇ ਉੱਤੇ ਆ ਕੇ ਸ਼ੁਰੂ ਹੋਏਗਾ ਤੇ ਛੱਤਾ ਪੁਲ ਤੋਂ ਲਾਲ ਕਿਲੇ ਤੱਕ ਉਹ ਜਾਹੋ ਜਲਾਲ ਦੇ ਨਾਲ, ਖਾਲਸਾਈ ਨਿਸ਼ਾਨ ਸਾਹਿਬ ਦੇ ਨਾਲ, ਬੈਂਡ ਵਾਜਿਆਂ ਦੇ ਨਾਲ ਖੁਸ਼ੀ ਮਨਾਉਂਦੇ ਹੋਏ ਕਿ ਸਾਡੇ ਖਾਲਸੇ ਦਾ ਜਿੱਤ ਦਾ ਦਿਨ ਮਨਾ ਰਹੇ ਹਾਂ, ਉਹ ਲਾਲ ਕਿਲੇ ਆ ਕੇ ਸਮਾਪਤ ਹੋਏਗਾ। ਔਰ ਉਸ ਤੋਂ ਬਾਅਦ ਸਟੇਜ ਦੇ ਉੱਤੇ ਕੱਲ ਸਾਰੇ ਹੀ ਪ੍ਰੋਗਰਾਮ ਰਾਤੀ 12 ਵਜੇ ਤੱਕ ਚੱਲਣਗੇ, ਜਿੱਥੇ ਕਵੀਸ਼ਰੀ, ਢਾਡੀ, ਧਾਰਮਿਕ ਗੀਤ, ਸਕੂਲੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਬੱਚਿਆਂ ਦੇ ਵੱਲੋਂ ਤਿਆਰ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ੋਅ, ਇਹ ਬਹੁਤ ਕੁਝ ਕੱਲ ਪ੍ਰੋਗਰਾਮ ਜਿਹੜੇ ਸਾਰੇ ਹੋਣ ਵਾਲੇ ਆ। ਸੋ ਮੈਂ ਬੇਨਤੀ ਕਰਾਂਗਾ ਸਮੂਹ ਸੰਗਤਾਂ ਨੂੰ ਕਿ ਕੱਲ ਵੀ ਇਸੇ ਤਰ੍ਹਾਂ ਹੀ ਆਪ ਸੰਗਤਾਂ ਇਸ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਆਏ ਆ, ਜਿਹੜੇ ਨਹੀਂ ਆਏ, ਔਰ ਖਾਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਬੱਚਿਆਂ ਨੂੰ ਜ਼ਰੂਰ ਦਰਸ਼ਨ ਕਰਾਓ ਔਰ ਇਸ ਇਤਿਹਾਸ ਤੋਂ ਵਾਕਫ ਕਰਾਓ। ਸੋ ਬਹੁਤ ਬਹੁਤ ਧੰਨਵਾਦ ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸੰਗਤਾਂ ਦਾ ਕਰਦਾ ਹਾਂ। ਆਪਣੀ ਵੱਲੋਂ ਅਸੀਂ ਪੂਰਾ ਪਿਛਲੇ 1 ਮਹੀਨੇ ਤੋਂ ਤਿਆਰੀ ਕਰਕੇ ਬਹੁਤ ਚੰਗੇ ਪ੍ਰਬੰਧ ਦੇਣ ਦੀ ਕੋਸ਼ਿਸ਼ ਕਰ ਰਹੇ ਸਾਂ, ਪਰ ਜੇ ਕਿਤੇ ਖਾਲਸਾ ਜੀ ਕੋਈ ਕਮੀ ਰਹਿ ਗਈ ਹੋਵੇ, ਜੇ ਤੁਹਾਡੀ ਸ਼ਾਨ 'ਚ ਕਿਤੇ ਕਮੀ ਰਹਿ ਗਈ ਹੋਵੇ ਜਾਂ ਕਿਸੇ ਪ੍ਰਬੰਧ 'ਚ ਕਮੀ ਰਹਿ ਗਈ ਹੋਵੇ ਤੇ ਮੈਂ ਤੁਹਾਡੇ ਤੋਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ। ਪਰ ਸਾਡੇ ਦਿਲ ਤੋਂ, ਭਾਵਨਾ ਤੋਂ ਸਾਡੀ ਇਹ ਸੀ ਕਿ ਅਸੀਂ ਵਧੀਆ ਤੋਂ ਵਧੀਆ ਅਰੇਂਜਮੈਂਟ ਸੰਗਤ ਦੇ ਲਈ ਕਰੀਏ। ਸੋ ਬਹੁਤ ਬਹੁਤ ਧੰਨਵਾਦ ਸਮੂਹ ਸੰਗਤਾਂ ਦਾ। ਤੇ ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਨਵੀਰ ਸਿੰਘ ਜੀ ਰੱਬੀ ਜੀ, ਉਹ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਜਪੋ ਵਾਹਿਗੁਰੂ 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 ਵਾਹਿਗੁਰੂ। हे गुरु वाहेगुरु जी वाहेगुरु जो तो प्रेम
खेलन का चाओ, सिर धर तली गली मेरी आओ, सिर तर तली गली मेरी आओ। इत मार्ग पैर तरी सिर दीजे कान ना कीजे। धन गुरु प्यारे प्यारे, धन गुरु प्यारे। सूरा सो पहचानिए, जो लड़े दीन के हेत, पुरजा कट मरे, कबू ना छड़े खेत। डगमग छाड़ रे छाड़ रे मन बोरा, डगमग छाड़ रे। डगमग छाड़ रे मन बोरा, डगमग छाड़ रे मन बोरा, डगमग छाड़ रे। अब तो जरे मरे सिद्ध पाइए, अब तो जरे मरे सिद्ध, अब तो जरे मरे सिद्ध पाइए। लीनो हाथ संधारा, लीनो हाथ संधारा, लीनो हाथ संधारा, लीनो हाथ डगमग छाड़ रे मन बोरा, डगमग छाड़ रे बोरा, छाड़ रे मन बोरा, डगमग छाड़ रे। जपो छाड़ रे मन बोरा, मन रे छाड़ो भरम प्रगट होए नाचो, मन रे छाड़ो भरम प्रगट होए नाचो।
या माया के डांडे सूर के सन्मुख रन ते डर पै सूर के सन्मुख रन ते डर पै सती के सांचे पांडे सती के सांचे पांडे डगमग छाड़ रे मन बोरा डगमग छाड़ रे मन बोरा डगमग छाड़ रे मन बोरा मन बोरा डगमग छाड़ रे मन बोरा डगमग छाड़ रे मन बोरा जगत बेगूता आबद जगत बेगूता कह कबीर राजा राम न छोड़ो राजा राम न छोड़ो सगल ऊंचते ऊंचा सगल ऊंचते ऊंचा सगल ऊंचते ऊंचा ऊंचा छाड़ रे मन मोरा डगमग छाड़ रे मन मोरा डगमग छाड़ रे मन मोरा डगमग छाड़ रे बड़ा अब ताज रे मदे सिद्ध पाइए अब ताज रे मरे सिद्ध पाइए लीनो हाथ संदौरा लीनो हाथ संदौरा लीनो हाथ संदौरा डगमग छाड़ रे मन मारा डगमग छाड़ रे बड़ा
तू मेरे वल है तां क्या मोछंदा जा तू मेरे वल है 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 तां क्या मोचंदा जा तू मेरे वल है तां क्या मोचंदा तन सब कुछ मैनू सौंपिया जा तेरा बंदा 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 जा तू मेरे वल है जा तू मेरे वल है जिस दा साहिब डाडा होए तिसनो मार ना सके कोई जा तेरा बंदा जा तेरा बंदा जा तेरा बंदा तेरा बंदा जा तेरा बंदा जा तेरा बंदा लक्ष्मी टोट ना आवई खाए खर्च रहंदा लक्ष्मी टोट ना आवई लख 84 मेदनी सब सेव करंदा ये वैरी मित्र सब कीतियां नै मंगे मंदा ये वैरी मित्र सब कीतियां लेखा कोई ना पुछई लेखा कोई ना पुछई जा हर बख्शंदा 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 आखरू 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 बख्शंदा जा हर बख्शंदा जा हर बख्शंदा आनंद पाया सुख पाया मिल गुरु गोविंदा मिल गुरु गोविंदा मिल गुरु गोविंदा मिल गुरु गोविंदा सबे काज सवारे सबे काज सवारे जा तुद पावंदा जा तुद पावंदा जा तुद पावंदा जा तुद पावंदा
सब किछ मैनू सौंपिया जा तेरा बंदा जा तेरा बंदा जा तेरा बंदा जा तेरा बंदा जा तू मेरे वल है ता क्या मोह छुंदा तुद सब किछ मैनू सौंपिया जा तेरा बंदा डगमग छाड़ रे मन भरा डगमग छाड़ रे मन भरा डगमग छाड़ रे मुल खरीदी लाला गोला मुल खरीदी लाला गोला मेरा नाम सुपागा मेरा नाम सुपागा सारी संग नाल पढ़ो जी मुल खरीदी लाला गोला मुल खरीदी लाला गोला मेरा नाम सुपागा मेरा नाम सुपागा मेरा नाम सुपागा मुल खरीदी लाला गोला मुल खरीदी लाला गोला मेरा नाम सुपागा मेरा गुर की बचनी हाट बेकाना गुर की बचनी हाट बेकाना जित लाया तित लागा जित लाया तित लागा लागा मुल खरीदी लाला गोला मुल खरीदी लाला गोला मेरा नाम सुपागा मेरा तेरे लाले क्या चतुराई तेरे लाले क्या चतुराई साहिब का हुक्म न करना जाई साहिब का हुक्म न करना जाई गुर की बचनी हाट बेकाना हाट गुर की बचनी हाट बेकाना
आत बकाना जित लाया तित लागा जित लाया तित लागा लागा मुल खरीदी लाला गोला मुल खरीदी लाला गोला मेरा नाव सपागा मेरा माला ली प्यो लाला मेरा माला ली प्यो लाला मेरा हाँ लाले का जाया हाँ लाले का जाया लाली नाचे लाला गावे लाली नाचे लाला गावे लाला गावे लाली नाचे लाला गावे लाली नाचे लाला गावे भगत करो तेरी राया भगत करो तेरी राया लाली नाचे लाला गावे गावे भगत करो तेरी राया भगत करो तेरी राया वाहगुरु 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 लाली नाचे लाला गावे लाली नाचे लाला गावे भगत करो तेरी राया भगत करो तेरी राया वाहगुरु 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 भगत करो तेरी राया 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 भगत करो वाहगुरु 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 वाहगुरु
भगत करो तेरी राया, भगत करो तेरी राया, मुल खरीदी लाला गोला, मुल खरीदी लाला गोला, मेरा नाम सपा का, मेरा गुर की बचनी हाथ बिकाना, गुर की बचनी हाथ बिकाना, जितलाया तितलागा, जितलाया तितलागा, लागा लागा मुल खरीदी लाला गोला, मुल खरीदी लाला गोला, मेरा नाम सपा का, मेरा पिया ता पानी आनी मीरा, पिया ता पानी आनी मीरा, खाहे ता पीसण जाओ, खाहे ता पीसण जाओ, पक्खा फेरी पैर मलोवा, पक्खा फेरी पैर मलोवा, पक्खा फेरी पैर मलोवा, जपत रहा तेरा नाम, जपत रहा तेरा नाम, वाहगुरु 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 जपत रहा तेरा नाम, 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 नाओ नाओ मुल खरीदी लाला गोला, मुल खरीदी लाला गोला, मेरा नाम सपा का, मेरा लूण हरामी नानक लाला, लूण हरामी नानक लाला, बख्शे तुद वड्याई, बख्शे तुद वड्याई, धन गुरु तेग बहादुर साहिब, धन गुरु तेग बहादुर साहिब, लूण हरामी नानक लाला, लाला बख्शे तुद वड्याई, बख्शे तुद वड्याई, बख्शे तुद आद जुगाद दया पत दाता, आद जुगाद
ਮੁੱਲ ਖਰੀਦੀ ਲਾਲਾ ਗੋਲਾ ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ ਮੇਰਾ ਸੁਭਾਗਾ ਗੁਰ ਕੀ ਬਚਨੀ ਹਾਟ ਬਕਾਨਾ गुर की बचनी हाट बकाना जितलाया तितलागा जितलाया तितलागा जितलाया तितलागा जितलाया जितलाया तितलागा जितलाया तितलागा लागा लागा मुल खरीदी लाला गोला मुल खरीदी लाला गोला मेरा नाम सपागा मेरा नाम सपागा मेरा नाम सपागा वाहेगुरु वह उपजयो चेला मर्द का मर्दा सदाए जिन सब पृथ्वी का जीत कर निशा चुल्हे निशा चुल्हाए निज पंथ चलायो खालसा हर तेज करारा निज पंथ चलायो निज पंथ चलायो खालसा हर तेज करारा निज पंथ चलायो निज पंथ चलायो खालसा खालसा निज पंथ चलायो खालसा हर तेज करारा निज पंथ चलायो ओ गुर गोबिंद होए प्रगट्यो दसवें अवतारा ओ गुर गोबिंद होए दसवें अवतारा दसवें अवतारा दसवें अवतारा दसवें अवतारा धन गुरु गोबिंद सिंह साहिब धन गुरु गोबिंद सिंह साहिब ओ गुरु गोबिंद होए प्रगट्यो दसवें अवतारा ओ गुरु गोबिंद होए जिन अलख अकाल निरंजना जपयो करतारा जिन अलख अकाल निरंजना जपयो करतारा जपयो करतारा जपयो करतारा वाहगुरु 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 जपयो करतारा जपयो करतारा जपयो करतारा निज पंथ चलायो खालसा
केस धार गए खड़ग को सब दोस्त पछारा, फिर केस धार गए खड़ग को। सील जात की काच पहर पकड़ो हथियारा, सील जात की काच पहर पकड़ो हथियारा, पकड़ो हथियारा, पकड़ो हथियारा, पकड़ो हथियारा। अस्कृपान खंडो खड़ग तुबक तवर आरती, सैफ सरो ही सैफ यह हमारे पीर, यह हमारे पीर। अस्कृपान खंडो खड़ग तुबक तवर आरती, सैफ सरो ही सैफ यह हमारे पीर। तीर तुम ही सैथी तुम ही तवर तलवार, नाम तिहारो जो जपै, नाम तिहारो जो जपै हे सिंध भव पार। काल तुई काली तू ही तेग आरती, तो ही निशानी जीत की, तो ही निशानी जीत की। आज तो ही जगवीर, ओ बोले जीत की। तो ही जगवीर, शील जत की कच पहर पकड़ो हथियारा, पकड़ो हथियारा, पकड़ो हथियारा, पकड़ो हथियारा, पकड़ो। खंड बेहन्न खलदल खंडन अतरण वर्णन बरपन ओइदांड अखंडन तेज प्रचंडन जोत नमन पान प्रभं सुनता कम दुर्मत लन किल विक्रम असन जय जय जुकार शिष्ट कुमार मम प्रतिपारण मम प्रतिपारण मम प्रतिपारण मम प्रतिपारण। पकड़ो हथियारा, पकड़ो हथियारा, पकड़ो हथियारा। सच फतेह बुलाई गुरु की, सच फतेह बुलाई गुरु की। वाहिगुरु जी का खालसा, वाहिगुरु जी की फतेह, वाहिगुरु जी का खालसा फतेह, वाहिगुरु जी की फतेह, वाहिगुरु जी की फतेह, वाहिगुरु जी की फतेह। बोले सो निहाल श्री अकाल। सच फतेह बुलाई गुरु की, जीते ओ रण पहाड़ा, जीते ओ रण पहाड़ा। सब दैत अरण को घेर कर कियो प्रहारा। जब सहजे प्रगट्यो जगत में गुरजाप अपारा, गुरजाप अपारा, गुरजाप अपारा, गुरजाप अपारा। जो उपजे सिंह भुजंगिए, नील अंबर तारा, नील अंबर तारा। तुर्क दोस्त सब छकिए हर नाम उतारा, तुर्क दोस्त सब छकिए हर नाम। तिन आगे कोई ना ठहरियो,
भागे सरदारा जय राजे शाह वीरड़े होए सब चारा फिर सुन कर ऐसी धमक को कांपे फिर पहरा बोले सोनिहा श्री अकाल फिर सुन करे ऐसी धमक को कांपे गिर पहरा तब सब धरती हल चल पई छाड़े घर बारा यो ऐसे द्वंद कलेश में खपे ओ संसारा ते बिन सतगुर को है नहीं है काटनहारा गए ऐसे खड़ग दिखायन को सके ना चिहला वाह वाह गोविंद सिंह वाह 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 गोविंद सिंह आपे गुर चेला आपे गुर चेला आपे गुर चेला वाह वाह गोविंद सिंह निज पंथ चलायो खालसा तार तेज करारा निज पंथ चलायो खालसा तार तेज करारा ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। वाह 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 वाह, क्या खूब गावता है, हर का नाम मेरे मन भावता है। जिन्ना दसंदड़ियां दुरमत वंझै, मित्र असाडड़े सेई, हों ढुंढेंदी जग संभाया, जन नानक विरलै केई। तरनवीर सिंह जी, रब्बी वीर जी, जिन्हां तो आप सारियां ही संगतां बड़े प्रेमा भगती दे नाल कीर्तन सरवण कर रहे सो, बड़ा ही आनंद आ रहा सी। कीर्तन बंद कराउण नूं मन ते नहीं सी करदा, मगर समा अगे इजाजत नहीं सी दे रहा, क्योंकि अगला जथा भी कीर्तनी जथा भाई साहब भाई सरबजीत सिंह जी पटने वाले, वो भी आप सब संगतां दे विच हाज़र ने। मैं उस जथे नूं बेनती करां कि स्टेज ते सज जाओ। उन्हां तो पहलां नानकसर दी संप्रदा तो संप्रदाय मुखी संत बाबा लखा सिंह जी कलेरा ठाठ तो उचेचे तौर पर संगतां दे दर्शन करने वास्ते, सतगुरां नूं नतमस्तक होने वास्ते और इस खुशी के दिहाड़े ते दिल्ली फतेह दिवस विच हाज़री भरन वास्ते इत्थे पहुंचे ने। मैं दिल्ली सिख गुरुद्वारा प्रबंधक कमेटी वालों, धर्म प्रचार कमेटी वालों, प्रधान हरमीत सिंह जी कालका, जनरल सकत्तर जगदीप सिंह जी कालों और समूची कमेटी वालों बाबा जी नूं जी आया करदा, बाबा जी के सारे जथे नूं जी आया करदा। और मैं इस मेरे छोटे वीर इंद्रजीत सिंह जी मोंटी, वड्डे वीर इंद्रप्रीत सिंह जी मोंटी, उन्होंने बेनती करदा कि बाबा लखा सिंह जी नूं सतगुरां दी अपार बख्शिश दा सिरों पाओ भेंट करके सन्मानित करनगे। नाले एक जो मोमेंटो यादगारी इस फतेह दिवस की 242वां फतेह दिवस आप मना रहे हैं, वो शील्ड दे भेंट करके बाबा जी नूं सन्मानित करनगे। और जदों तक साजी साज सैट करते ने, बोले सो निहाल,
ਜਦੋਂ ਤੱਕ ਸਾਜੀ ਸੈੱਟ ਕਰਦੇ ਨੇ, ਮੈਂ ਬਾਬਾ ਜੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਕੁਝ ਮਿੰਟਾਂ ਵਾਸਤੇ ਸੰਗਤਾਂ ਨੂੰ ਵਧਾਈ ਵੀ ਦੇਣਗੇ। ਬਾਬਾ ਚਰਨਜੀਤ ਸਿੰਘ ਜੀ ਮੋਤੀ ਨਗਰ ਕਰਮਪੁਰੇ ਵਾਲੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਤਿਗੁਰਾਂ ਦੀ ਹਜ਼ੂਰੀ ਵਿੱਚ ਆ ਜਾਣ। ਇੰਦਰਜੀਤ ਸਿੰਘ ਜੀ ਮੌਂਟੀ ਔਰ ਗੁਰਪ੍ਰੀਤ ਸਿੰਘ ਟਿੰਕੂ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਜਥੇ ਚੋਂ ਮੱਲੀ ਵੀਰ ਜੀ ਜਿਹੜੇ ਨਾਲੇ ਸਿੰਘ ਆਏ ਨੇ, ਸਾਰਿਆਂ ਨੂੰ ਸਤਿਗੁਰਾਂ ਦਾ ਅਪਾਰ ਬਖਸ਼ੀ ਦਾ ਸਰੂਪ ਭੇਟ ਕਰਕੇ ਸਨਮਾਨਿਤ ਕੀਤਾ ਜਾਵੇਗਾ। ਮੈਂ ਸਾਡੇ ਸਤਿਕਾਰਯੋਗ ਮੈਂਬਰ ਅਮਰਜੀਤ ਸਿੰਘ ਪਿੰਕੀ ਜੀ ਨੂੰ ਵੀ ਬੇਨਤੀ ਕਰਦਾ ਹਾਂ ਵੀ ਆ ਜਾਣ। ਬੋਲੇ ਸੋ ਨਿਹਾਲ। ਆਜੋ ਅੱਗੇ ਆਜੋ, ਆਜੋ ਪਿੰਕੀ ਜੀ ਆਓ, ਇੱਧਰ ਆਜੋ। ਬੋਲੇ ਸੋ ਨਿਹਾਲ। ਆਪ ਹੀ ਆਜੋ। ਬੋਲੇ ਸੋ ਨਿਹਾਲ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਹੁਣ 12:15 ਵਜੇ ਤੱਕ ਪੂਰੀ ਸਮਾਪਤੀ ਹੈ, ਆਪਾਂ ਉਹ ਕੀਰਤਨ ਦਾ ਆਨੰਦ ਲਈਏ। ਸਾਰੀਆਂ ਸੰਗਤਾਂ ਜਿਹੜੀਆਂ ਵੀ ਬਾਹਰ ਹੁਣ ਘੁੰਮ ਰਹੀਆਂ ਨੇ, ਸਭ ਨੇ ਮੈਨੂੰ ਉਮੀਦ ਹੈ ਲੰਗਰ ਛਕ ਲਿਆ ਹੋਊਗਾ। ਸਾਰੇ ਇਸ ਦਰਬਾਰ ਵਿੱਚ ਆ ਕੇ ਸਜੋ। ਆਪਾਂ ਸੰਗਤੀ ਰੂਪ ਦੇ ਵਿੱਚ ਇਕੱਤਰ ਹੋ ਕੇ, ਵਿਸ਼ੇਸ਼ ਇਕੱਤਰਤਾ ਹੁੰਦੀ ਹੈ ਇਹਦੇ ਵਿੱਚ, ਸੰਗਤੀ ਰੂਪ ਦੇ ਵਿੱਚ ਆਪਾਂ ਕੀਰਤਨ ਸਰਵਣ ਕਰੀਏ। ਉਹਨਾਂ ਤੋਂ ਪਹਿਲਾਂ ਬਾਬਾ ਲੱਖਾ ਸਿੰਘ ਜੀ ਆਪ ਸਭ ਸੰਗਤਾਂ ਨੂੰ ਵਧਾਈ ਦੇਣਗੇ ਅੱਜ ਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਮੁੱਚੀ ਸੰਗਤ ਅੱਜ ਬਹੁਤ ਵਡਭਾਗੀ ਹੈ ਜੋ ਅੱਜ ਫਤਿਹ ਦਿਵਸ ਆਪਾਂ ਲਾਲ ਕਿਲੇ ਤੇ ਆ ਕੇ ਮਨਾ ਰਹੇ। ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਇਸ ਖੁਸ਼ੀ ਦੇ ਜੋ ਪਾਤਰ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਾਡੇ ਬਹੁਤ ਸਤਿਕਾਰਯੋਗ ਭਾਈ ਹਰਮੀਤ ਸਿੰਘ ਜੀ ਕਾਲਕਾ ਜੀ, ਜਗਦੀਪ ਸਿੰਘ ਜੀ ਕਾਲੋਂ, ਜਸਪ੍ਰੀਤ ਸਿੰਘ ਜੀ ਕਰਮਸਰ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਸਮੁੱਚੀ ਪ੍ਰਬੰਧਕ ਕਮੇਟੀ ਦਾ। ਤਾਂ ਹੁਣੇ ਹੀ ਥੋੜਾ ਸਮਾਂ ਪਹਿਲਾਂ ਮਨਜਿੰਦਰ ਸਿੰਘ ਜੀ ਸਰਸਾ ਔਰ ਸੀਐਮ ਜੋ ਦਿੱਲੀ ਔਰ ਬਹੁਤ ਸਾਰੇ ਮੰਤਰੀ ਵੀ ਇੱਥੇ ਹਾਜ਼ਰੀ ਭਰ ਕੇ ਗਏ ਨੇ। ਤੇ ਅੱਜ ਇਸ ਫੰਕਸ਼ਨ ਦੇ ਵਿੱਚ ਸਿੱਖ ਕੌਮ ਦਾ ਬੜਾ ਉੱਚਾ ਨਾਮ ਹੁੰਦਾ ਹੈ। ਇਹ ਜੋ ਸਾਲ ਪਿੱਛੋਂ 242ਵਾਂ ਜੋ ਅੱਜ ਫਤਿਹ ਦਿਵਸ ਆਪਾਂ ਮਨਾ ਰਹੇ ਹਾਂ, ਤੇ ਇਹਦੇ ਵਿੱਚ ਸਿੱਖ ਕੌਮ ਦਾ ਬਹੁਤ ਵੱਡਾ ਉੱਚਾ ਨਾਮ ਸੰਸਾਰ ਦੇ ਵਿੱਚ ਜਾਂਦਾ ਹੈ। ਤੇ ਮੈਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਟਾਨ-ਕੋਟ ਧੰਨਵਾਦ ਕਰਦਾ। ਤੇ ਅੱਜ ਇੱਥੇ ਦਾਸ ਦੇ ਆਉਣ ਵਾਸਤੇ, ਪਹੁੰਚਣ ਵਾਸਤੇ ਇੱਥੋਂ ਬਹੁਤ ਸਾਰੇ ਜੋ ਇਹਨਾਂ ਨੇ ਨੁਮਾਇੰਦੇ ਭੇਜੇ, ਸਾਰੇ ਪੰਜਾਬ ਵਿੱਚ ਪੂਰੇ ਮਹਾਂਪੁਰਖਾਂ ਨੂੰ ਜਾ ਕੇ ਬੇਨਤੀਆਂ ਕਰਕੇ ਆਏ। ਮੈਂ ਤਾਂ ਭਾਵੇਂ ਨਾ ਵੀ ਮੈਸੇਜ ਮਿਲਦਾ, ਹਰ ਸਾਲ ਇੱਥੇ ਆ ਕੇ ਦਾਸ ਹਾਜ਼ਰੀ ਭਰਦਾ ਏ। ਔਰ ਸਵੇਰ ਤੋਂ ਲਾ ਕੇ ਭਾਈ ਇੰਦਰਜੀਤ ਸਿੰਘ ਜੀ ਮੌਂਟੀ, ਇਹ ਬਹੁਤ ਛੋਟਾ ਜਿਹਾ ਸੀਗਾ, ਦਾੜੀ ਨਹੀਂ ਸਿਆਈ, ਜਿਸ ਤੋਂ ਲੈ ਕੇ ਦਾਸ ਦੇ ਨਾਲ ਇਹ ਤੁਰੇ ਆਉਂਦੇ ਨੇ। ਤੇ ਵੀ ਬਾਰ-ਬਾਰ ਟੈਲੀਫੋਨ ਕਰ ਰਹੇ ਸਨ ਕਿ ਆਪਾਂ ਪਹੁੰਚਣਾ। ਮੈਂ ਆਖਿਆ ਹੌਸਲਾ ਰੱਖੋ, ਮੈਂ ਜ਼ਰੂਰ ਪਹੁੰਚਾਂਗਾ, ਜ਼ਰੂਰ। ਰਸਤੇ ਵਿੱਚ ਦਿੱਕਤਾਂ ਆ ਜਾਂਦੀਆਂ ਨੇ। ਤੇ ਹੁਣ ਸਰਬਜੀਤ ਸਿੰਘ ਜੀ ਜੋ ਪਟਨਾ ਸਾਹਿਬ ਵਾਲੇ, ਬਹੁਤ ਪ੍ਰਮੁੱਖ ਕੀਰਤਨੀ ਜਥਾ ਹੈ, ਬਹੁਤ ਹੀ ਮਨ ਭਿੱਜ ਕੇ ਕੀਰਤਨ ਕਰਦਾ ਹੈ। ਆਪਾਂ ਇਹਨਾਂ ਦੇ ਕੀਰਤਨ ਵਿੱਚ ਬਿਰਤੀਆਂ ਇਕਾਗਰ ਕਰਕੇ ਆਪਾਂ ਸਰਵਣ ਕਰਨਾ ਹੈ। ਦਾਸ ਦੇ ਨਾਲ ਇਹ ਕਾਫੀ ਵਿਚਰਦੇ ਰਹਿੰਦੇ ਨੇ, ਬਾਹਰਲੀਆਂ ਕੰਟਰੀਆਂ ਵਿੱਚ ਵੀ ਅਸੀਂ ਇਕੱਠੇ ਵਿਚਰਦੇ ਰਹਿੰਦੇ ਆ। ਤੇ ਅੱਜ ਸਭ ਤੋਂ ਵੱਡੀ ਵਧਾਈ ਜੋ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਪਾਂ ਆਗਮਨ ਪੁਰਬ ਵੀ ਮਨਾ ਰਹੇ ਹਾਂ, ਨਾਲ ਫਤਿਹ ਦਿਵਸ ਵੀ ਮਨਾ ਰਹੇ ਹਾਂ, ਨਾਲ ਹੁਣੇ ਵਿਸਾਖੀ ਦਾ ਜੋ ਪੁਰਬ ਜੋ ਹੁਣੇ ਆਪਾਂ ਮਨਾ ਕੇ ਹਟੇ ਹਾਂ। ਤੇ ਸਾਰੇ ਚੜ੍ਹਦੀ ਕਲਾ ਵਾਲੇ ਪ੍ਰੋਗਰਾਮ ਫਿਰ ਦੁਬਾਰਾ ਸਮੁੱਚੀ ਸੰਗਤ ਨੂੰ ਔਰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਔਰ ਸਮੁੱਚੇ ਪੰਥ ਨੂੰ ਦਾਸ ਲੱਖ ਲੱਖ ਵਧਾਈ ਦਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਲੱਖਾ ਸਿੰਘ ਜੀ ਨਾਨਕਸਰ ਸੰਪਰਦਾ ਤੋਂ ਆਏ ਉਚੇਚੇ ਤੌਰ ਤੇ। ਸੋ ਮੈਂ ਹੁਣ ਮੇਰੇ ਵੱਡੇ ਵੀਰ ਸਰਬਜੀਤ ਸਿੰਘ ਜੀ ਪਟਨਾ ਵਾਲਿਆਂ ਨੂੰ ਬੇਨਤੀ ਕਰਦਾ, ਜੋ ਵਿਦਵਾਨ ਕੀਰਤਨੀਏ ਪੰਥਕ ਦਰਦ ਵੀ ਰੱਖਦੇ ਨੇ, ਹਮੇਸ਼ਾ ਮੇਰੇ ਨਾਲ ਇਹ ਡਿਸਕਸ ਕਰਦੇ ਨੇ ਕਿ ਆਪਾਂ ਨੌਜਵਾਨਾਂ ਨੂੰ ਇੱਥੇ ਲਿਆਉਣ ਵਾਸਤੇ ਕੋਈ ਨਾ ਕੋਈ ਪ੍ਰਬੰਧ ਕਰੀਏ। ਸੋ ਭਾਈ ਸਾਹਿਬ ਜੀ, ਮੈਂ ਇੱਕ ਗੱਲ ਦੱਸ ਦਿਆਂ ਕਿ ਸਿਆਣਿਆਂ ਦੀ ਭੀੜਾਂ ਨਹੀਂ ਹੁੰਦੀਆਂ, ਭੀੜਾਂ ਮੂਰਖਾਂ ਦੀਆਂ ਹੁੰਦੀਆਂ ਨੇ। ਸਿਆਣੇ ਬੰਦੇ, ਸਿਆਣੇ ਕੀਰਤਨੀਆਂ ਨੂੰ ਸੁਣਨ ਵਾਸਤੇ ਬਹੁਤ ਥੋੜ੍ਹੇ ਜਿਹੇ ਲੋਕ ਆਉਂਦੇ ਹੁੰਦੇ ਨੇ। ਜਿੱਦਾਂ ਜਿੰਨੀ ਵੀ ਸੰਗਤ ਆਈ, ਆਪ ਸਾਰੇ ਸਿਆਣੇ ਹੋ, ਗੁਰਮੁਖ ਪਿਆਰੇ ਹੋ। ਜੇ ਕਿਤੇ ਆਪਾਂ ਦਿੱਲੀ 'ਚ ਕੋਈ ਸਿੰਗਰ ਸੱਦ ਲਈਏ ਨਾ, ਸਿੰਗਰ ਲੱਚਰ ਗਾਇਕੀ ਵਾਲਾ, ਤੇ ਇੱਥੇ ਦਿੱਲੀ ਦਾ ਸਾਰਾ ਯੂਥ ਇਕੱਠਾ ਹੋ ਜਾਏਗਾ, ਬੁਲਾਉਣਾ ਵੀ ਨਹੀਂ ਪੈਂਦਾ, ਇਸ਼ਤਿਹਾਰ ਵੀ ਨਹੀਂ ਵੰਡਣੇ ਪੈਂਦੇ। ਯੂਥ ਫਟਾਫਟ ਆਪਣੇ ਆਪ ਫੇਸਬੁੱਕਾਂ ਤੇ WhatsApp ਤੇ ਪ੍ਰਚਾਰ ਕਰੇਗਾ ਉਹਦਾ, ਕਿਉਂਕਿ ਯੂਥ ਜਿਹੜਾ ਹੈ ਨਾ, ਉਹ 'ਚ ਸਮਝ ਘੱਟ ਹੁੰਦੀ ਆ, ਜਵਾਨੀ ਹੈ। ਗੁਰਮਤਿ ਦਾ ਪ੍ਰਚਾਰ ਕਦੇ ਅਸੈਪਟ ਨਹੀਂ ਕੀਤਾ, ਗੁਰਦੁਆਰੇ ਗਏ ਨਹੀਂ, ਗੁਰਬਾਣੀ ਪੜ੍ਹੀ ਨਹੀਂ। ਸਾਰੀਆਂ ਸੰਗਤਾਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਗੁਰਬਾਣੀ ਪੜ੍ਹੋ, ਗੁਰਬਾਣੀ ਬਸ। ਇਸ ਤੋਂ ਉੱਪਰ ਹੋਰ ਕੋਈ ਦੁਨੀਆ ਦੀ ਚੀਜ਼ ਨਹੀਂ ਪੜ੍ਹਨ ਵਾਸਤੇ। ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਪੜ੍ਹਾਓ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਯੂਥ ਹੈ ਜਿਹੜਾ, ਉਹਨੂੰ ਕੇਵਲ ਇੱਕੋ ਹੀ ਗੱਲ ਕਹੋ ਕਿ ਹੌਲੀ ਹੌਲੀ ਗੁਰਬਾਣੀ ਪੜ੍ਹੋ। ਗੁਰਬਾਣੀ ਦੀ ਇੱਕ ਚਾਲ ਹੈ, ਉਹਨੂੰ ਜ਼ਿਆਦਾ ਸਪੀਡ ਨਹੀਂ ਪੜ੍ਹ ਸਕਦੇ। ਪਾਣੀ ਦੀ ਤੇ ਗੁਰਬਾਣੀ ਦੀ ਇੱਕ ਚਾਲ ਹੁੰਦੀ ਹੈ, ਉਸ ਤੋਂ ਜੇ ਪਾਣੀ ਸਪੀਡ ਆ ਜੇ ਹੜ੍ਹ ਆ ਜਾਂਦੇ ਨੇ, ਜੇ ਬਾਣੀ ਸਪੀਡ ਪੜ੍ਹ ਲਓ ਅਰਥ ਦੇ ਅਨਰਥ ਹੋ ਜਾਂਦੇ ਨੇ। ਹੌਲੀ ਹੌਲੀ ਬੜੀ ਸਲੋ ਗੁਰਬਾਣੀ ਪੜ੍ਹੋ। ਗੁਰਬਾਣੀ ਨੂੰ ਮੁਕਾਉਣ ਵਾਸਤੇ ਨਾ ਪੜ੍ਹੋ, ਪਾਠ ਨੂੰ ਮੁਕਾਉਣ ਵਾਸਤੇ ਨਾ ਸ਼ੁਰੂ ਕਰੋ। ਜਿੱਦਣ ਹੌਲੀ ਹੌਲੀ ਸਿੱਖਾਂ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕਰਤੀ, ਦੁਨੀਆ ਤੇ ਦੁਬਾਰਾ ਸਾਡਾ ਰਾਜ ਹੋਵੇਗਾ। ਨਹੀਂ ਤੇ ਆਪਾਂ 242 ਸਾਲ ਬਾਅਦ ਅੱਜ ਬੜੇ ਮਾਣ ਨਾਲ ਕਹਿ ਪਾ ਰਹੇ ਹਾਂ ਜੀ, ਸਾਡਾ ਰਾਜ ਸੀਗਾ ਇੱਥੇ, ਇਹ ਅਸੀਂ ਫਤਿਹ ਕੀਤਾ ਸੀ। ਅੱਜ ਕਿਸੇ 'ਚ ਜ਼ਰੂਰਤ ਨਹੀਂ ਦੁਬਾਰਾ ਇਹਨੂੰ ਫਤਿਹ ਕਰਕੇ ਦਿਖਾ ਦਈਏ। ਜੇ ਦੁਬਾਰਾ ਸੂਰਮੇ ਜਾਂ ਤਿਆਰ ਕਰਨੇ ਨੇ, ਯੋਧੇ ਤਿਆਰ ਕਰਨੇ ਨੇ, ਕੇਵਲ ਇੱਕੋ ਹੀ ਕੰਮ, ਸਿਰਫ ਗੁਰਬਾਣੀ ਨੂੰ ਹੌਲੀ ਹੌਲੀ ਪੜ੍ਹਨਾ ਸ਼ੁਰੂ ਕਰ ਦਿਓ। ਕਈ ਵੀਰ ਕਹਿਣਗੇ ਜੀ ਮੈਂ ਜਪਜੀ ਸਾਹਿਬ 5 ਮਿੰਟ 'ਚ ਕਰ ਲੈਂਦਾ, 30 ਮਿੰਟ 'ਚ ਮੇਰਾ ਨਿਤਨੇਮ ਹੋ ਜਾਂਦਾ ਪੂਰਾ ਪੰਜਾਂ ਬਾਣੀਆਂ ਦਾ। ਭਾਈ ਸਾਹਿਬ ਜੀ, ਜਿੰਨੀ ਸਲੋ ਰਹਿਰਾ ਸਾਹਿਬ ਦਰਬਾਰ ਸਾਹਿਬ ਤੋਂ ਆਉਂਦੀ ਹੈ ਨਾ, 35 ਮਿੰਟ ਲਾਉਂਦੇ ਨੇ ਉਹ, ਓਨੀ ਸਲੋ ਗੁਰਬਾਣੀ ਪੜ੍ਹੋ ਬਸ, ਕੇਵਲ ਇੱਕੋ ਹੀ। ਔਰ ਦੂਜੀ ਗੱਲ ਕਰਦੇ ਹਾਂ, ਗੁਰਬਾਣੀ ਹੋ ਸਕੇ ਤੇ ਨਿਤਨੇਮ ਗੁਰਦੁਆਰਿਆਂ ਵਿੱਚ ਜਾ ਕੇ ਇਕੱਤਰ ਹੋ ਕੇ ਕਰਨਾ ਸ਼ੁਰੂ ਕਰੋ, ਇਕੱਠੇ ਹੋ ਕੇ ਕਰਨਾ ਸ਼ੁਰੂ ਕਰ ਦਿਓ। ਬਸ ਰਾਜ ਤੁਹਾਡਾ ਹੋਏਗਾ, ਬੜੀ ਜਲਦੀ ਹੋਏਗਾ। ਜੇ ਤੁਸੀਂ ਅੱਜ ਇਹ ਗੱਲ ਨਹੀਂ ਮੰਨੀ, 6 ਮਹੀਨੇ ਬਾਅਦ, ਸਾਲ ਬਾਅਦ, 10 ਸਾਲ ਬਾਅਦ, 50 ਸਾਲ ਬਾਅਦ ਵੀ ਤੁਹਾਨੂੰ ਮੰਨਣੀ ਪੈਣੀ ਹੈ। ਨਿਤਨੇਮ ਤੁਹਾਨੂੰ ਗੁਰਦੁਆਰਿਆਂ 'ਚ ਜਾ ਕੇ ਇਕੱਠੇ ਹੋ ਕੇ ਹੀ ਕਰਨਾ ਪੈਣਾ, ਕਿਉਂਕਿ ਇਕੱਠੇ ਹੋ ਕੇ ਕਰੋਗੇ ਤੇ ਤੁਹਾਡਾ ਸਾਂਝਾ ਖਿਆਲ ਬਣੇਗਾ, ਤੁਹਾਡਾ ਇੱਕ ਮਤ ਬਣੇਗਾ। ਇੱਕ ਮਤ ਬਣੇਗਾ ਤੇ ਇੱਕ ਪਾਸੇ ਤੁਰਾਂਗੇ। ਘਰ ਘਰ ਆਪਣਾ ਆਪਣਾ ਨਿਤਨੇਮ ਕਰੋਗੇ ਤੇ ਤੁਹਾਨੂੰ ਗੁਰਬਾਣੀ ਦੀ ਸਮਝ ਤੇ ਆਵੇਗੀ, ਸਿੱਖਾਂ ਦਾ ਸਾਂਝਾ ਖਿਆਲ ਨਹੀਂ ਬਣੇਗਾ। ਅੱਜ ਸਾਡੇ ਵੱਖਰੇਵੇਂ ਨੇ, ਤੁਸੀਂ ਜਿੰਨੇ ਬੈਠੇ ਹੋ ਸਾਰੇ ਇੱਕ ਸਲਾਹ ਨਹੀਂ ਕਰ ਪਾਓਗੇ, ਗਰੰਟੀ ਦੇ ਨਾਲ ਲਿਖ ਕੇ। ਤੁਹਾਡੀ ਸਭ ਦੀ ਆਪਣੀ ਆਪਣੀ ਮਤ ਹੋਏਗੀ। ਜੇ ਇੱਕ ਮਤ ਕਰਨੀ ਹੈ ਤੇ ਗੁਰੂ ਸਾਹਿਬਾਨ ਨੇ ਇਸ ਕਰਕੇ ਸਤ ਸੰਗਤ ਬਣਾਈ ਸੀ। ਮੈਂ ਇਸਲਾਮ ਵਾਲਿਆਂ ਤੋਂ ਇਸ ਗੱਲ ਦਾ ਫੈਨ ਆ, ਮਸਜਿਦ ਜਗ੍ਹਾ ਨਹੀਂ ਹੁੰਦੀ ਮਸਜਿਦ 'ਚ ਬਹਿਣ ਦੀ, ਛੋਟੀ ਜੀ ਮਸਜਿਦ ਹੁੰਦੀ ਆ, ਪੂਰੀ ਸੜਕ ਰੋਕ ਦਿੰਦੇ ਨੇ, ਨਮਾਜ਼ ਪੜ੍ਹਨ ਵਾਸਤੇ ਸਾਰੇ ਇਕੱਠੇ ਪੜ੍ਹਦੇ ਨੇ। ਉਹਨਾਂ ਨੂੰ ਪਤਾ ਜੇ ਇਕੱਠੇ ਹੋ ਕੇ ਨਮਾਜ਼ ਪੜਾਂਗੇ ਤੇ ਮਤ ਇੱਕ ਰਹੇਗੀ, ਵਿਚਾਰ ਇੱਕ ਰਹੇਗਾ। ਸਿੱਖਾਂ ਨੂੰ ਇਸ ਕਰਕੇ ਸਿੰਘ ਸਭਾ ਲਹਿਰ ਚਾਲੂ ਕੀਤੀ ਸੀ ਕਿ ਸਵੇਰੇ ਤੁਸੀਂ ਨਿਤਨੇਮ ਇਕੱਠੇ ਹੋ ਕੇ ਕਰਨਾ ਹੈ। ਜਿੱਦਣ ਤੁਸੀਂ ਨਿਤਨੇਮ ਇਕੱਠੇ ਹੋ ਕੇ ਗੁਰਦੁਆਰਿਆਂ ਵਿੱਚ ਜਾ ਕੇ ਹੌਲੀ ਹੌਲੀ ਪੜ੍ਹਨਾ ਸ਼ੁਰੂ ਕਰਤਾ, ਰਾਜ ਤੁਹਾਡਾ ਹੋਏਗਾ। ਰਾਜ ਕਰੇਗਾ ਖਾਲਸਾ। ਆਪਾਂ ਰੋਜ਼ ਕਹੀ ਤੇ ਜਾ ਰਹੇ ਹਾਂ, ਮਗਰ ਇਸ ਚੀਜ਼ ਦੀ ਕੋਈ ਕਿਸੇ ਨੇ ਕੋਈ ਵਿਉਂਤਬੰਦੀ ਨਹੀਂ ਕੀਤੀ। ਰੱਟ ਲਗਾ ਰੱਖੀ ਹੈ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਕਰੇਗਾ ਕਦੋਂ? ਤੁਸੀਂ ਨਹੀਂ ਵੇਖਣਾ, ਤੁਸੀਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਖਾਲਸੇ ਦਾ ਰਾਜ ਵੇਖ ਕੇ ਜਾਣਾ ਚਾਹੁੰਦੇ। ਜੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਹਦਾ ਮਤਲਬ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਸੀ, ਉਦੋਂ ਰਾਜ ਖਾਲਸਾ ਕਰਦਾ ਸੀ ਤੇ ਕਿਸੇ ਨੂੰ ਬਾਗੀ ਨਹੀਂ ਸੀ ਹੋਣਾ ਪੈਂਦਾ, ਉਸ ਦੇਸ਼ ਨੂੰ ਛੱਡਣਾ ਨਹੀਂ ਸੀ ਪੈਂਦਾ। ਮਤਲਬ ਆਕੀ ਰਹੇ ਨਾ ਕੋਏ। ਜੇ ਸਾਡਾ ਰਾਜ ਹੋ ਗਿਆ ਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਸਾਡੇ ਰਾਜ ਦੇ ਵਿੱਚ ਖੁਸ਼ ਰਹਿਣਗੇ। ਜੇ ਇਹੋ ਜਿਹੀ ਕੋਈ ਪਲਾਨਿੰਗ ਕਰਨੀ ਹੈ ਤੇ ਗੁਰਮੁਖੋ ਇਕੱਠੇ ਹੋ ਕੇ ਹੌਲੀ ਹੌਲੀ ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰੋ। ਥੋੜੀ ਪੜ੍ਹੋ ਮਗਰ ਹੌਲੀ ਹੌਲੀ ਗੁਰਬਾਣੀ ਪੜ੍ਹੋ। ਨਿਤਨੇਮ ਇਕੱਠੇ ਹੋ ਕੇ ਕਰਨਾ ਸ਼ੁਰੂ ਕਰੋ। ਆਸ ਹੈ ਬੇਨਤੀ ਪ੍ਰਵਾਨ ਕਰੋਗੇ। ਸਰਬਜੀਤ ਸਿੰਘ ਪਟਨੇ ਵਾਲੇ ਆਪ ਸਭ ਸੰਗਤਾਂ ਨੂੰ 40-45 ਮਿੰਟ ਜਿੰਨਾ ਲਾ ਲੈਣ ਕੋਈ ਨਹੀਂ, 45 ਮਿੰਟ ਕੀਰਤਨ ਦੁਆਰਾ ਨਿਹਾਲ ਕਰਨਗੇ। ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਗਰ ਸਾਧ ਸੰਗਤ ਜੀ, ਜਦੋਂ ਤੁਸੀਂ ਫਤਿਹ ਬੁਲਾਉਂਦੇ ਹੋ ਐਂ ਲੱਗਦਾ ਵੀ ਜਿਹੜਾ ਸਟੇਜ ਤੇ ਬੋਲ ਰਿਹਾ ਉਹਨੇ ਗੱਲ ਠੀਕ ਨਹੀਂ ਕਹੀ।
ਜਾਂ ਫਿਰ ਤੁਸੀਂ ਥੱਕ ਚੁੱਕੇ ਹੁੰਦੇ ਹੋ, ਜਾਂ ਫਿਰ ਲੱਗਦਾ ਹੁਣੇ ਤੇ ਬੁਲਾਈ ਸੀ ਫਤਿਹ, ਦੁਬਾਰਾ ਕਿਉਂ ਬੁਲਾਉਣੀ। ਜਿੰਨੀ ਵਾਰੀ ਫਤਿਹ ਬੁਲਾਉਂਦਾ ਕੋਈ ਬੁਲਾਇਆ ਕਰੋ, ਕਿਉਂਕਿ ਇਹ ਹੁਣ ਆਖਰੀ ਸਪੀਚ ਹੈ। ਇਸ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਹੋਣਾ, ਆਪਾਂ ਸਾਰਿਆਂ ਨੇ ਆਨੰਦ ਸਾਹਿਬ ਦੇ ਵਿੱਚ ਜੁੜਨਾ, ਫਿਰ ਅਰਦਾਸ ਵਿੱਚ ਸਾਹਿਬ ਦਾ ਹੋਣਾ, ਸਤਿਗੁਰਾਂ ਦਾ ਹੁਕਮਨਾਮਾ ਸਰਵਣ ਕਰਨਾ, ਸਤਿਗੁਰਾਂ ਨੂੰ ਨਿੱਘੀ ਵਿਦਾਇਗੀ ਨਹੀਂ ਦੇਣੀ। ਅੱਜ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਸਰੂਪ ਆਪਾਂ ਮਹਾਰਾਜ ਦਾ ਆਪ ਨਾਲ ਚੱਲਣਾ ਛੱਡਣ ਵਾਸਤੇ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਸੰਗਤੀ ਰੂਪ ਦੇ ਵਿੱਚ, ਨਗਰ ਕੀਰਤਨ ਦੇ ਰੂਪ ਦੇ ਵਿੱਚ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਸਤਨਾਮ ਵਾਹਿਗੁਰੂ ਆਪ ਵਾਹਿਗੁਰੂ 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 ਸਤਨਾਮ। ਸਾਹਿਬ ਜੀ ਵਾਹਿਗੁਰੂ ਜੀ। ਸਾਰੀ ਸੰਗਤ ਗੱਜ ਕੇ ਪੜਿਓ। ਵਾਹਿਗੁਰੂ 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 ਜਪੋ। तबे रोस जागे हो जबे बाण लगे हो तबे रोस जागे हो तबे रोस जागे हो जबे बाण लगे हो तबे रोस जागे हो जबे बाण लगे हो तबे
जबे बाण लाग्यो तबे रोस जाग्यो जबे बाण लाग्यो तबे रोस जाग्यो जबे बाण रोस जाग्यो। ਗੁਰੂ ਸਾਧ ਸੰਗਤ ਇਹ ਉਹ ਨਜ਼ਾਰਾ ਹੈ ਜਦੋਂ ਜੰਗ ਦੇ ਵਿੱਚ ਜੰਗਜੂ ਜੂਝਦੇ ਨੇ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਸਾਰੇ ਧੰਨ ਕਲਗੀਧਰ ਸ਼ਹਿਨशाह ਜੋ ਜੰਗ ਦਾ ਨਕਸ਼ਾ ਖਿੱਚ ਰਹੇ ਨੇ, ਸਾਰਿਆਂ ਨੇ ਰਲ ਮਿਲ ਕੇ ਇਹ ਸ਼ਬਦ ਗਾਇਨ ਕਰਨਾ ਹੈ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਗੱਜ ਕੇ ਪੜੋ ਜੀ। जबे बाण लाग्यो तबे रोस जाग्यो जबे बाण लाग्यो तबे रोस जाग्यो जबे बाण लाग्यो तबे रोस जाग्यो जबे बाण लाग्यो तबे रोस जाग्यो। सबे वीरताए सोगम चलाए तबे ताक बाण हनो एक जान। सबे तबे ताक बाण हनु एक जान हनु एक जान। सबे बाण लाग्यो तबे रोस जाग्यो जबे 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 बाण लाग्यो तबे रोस जाग्यो तबे रोस जाग्यो तबे रोस जाग्यो। हरि चंद मारे सो जो लाल तारे हरि चंद मारे सो जो लाल तारे हरि चंद मारे सो जो लाल तारे हरि चंद मारे सो जो लाल तारे। सो करोड़ रायन वह काल कायन सो करोड़ रायन वह काल कायन। सो करोड़ रायन वह काल कायन सो करोड़ रायन वह काल कायन। जबे बाण लाग्यो तबे रोस जाग्यो जबे बाण लाग्यो तबे तबे रोस जाग्यो जबे बाण लाग्यो तबे रोस जाग्यो जबे बाण लाग्यो तबे रोस जाग्यो तबे रोस जाग्यो तबे रोस जाग्यो। रणन त्याग पागे सोर त्रास पागे रणन त्याग पागे सबे त्रास पागे रणन त्याग पागे सबे त्रास पागे रणन त्याग पागे सबे त्रास पागे। पई जीत मोरी कृपा काल तोरी पई जीत मेरी पई जीत मेरी पई जीत मेरी पई जीत मेरी पई जीत मेरी। कृपा काल केरी कृपा काल केरी कृपा काल केरी कृपा काल केरी। देह शिवा पर मोहे एह शुभ कर्मन ते कब हूँ न डरूं और सो जब जाए डरूं निश्चय कर अपनी जीत करूं और फेंकूं अपने एह लालच हो गुण तो चरूं जब आव की और निधान बने अत हीरण में तब जूझ मरो अत हीरण में तब जूझ अत हीरण में तब जूझ मरो। बोले सोनिहा पई जीत मेरी कृपा काल केरी पई जीत मेरी कृपा काल केरी पई जीत मेरी कृपा
जबे बाण लाग्यो तबे रोस जाग्यो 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 तबे रोस जाग्यो रणजीत आए जयंगीत गाए धनंकार करके सबे सूर हर के जीत आए जयंगीत गाए धनंकार करके सबे सूर हर के रणजीत गीत गाए गगन दमामा बाजो पर और शाने का कमांडो सूरमा खेत जमांडो सूरमा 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 खेत जमांडो सूरमा अब जूझन को दा खेत जमांडो सूरमा मार्ग पैर करी जय सिर की जय कान न कीजे इत मार्ग पैर करी जय सिर की जय कान न कीजे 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 सूरा को पहचानिए डॉलर दीन के गेत सूरा को पहचानिए डॉलर दीन के गेत पुरजा पुरजा कट मरे कट मरे कट मरे पुरजा पुरजा कट मरे कब न छाड़े खेत सूरा सो पहचानिए सूरा सो पहचानिए जो लड़े दीन के है पुरजा पुरजा कट मरे पुरजा पुरजा कट मरे कट मरे कट मरे पुरजा पुरजा कट मरे कब ना छाड़े खेत सूरा सो पहचानिए इत मार्ग पैर तरी जय कान न कीजे इत मार्ग पैर तरी जय सिर दी जय कान न कीजे सिर दी जय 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 वाहगुरु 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 सिर दी जय कान न कीजे सिर दी जय कान न कीजे सिर दी जय कान न कीजे सर दी जय कान न कीजे सिर दी जय सिर दी जय सिर दी जय कान न कीजे सिर दी जय कान न कीजे सिर दी जय सिर दी जय सिर दी जय कान न कीजे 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 जबे बाण लाग्यो तबे रोस जाग्यो जबे बाण लाग्यो तबे रोस जाग्यो जबे रोस जाग्यो
तबे रोस जागियो, तबे रोस जागियो, तबे रोस जागियो। गीत आए जय गीत गाए तार भर के सबे सूर हर के। गीत आए जयं गीत गाए तार भर के सबे सूर हर के, सबे सूर हर के, सबे सूर। जबे बाण लागियो तबे रोस जागियो, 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 तबे रोस जागियो, जागियो तबे रोस जागियो। बोले सोने जिन सब पृथ्वी को जीत कर निशान चुलाए, निशान चुलाए। जिन सब पृथ्वी को जीत कर निशान चुलाए, चुलाए, चुलाए। गगन तमामा बाजियो, परियो निशान खाओ के तुझो मांडियो सूरमा अब जूझन को गाओ। खेत जो मांड्यो सूरमा, सूरवीर बचन के बली, सूरवीर बचन के बली। जपो सूरवीर बचन के बली, सूरवीर बचन के बली। वहां उपजियो चेला मर्द का, मर्द का, मर्द का मर्दान सदाए, मर्दान सदाए। जिन सब पृथ्वी को जीत कर निशान चुलाए, चुलाए, चुलाए। वहां उपजियो चेला मर्द का मर्दान सदाए। जिन सब पृथ्वी को जीत कर निशान चुलाए। धन गुरु ते धन गुरु दियां फौजां जिथे तक कहने अमेरिका भी नहीं ना पहुंच सकिया, ਸਿੰਘ पिछले समय च उत्थे भी झंडे चला के आए। आखो सतनाम वाहिगुरू। सतगुरु मेहर करन ਸਿੰਘਾਂ ਦੇ ਵਿੱਚ ਜਜ਼ਬਾ ਅੱਜ ਵੀ ਉਹੀ ਹੈ। थोड़ा ही समा होया इत्थे भी निशान साहब चला के गए। आखो सतनाम वाहिगुरू। ये सच है कि जदों सिंह घोड़ियां ते चढ़ के आउंदे हन, दिल्ली फिर अगे झांजर पा के जरूर नचदी है। ये लोग सानू लोड़ है अपने किरदारां नू समझण दी। जिदन असी अपनी ताकत नू पहचान गए ना, जिदन असी एकता कर लई ते खालसा राज जरूर आएगा। आखो सतनाम वाहिगुरू। वो दिन दूर नहीं जिदन असी एक हो गए ते खालसे दे झंडे जिदा जुगा जुगा तक झुलते ने ते जुगा जुगा तक झुलते ही रहणगे। करियो कृपा सारे मिलके ये शब्द पढ़ दें। जिन सब पृथ्वी को जीत कर निशान चुलाए, निशान चुलाए। जिन सब पृथ्वी को जीत कर
निशान चुलाए चुलाए चुलाए। जिन सब पृथ्वी को जीत कर निशान चुलाए निशान चुलाए। जिन सब पृथ्वी को जीत कर निशान चुलाए चुलाए चुलाए। वहां उपजियो चेला मर्द का मर्द का मर्द का मर्दान सदाए मर्दान सदाए। वहां उपजियो चेला मर्द का मर्दान सदाए सदाए सदाए। तब सिंगन को बख्श कर बहुत सुख दिखलाए बहुत सुख दिखलाए। फिर सब पृथ्वी के ऊपर हाकम ठहराए ठहराए ठहराए। दिन हूँ जगत संभाल कर आनंद रचाए। कह सिमर सिमर अकाल को हर हर गुण गाए हर हर गुण गाए हर हर गुण गाए हर हर गुण गाए गाए हर हर गुण गाए। गुरु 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 हर हर गुण गाए हर हर गुण गाए हर हर गुण गाए हर हर गुण गाए। वहां गुरु गोबिंद गाजी सब जिन सिंह जगाए। तब भयो जगत सब खानसा मन मुख परमाए। ओठ पल के बलबीर सिंह शस्त्रन चमत्कार। तब सब तुर्कन को शेद कर अकाल जपाए अकाल जपाए अकाल जपाए अकाल जपाए अकाल जपाए। कोई भी रसावा नहीं आ रही। पूजा पाके जपो जी। जिन सब पृथ्वी को जीत कर निशान चुराए निशान चुराए। जिन सब पृथ्वी को जीत कर निशान चुराए चुराए चुराए। यह 12 सदी नबेड़ कर गुर पड़े सुलाए गुर पड़े बुलाए। तब सुस्त मले से देख पे कल कपड़े उड़ाए उड़ाए उड़ाए।
भारत दृढ़ाए तब सब पृथ्वी सुखिया पई दुख दर्द गवाए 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 जिन सब पृथ्वी को जीत कर निशान चुलाए निशान चुलाए जिन सब पृथ्वी को जीत कर निशान चुलाए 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 फिर सुख निश्चल बख्शियो जगत त्रास चुकाए जगत के जगत पे त्रास चुकाए उदास खड़ा कर पकड़ के यो उच्चर सुनाए हे सतगुर जमदास सो मोगे ले गो छड़ाए जब हो दासन को दासरा गुर टेहल गुर टहल कमाए तब छूटे बंधन सकल कुल नरक ना जाए हर दासा चिंतिया सद सदा गुर संगत केला गुर संगत मेला गुर संगत मेला वाह वाह गोबिंद सिंह आपे गुर चेला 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 आपे गुर चेला जवा आपे गुर चेला आपे गुर चेला धन गुरु गोबिंद सिंह साहिब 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 वाहिगुरु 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 वागे गुरु जिन सब पृथ्वी को जीत कर निशान चुलाए सारे निशान चुलाए जिन सब पृथ्वी को जीत कर निशान चुलाए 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 वहाँ उपजियो चेला मर्द का मर्दान सदाए मर्दान सदाए जिन सब पृथ्वी को जीत कर निशान चुलाए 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 निशान चुलाए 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 निशान चुलाए चुलाए वागे गुरु बोले सोने राज करेगा खालसा खालसा राज करेगा खालसा राज करेगा खालसा आकी रहे न को वार होए सब मिलेंगे बच्चे शरण जो हो खालसा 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 खालसा
जब चलायो पंथ सब सिखन को हुक्म है गुरु मान्यो ग्रंथ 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 गुरु ग्रंथ जी मान्यो प्रगट गुरा की दे गुरु ग्रंथ जी मान्यो प्रगट गुरा की दे जो प्रभु को मिल बोझ है खोज शब्द में ले जो प्रभु को मिल बोझ है खोज शब्द में ले खालसा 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 करो कृपा खालसा राज करेगा खालसा राज करेगा खालसा राज करे खालसा राज करेगा खालसा खंडा जाके हाथ में कल की सो है शीस ठंडा जाके हाथ में कल की सो गए शीस सो गमरी रचया करे गुर कल की तार जगदीश सो हमारी रचया करे गुर कल की तार जगदीश खालसा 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 राज करेगा खालसा राज करेगा खालसा वाहिगुरु नाम जहाज है चढ़े सोए उतरे पार वाहिगुरु नाम जहाज है चढ़े सोतरे पार वाहे गुरु जपो जी वाहे गुरु वाहे गुरु कोई भी रचना मानी वाहे गुरु वाहे गुरु वाहे गुरु वाहे गुरु जपो जी वाहे गुरु वाहे गुरु वाहे गुरु वाहिगुरु नाम जहाज है चढ़े सोए उतरे पार जो शरदा कर से खोज पार पार नहार खालसा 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 राज करेगा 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 ਖਾਲਸੇ ਦੇ ਨਾਮ ਦੀਆਂ ਗੂੰਜਾਂ ਪੈਣੀਆਂ ਚਾਹੀਦੀਆਂ ਤੇ ਲਾਲ ਕਿਲੇ ਦੀਆਂ ਕੰਧਾਂ ਹਿਲਣੀਆਂ ਚਾਹੀਦੀਆਂ ਨੇ ਕੋਈ ਵੀ ਰਸਨਾ ਵਾਂਝੀ ਨਾ ਰਵੇ ਕਰੋ ਕਿਰਪਾ ਜੀ राज करेगा खालसा राज करेगा राज करेगा खालसा राज करेगा खालसा आकी रहे आकी रहे चूल ते निशान रहे पंथ महाराज के फूल के निशान रहे पंथ महाराज के सच ते दीवान रहे गुरु महाराज के सच के दीवान रहे गुरु महाराज के देखते देखते पंथ की पंथ की पंथ की राज करेगा राज करेगा राज करेगा राज करेगा खालसा बोले
सारी संगत एक बारी इकट्ठा जकारा बुला दो जी। सत श्री अकाल बोले सो कोटान कोट शुक्र। राजन के राजा महाराजन के गज के राजन के राजा महाराजा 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 राजन के राजा महाराजन के महाराजा राजन के राजा महाराजन महाराजा राजा राजा महाराजन के महाराजा राजा राजा महाराजन के महाराजा राजा राजा महाराजन के महाराजा राजा राजा महाराजन सारी संगत राजन के राजा महाराजन के महाराजा राजन के राजा महाराजन महाराजा ऐसो राज छोड़ियो दूजा कौन जाए ऐसो राज छोड़ियो दूजा कौन जाए क्षत्रधारी क्षत्रिपत शैल रूप चेतना छोड़ कर छाया पर क्षत्रिपत गाये क्षत्रिपत गाये विश्वनाथ विश्वर वेदनाथ बाला कर बाजीगर बान धारी बंधन बताइए बंधन बताइए ऐसो राज छोड़ियो दूजा कौन आए करो कृपा ऐसो राज छोड़ियो दूजा कौन आए न्योली कर्म दूजा धारी विद्या तर ब्रह्मचारी ध्यान गुण गावे ने ध्यान गुण पाइए राजन के राजा महाराजन के महाराजा ऐसो राज छोड़ियो दूजा कौन ध्याये दूजा कौन ध्याये ऐसो राज छोड़ियो दूजा कौन ध्याये ऐसो राज छोड़ियो दूजा कौन ध्याये राजन के राजा महाराजन के महाराजा राजन के राजा महाराजन के महाराजा तुम हो सब राजन के राजा तुम हो सब राजन के राजा आपे आखरी परिवाजा आपे आखरी परिवाजा आपे आखरी परिवाजा आपे आखरी परिवाजा नासरो मसूर एदी मंजूर जुमला बेज़नू हक हक या गाहा शागे शागन शागा शागे शागन शागा बोले सोने हा बादशाह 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 दरवेश गुरु गोबिंद सिंह
ਦਰਵੇਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਬੋਲੇ ਕੋਟਾਨ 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 ਸ਼ੁਕਰ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਰਹਿਮਤ ਕੀਤੀ, ਕਿਰਪਾ ਕੀਤੀ ਹੈ। ਇਹ ਫਤਿਹ ਦਿਵਸ ਸਤਿਗੁਰੂ ਜੀ ਨੇ ਆਪ ਬਖਸ਼ਿਸ਼ ਕਰਕੇ ਮਨਾਇਆ। ਬਹੁਤ ਬਹੁਤ ਧੰਨਵਾਦ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਮੈਂਬਰਾਂ, ਪ੍ਰਧਾਨ ਸਾਹਿਬ, ਸਕੱਤਰ ਸਾਹਿਬ, ਜਿੰਨੇ ਵੀ ਉਹਨਾਂ ਦੇ ਮੈਂਬਰ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਸਿੱਖਾਂ ਦਾ ਮਾਣ ਮੱਤਾ ਦਿਨ ਹੈ। ਇਸ ਦਿਨ ਨੂੰ ਹਮੇਸ਼ਾ ਯਾਦ ਰੱਖਿਆ ਕਰੋ। ਇਸੇ ਹੀ ਤਰ੍ਹਾਂ ਵੱਧ ਚੜ ਕੇ ਹਾਜ਼ਰੀਆਂ ਭਰ ਕੇ ਸਾਰੀ ਇਸ ਸੰਸਾਰ ਨੂੰ ਦਿਖਾਇਆ ਕਰੋ ਕਿ ਸਿੱਖਾਂ ਨੇ ਇਹ ਕਿਲਾ ਕਿਵੇਂ ਫਤਿਹ ਕੀਤਾ ਸੀ। ਸਤਿਗੁਰੂ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਕੀਰਤਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬਹੁਤ ਸਾਰੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਆਪ ਜੀ ਨੇ ਖਿਮਾ ਕਰ ਦੇਣਾ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਲਾਈਵ ਕਰ ਰਹੇ ਮੇਰੇ ਚੈਨਲ, ਸਾਰੇ ਮੇਰੇ ਵੀਰ ਹਨ, ਸਾਰੇ ਭਰਾ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ ਜੀ। ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਆਓ ਹੁਣ ਆਨੰਦ ਸਾਹਿਬ ਜੀ ਦਾ ਪਾਠ ਕਰੀਏ। ਆਨੰਦ ਸਾਹਿਬ ਜੀ ਦਾ ਪਾਠ ਕਰਕੇ ਫਿਰ ਸਾਰੇ ਅਰਦਾਸ ਵਿੱਚ ਸ਼ਾਮਲ ਹੋਵਾਂ। ਕਰੋ ਕਿਰਪਾ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਦਾ ਪਾਇਆ ਸਹਿਜ ਸਿੱਧੀ ਮਨ ਵਜੀਆਂ ਵਧਾਈਆਂ। ਰਾਗ ਤੁਧ ਪਰਵਾਰ ਪਰਿਆ ਸ਼ਬਦ ਦਾ ਬਣਾਇਆ। ਸ਼ਬਦੋ ਤੰਗਾਵੋ ਹਰੀ ਕੇਰਾ ਮਨ ਚ ਨਹੀਂ ਵਸਾਇਆ। ਜਗੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਬਰਮਾਨ ਦੇ ਬਰਮਾਨ ਰਹੋ ਤੂੰ ਮਨ ਮੇਰੇ ਤੂੰ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਗਲਾ ਸਮਰਾਟ ਸੁਆਮੀ ਸੋ ਕਮਨ ਵਿਸਾਰ। ਜਗੈ ਨਾਨਕ ਮਨ ਮੇਰੇ ਸਦਾ ਰਹੋ ਬਰਮਾਨ ਦੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ ਘਾਟਾ ਤੇਰੇ ਸਮਝ ਹੈ। ਪਾਵੇ ਸਦਾ ਸਿੱਖ ਸਲਾਹ ਤੇਰੇ ਨਾਮ ਮਨ ਵਸਾਵੇ। ਨਾਮ ਜੁਗੇ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰੇ। ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਕਮਾਈਆਂ। ਸਾਚ ਸੁਖ ਨਾਲ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਗੁਰਬਾਣੀ ਦਾ ਗੁਰ ਵਿਟੂ ਜੁੱਤੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ। ਅਜੇ ਪੰਜ ਸ਼ਬਦ ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਸ ਕਰ ਧਾਰਿਆ। ਪੰਜ ਦੂਤ ਵਾਸ ਕੀਤੇ ਕਾਲ ਕੰਤ ਮਾਰਿਆ। ਤੁਰ ਕਰਮ ਪਾਇਆ ਤੁਝ ਕੋ ਸੇ ਨਾਮ ਕਰਕੇ ਲਾਗੀ। ਕਹੈ ਨਾਨਕ ਐਸ ਕਰੋ ਆਤੇ ਕਰਨ ਹਦਵਾਜੇ। ਹਮ ਸਰੂੜ ਭਾਗਿਓ ਸਤਿ ਮਨੋਰਥ ਪੂਰੇ। ਪਾਰ ਕੰਤ ਪਾਇਆ ਪੁੱਤਰੇ ਸਗਲ ਵਿਸੂਰੇ। ਰੋਗ ਸੁਤਾ ਪੁੱਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸੰਤੇ ਪੂਰੇ ਤੁਰਤੇ ਜਾਣੀ। ਸੁਣਤੇ ਪੁਨੀਤ ਤੇ ਪੁੱਛ ਸਭ ਦੇਹਾਂ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਸੋ ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਹਤ। ਇਸਰਾ ਦੇ ਦਾਈ ਦਾ ਰੱਖੇ ਲੈ ਚੰਗਿਆਈਆਂ ਬੁਰੀਆਈਆਂ ਵਾਜੇ ਕਰਮ ਹਦੂਰ। ਕਰਮੀ ਆਪੋ ਆਪਣੀ ਕੇ ਜਿਨੀ ਨਾਮ ਤੇ ਆਇਆ ਹੈ ਮੁਸ਼ਕਤ ਧਾਰ। ਨਾਨਕ ਤੇ ਉਜਲੇ ਖੇਤੀ ਛੁੱਟੀ ਨਾ। ਵਾਹਿਗੁਰੂ ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਜਿਲੇ ਖੇਤੀ ਛੁੱਟੀ ਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਸਗਲ ਸਮਗਰੀ ਤੁਮਰੇ ਸੁਤਰ ਧਾਰੇ ਤੁਮ ਤੇ ਹੋਏ ਸੁਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਨੀ ਨਾਨਕ ਦਾਸ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ ਤੇ ਬਹਾਦਰ ਸਿਮਰਿਐ ਹਰਿ ਨਾਉ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤੀਆਂ ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਣਡਿੱਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੈ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਖ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਕਾ ਰਾਖਾ ਆਪ ਵਾਹਿਗੁਰੂ। ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਹੈ। ਖੁੱਲੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲਦਾ ਦਾਨ। ਖਾਲਸਾ ਜੀ ਨੂੰ ਬਖਸ਼ੋ ਨਿਮਾਣਿਆਂ ਦੇ ਮਾਣ ਨੇ ਤਾਣਿਆਂ ਦੇ ਤਾਣ। ਪ੍ਰਗਟ ਭਏ ਗੁਰ ਤੇ ਕੋ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰਿਸ਼ਟੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਆਪ ਜੀ ਦੇ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਪ੍ਰਗਟ ਗੁਰਾਂ ਕੀ ਦੇ ਸ਼ਬਦਾ ਅਵਤਾਰ ਸ਼ਬਦ ਗੁਰੂ ਜਾਗਤ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦੇ ਪਾਵਨ ਹਜ਼ੂਰੀ ਅੰਦਰ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਸਮਰਪਿਤ
ਲਾਲ ਕਿਲੇ ਦੇ ਮੈਦਾਨ ਦੇ ਵਿੱਚ ਸਤਿਗੁਰੂ ਜੀ ਦੀਵਾਨ ਸਜਾਏ ਗਏ। ਸੱਜਿਆਂ ਦੀਵਾਨਾਂ ਵਿੱਚ ਫਤਿਹ ਦਿਵਸ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਾਗਮ ਹੋਏ। ਸਮਾਗਮਾਂ ਵਿੱਚ ਇਲਾਹੀ ਬਾਣੀ ਪੜ੍ਹਦਿਆਂ ਸੁਣਦਿਆਂ ਵਿਚਾਰਾਂ ਕਥਾਵਾਂ ਹੋਈਆਂ। ਗੁਰਮਤਿ ਦੇ ਇਤਿਹਾਸ ਸੁਣਾਏ ਤੇ ਸੁਣੇ ਗਏ। ਸਤਿਗੁਰੂ ਜੀ ਹੋਈਆਂ ਭੁੱਲਾਂ ਬਖਸ਼ ਲੈਣੀਆਂ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਇਸੇ ਥਾਂ ਤੋਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਔਰੰਗਜ਼ੇਬ ਵੱਲੋਂ ਮੰਦਰ ਤਿਲਕ ਜੰਜੂ ਨੂੰ ਮਿਟਾਇਆ ਗਿਆ, ਮੰਦਰ ਢਾਏ ਗਏ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪ ਜੀ ਨੇ ਤਿਲਕ ਅਤੇ ਜੰਜੂ ਦੀ ਰੱਖਿਆ ਕਰਦਿਆਂ ਹੋਇਆਂ ਆਪਣੀ ਸ਼ਹਾਦਤ ਨੂੰ ਦੇ ਕੇ ਸਤਿਗੁਰੂ ਜੀ ਸਨਾਤਨ ਧਰਮ ਦਾ ਚਿਰਾਗ ਸਦਾ ਜਿਉਂਦਾ ਰੱਖਦਿਆਂ ਦਿੱਲੀ ਵਿੱਚ ਚਾਂਦਨੀ ਚੌਂਕ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਅਸਥਾਨ 'ਤੇ ਸ਼ਹਾਦਤ ਦਿੱਤੀ। ਉਸ ਸ਼ਹਾਦਤ ਨੂੰ ਮਨਾਉਂਦਿਆਂ ਦਿੱਲੀ ਫਤਿਹ ਦਿਵਸ ਮਨਾਉਂਦਿਆਂ ਸਮੂਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨ ਸਮੂਹ ਦਿੱਲੀ ਦੀਆਂ ਸੰਗਤਾਂ ਵੱਲੋਂ ਪਾਤਸ਼ਾਹ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜੋ ਸਮਾਗਮਾਂ ਵਿੱਚ ਆਪ ਜੀ ਨੇ ਸਫਲਤਾ ਬਖਸ਼ਿਸ਼ ਕੀਤੀ ਹੈ ਜੀ। ਸਭ ਦੀਆਂ ਭੇਟਾਵਾਂ ਸੇਵਾਵਾਂ ਦਰ ਕਬੂਲ, ਗੁਰਮਤਿ ਅਨੁਸਾਰ ਭਾਵਨਾਵਾਂ ਸੰਪੂਰਨ। ਯਾਤਰਾ ਸਫਲਾ ਕਰਿਓ ਸਾਹਿਬ ਜੀ ਕਾਰਜ ਰਾਸ। ਸਤਿਗੁਰੂ ਜੀਓ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਜੀ ਦੇ ਪਾਵਨ ਵਾਕ ਨੇ ਜੋ ਸਤਿਗੁਰੂ ਜੀ ਖਾਲਸਾ ਆਪ ਜੀ ਨੇ ਸਾਜਿਆ, ਉਹ ਖਾਲਸਾ ਸੀ ਜਿਸ ਖਾਲਸੇ ਨੇ ਇਸ ਥਾਂ 'ਤੇ ਪਾਤਸ਼ਾਹ ਨਿਸ਼ਾਨ ਸਾਹਿਬ ਚਲਾਏ। ਆਪ ਕਿਰਪਾ ਕਰੋ ਭਈ ਜੀਤ ਮੇਰੀ, ਕਿਰਪਾ ਕਾਲ ਤੇਰੀ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਜੀ ਆਪ ਜੀ ਨੇ ਇਹੋ ਜਿਹੇ ਖਾਲਸੇ ਦੀ ਸਿਰਜਣਾ ਕੀਤੀ। ਆਪ ਕਿਰਪਾ ਕਰੋ ਆਉਣ ਵਾਲੇ ਸਮੇਂ ਵਿੱਚ ਵਰਤ ਕੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਸਤਿਗੁਰੂ ਜੀ ਜੋ ਊਣਤਾਈਆਂ ਖਾਲਸੇ ਵਿੱਚ ਆਈਆਂ ਹਨ ਉਹ ਦੂਰ ਕਰਕੇ ਆਪਸੀ ਤਾਲ ਮੇਲ ਪਿਆਰ ਇਤਬਾਤ ਬਣਾ ਕੇ ਚੜ੍ਹਦੀ ਕਲਾ ਵਾਲਾ ਖਾਲਸਾ ਉਸੇ ਤਰ੍ਹਾਂ ਸਤਿਗੁਰੂ ਜੀ ਫਿਰ ਬਰਕਰਾਰ ਰਵੇ। ਆਪ ਕਿਰਪਾ ਕਰਨੀ ਪਾਤਸ਼ਾਹ ਜੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਦਿੱਲੀ ਦੀਆਂ ਸੰਗਤਾਂ ਵੱਲੋਂ ਬਖਸ਼ੀਆਂ ਦਾਤਾਂ 'ਚੋਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਦਰ ਪ੍ਰਵਾਣਿਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਦਿਓ ਆਗਿਆ। ਸਤਿਗੁਰੂ ਜੀ ਪਾਵਨ ਹੁਕਮ ਬਖਸ਼ਿਸ਼ ਕਰੋ, ਹੁਕਮ ਅਨੁਸਾਰ ਚੱਲਣ ਦੀ ਸਮਰੱਥਾ ਆਪ ਬਖਸ਼ਿਸ਼ ਕਰਨੀ। ਹਜ਼ੂਰ ਦੇ ਦਰ ਤੇ ਜੋ ਜੀ ਆਏ ਰਾਜੀ ਜਾਏ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸ਼ਰਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ में राज करेगा खालसा की रहे ना। खुआर हुई सब मिलेंगे बचे शरण जो, फिकर फोर दलीस सर प्रभ पर किया प्यार। तेक बहादुर सी क्रिया करी न किनो, तेक बहादुर के चलत पयो जगत को शो। है सब जग भयो जय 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 सुर बोला। सो निहाल
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧਨ ਜੀਓ ਤੇ ਕੋ ਜਗ ਮੈਂ ਮੁਖ ਤੇ ਹਰ